बोले सोने हाल सासरी अकाल। ਸਤਿ ਸ਼੍ਰੀ ਅਕਾਲ। ਰਾਜ ਨੂੰ ਸਪਾਲ ਜਾਲੀ ਹਮੇਸ਼ਾ ਦੀ ਤਰ੍ਹਾਂ ਤੁਹਾਡਾ ਸਵਾਗਤ ਕਰਦੇ ਹਾਂ ਆਪਣੇ ਡਾਕਟਰ ਰਾਜ ਬੇਂਸ ਦੇ ਨਾਲ। ਐਵਰੀ ਟਿਊਜ਼ਡੇ 11 ਤੋਂ 12 ਬੜੀ ਦੁਨੀਆ ਜੁੜਦੀ ਹੈ। ਬੜੇ ਲੋਕ ਫੋਨ ਕਰਕੇ ਕਹਿੰਦੇ ਨੇ, ਪਰ ਮੈਂ ਹਮੇਸ਼ਾ ਕਹਿੰਦਾ ਕਿ ਤੁਸੀਂ ਖੁਦ ਫੋਨ ਕਰਕੇ ਡਾਕਟਰ ਜੀ ਨੂੰ ਕੋਈ ਪੁੱਛਣਾ ਹੋਵੇ ਜਾਂ ਅਗਰ ਤੁਸੀਂ ਡਾਕਟਰ ਤੋਂ ਇਲਾਜ ਕਰਾਉਣੇ ਆਪਣਾ ਫੀਡਬੈਕ ਦੇਣਾ ਚਾਹੁੰਦੇ ਹੋ, ਪਲੀਜ਼ ਹਮੇਸ਼ਾ ਕਾਲ ਕਰਕੇ ਦੱਸਿਆ ਕਰੋ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਹਰ ਚੀਜ਼ ਕਿੱਦਾਂ ਕਿ ਡਾਕਟਰ ਦੇ ਕਿਹੜਾ ਇਲਾਜ ਦਾ ਕੀ ਹੋ ਰਿਹਾ। ਟੈਲੀਫੋਨ ਨੰਬਰ 0121551001 ਤੇ ਮੈਂ ਇਹ ਵੀ ਕਹਿੰਦਾ ਨਾ, ਪਲੀਜ਼ ਕੋਸ਼ਿਸ਼ ਕਰਿਆ ਕਿ ਸ਼ੋਅ ਦੇ ਪਹਿਲਾਂ ਨਾ ਸਟਾਰਟ ਕਾਲ ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ ਲੇਟ ਕਰਦੇ ਫਿਰ ਕਈ ਦਫਾ ਟਾਈਮ ਸਾਡੇ ਕਾਲ ਸੈਂਟਰ ਸਾਨੂੰ ਕਾਲ ਨਹੀਂ ਪਾ ਸਕਦੇ ਕਿਉਂਕਿ ਟਾਈਮ ਦੀ ਇਜਾਜ਼ਤ ਨਹੀਂ ਹੁੰਦੀ ਉਦੋਂ। ਤੇ ਉਮੀਦ ਰੱਖਦਾ ਕਿ ਤੁਸੀਂ ਅੱਜ ਦਾ ਵੀ ਸ਼ੋਅ ਇੰਜੋਏ ਕਰੋਗੇ। ਚਲੋ ਮੈਂ ਟਾਈਮ ਨਾ ਜ਼ਾਇਆ ਕਰਦਾ, ਡਾਕਟਰ ਦਾ ਸਵਾਗਤ ਕਰਕੇ ਸ਼ੋਅ ਅੱਗੇ ਲੱਗ ਜਾਂਦਾ। ਡਾਕਟਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਜੀ ਨੇ ਤੇ ਅੱਜ ਮੈਂ ਵੀ ਬਹੁਤ ਸਮਰੀ ਪਾਇਆ, ਪ੍ਰੋਪਰ ਧੁੱਪ ਹੈਗੀ, ਇੰਜੋਏ ਕਰੋ ਬਿਕੋਜ਼ ਡਾਕਟਰ ਸਾਹਿਬ ਕੀ ਪਤਾ ਅੱਜ ਹੈਗੀ ਕੱਲ ਹੋਏਗੀ ਨਹੀਂ ਹੋਏਗੀ ਹੈ। ਉਹ ਤਾਂ ਹੈ ਭਾਜੀ, ਦੇਖੋ ਕਿੰਨੀ ਦੇਰ ਹੋ ਗਈ ਸਾਨੂੰ ਉਡੀਕ ਕਰਦਿਆਂ ਨੂੰ। ਬਿਲਕੁਲ ਬਿਲਕੁਲ ਮੌਸਮ ਬਦਲੇ ਹਨਾ, ਇੰਨੀ ਠੰਡ, ਕਿੰਨੇ ਮਹੀਨੇ ਠੰਡ ਰਹੀ ਪਰ ਜੀ ਇੱਕ ਤਾਂ ਵੈਦਰ ਤੇ ਲੋਕਾਂ ਦਾ ਇਲਾਜ ਹੈ, ਇਹ ਵੀ ਇੱਕ ਤਰ੍ਹਾਂ ਦੀ ਮੈਡੀਸਨ ਹੈ। ਬਿਲਕੁਲ, ਤੁਸੀਂ ਆਟੋਮੈਟਿਕਲੀ ਆਟੋਮੈਟਿਕ ਫੀਲ ਬੈਟਰ ਕਰਦੇ ਜਦੋਂ ਨਾ ਧੁੱਪ ਨਿਕਲੇ। ਹਾਂਜੀ, ਤੁਹਾਡੇ ਜਿਹੜੇ ਲੋਕੀ ਡਿਪਰੈਸ਼ਨ ਚ ਤਾਂ ਹੀ ਰਹਿੰਦੇ ਇਸ ਮੁਲਕ ਵਿੱਚ ਬਹੁਤ ਜ਼ਿਆਦਾ, ਕਿਉਂਕਿ ਉਹ ਮੌਸਮ ਜਿਹੜਾ ਖਰਾਬ ਰਹਿੰਦਾ, ਹਰ ਵੇਲੇ ਬੱਦਲ ਰਹਿੰਦਾ ਹੈ, ਮੀਂਹ ਰਹਿੰਦਾ ਹੈ। ਜਦੋਂ ਧੁੱਪ ਨਿਕਲ ਆਉਂਦੀ ਤੁਸੀਂ ਬਸ ਫੀਲ ਕਰਦੇ ਹੋ ਬ੍ਰਾਈਟ। ਪਰ ਇੱਕ ਗੱਲ ਹੈ, ਸਾਡੇ ਲੋਕਾਂ ਦੀ ਆਦਤ ਹਾਲੇ ਵੀ ਨਹੀਂ ਜਾਂਦੀ ਕਿਉਂਕਿ ਆਦਤ ਪੈ ਗਈ ਇੱਥੇ ਰਹਿਣ ਦੀ। ਮਸਾ ਧੁੱਪ ਨਿਕਲੇ, ਪਲੀਜ਼ ਧੁੱਪ ਜਾ ਕੇ ਬੈਠਿਆ ਕਰੋ। ਇਟਸ ਵੈਰੀ ਵੈਰੀ ਇੰਪੋਰਟੈਂਟ। ਅਸੀਂ ਜਦੋਂ ਬਾਹਰ ਵੀ ਗਾਰਡਨ ਜਾਂਦੇ ਹਾਂ ਅਸੀਂ ਸ਼ੇਡ ਥੱਲੇ ਬੈਠ ਜਾਂਦੇ ਹਾਂ ਜਾਂ ਦਰਖਤ ਥੱਲੇ ਜਾ ਕਿਤੇ ਹੋਰ। ਹਾਂਜੀ ਹਾਂਜੀ, ਥੋੜੀ ਜਿਹੀ ਧੁੱਪ ਵੀ ਚਾਹੀਦੀ ਆ। ਚਾਹੀਦੀ ਹੈ ਨਾ, ਪੱਕਾ ਚਾਹੀਦੀ ਹੈ ਡੈਫੀਨਿਟਲੀ। ਜੀ ਡਾਕਟਰ ਸਾਹਿਬ, ਵਿਟਾਮਿਨ ਡੀ ਤੁਹਾਡੇ ਪੈਦਾ ਹੁੰਦੀ ਬਾਡੀ। ਬਿਲਕੁਲ ਧੁੱਪ ਮਿਲਦੀ ਹੈ ਤੁਹਾਨੂੰ, ਆਪਣੇ ਸੋਏ ਨਹੀਂ ਲਗਾਉਣੇ ਪੈਂਦੇ, ਕੁਝ ਨਹੀਂ ਕਰਨਾ ਪੈਂਦਾ। ਤੇ ਦਸ ਨਾਈਸ ਆਪਣਾ। ਚਲੋ ਉਮੀਦ ਰੱਖਦਾ ਤੁਸੀਂ ਸ਼ੋਅ ਕਾਲ ਕਰੋਗੇ। ਟੈਲੀਫੋਨ ਨੰਬਰ ਫਿਰ ਦੱਸਣਾ 0121551001। ਡਾਕਟਰ ਜੀ ਅੱਜ ਕਿਹਦੇ ਮੁੱਦੇ ਤੇ ਗੱਲ ਕਰ ਰਹੇ ਹਾਂ? ਅੱਜ ਦਾ ਮੁੱਦਾ ਭਾਜੀ ਹੈਗਾ ਕੌਫ, ਖੰਘ। ਵੈਰੀ ਨਾਈਸ। ਹਾਂਜੀ, ਤੇ ਕਿ ਇੱਕ ਬੜਾ ਕਾਮਨ ਪ੍ਰੋਬਲਮ ਆ। ਪਰ ਪਿਛਲੀ ਵਾਰੀ ਆਪਾਂ ਹੈਵੀ ਮੈਟਲਸ ਬਾਰੇ ਕਰਦੇ ਸੀ, ਟੌਕਸਿਸਿਟੀ ਬਾਰੇ, ਤੇ ਉਹਦਾ ਥੋੜਾ ਜਿਹਾ ਫਿਨਿਸ਼ ਕਰਨਾ ਹੈ ਆਪਾਂ। ਤੇ ਇਦਾਂ ਹੁੰਦਾ ਵੀ ਥੋੜੇ ਜਿਹੇ ਮਰੀਜ਼ ਅਸੀਂ ਦੇਖੇ ਆ ਵੀ ਉਹ ਕਹਿੰਦੇ ਵੀ ਜਦੋਂ ਅਸੀਂ ਮੋਬਾਈਲ ਫੋਨ ਕੰਨ ਨੂੰ ਲਾਈਦਾ ਆ ਜਾਂ ਅਸੀਂ ਕੰਪਿਊਟਰ ਦੇ ਲਾਗੇ ਜਾਈਦਾ ਆ, ਹਾਂਜੀ, ਜਾਂ ਟੀਵੀ ਦੇ ਲਾਗੇ ਇਵਨ ਜਾਈਦਾ ਆ, ਤੇ ਉਹਨਾਂ ਨੂੰ ਕਰੰਟ ਪੈਂਦੀ ਆ ਜਾਂ ਉਹਨਾਂ ਦਾ ਸਿਰ ਦੁਖਣ ਲੱਗ ਪੈਂਦਾ ਆ, ਜਾਂ ਉਹ ਨਾ ਜਨਰਲੀ ਉਹ ਡਿਸਕੰਫਰਟ ਜਿਹਾ ਫੀਲ ਕਰਦੇ ਆਪਣਾ ਸਰੀਰ ਵੀ ਨਾਰਮਲ ਨਹੀਂ ਹੈਗਾ। ਤੇ ਇਹਦੀ ਫਿਰ ਅਸੀਂ ਸੋਚਿਆ ਵੀ ਇਹਦੀ ਕੀ ਵਜ੍ਹਾ ਹੋ ਸਕਦੀ ਆ, ਕਰਕੇ ਇਹ ਜਿਹੜੀਆਂ ਚੀਜ਼ਾਂ ਇਲੈਕਟ੍ਰੀਕਲ ਚੀਜ਼ਾਂ, ਇਹਨਾਂ 'ਚੋਂ ਇਲੈਕਟ੍ਰੋਮੈਗਨੈਟਿਕ ਫੀਲਡ ਨਿਕਲਦਾ ਹੈ। ਹਾਂਜੀ, ਸੋ ਜਿਹੜੀ ਛੋਟੀ ਡਿਵਾਈਸ ਆ ਉਹਦਾ ਥੋੜੀ ਰੇਂਜ ਹੁੰਦੀ ਆ, ਜਿੱਦਾਂ ਟੀਵੀ ਆ ਉਹਦਾ ਅਬਾਊਟ 6 ਫੁੱਟ ਰੇਂਜ ਹੁੰਦੀ, ਜੇ ਮੈਜਰ ਕਰਕੇ ਦੇਖੋ ਇਲੈਕਟ੍ਰੋਮੈਗਨੈਟਿਕ ਫੀਲਡ ਕਿੰਨਾ ਕੁ ਹੁੰਦਾ ਹੈ। ਤੇ ਇਹਦਾ ਰੀਜ਼ਨ ਅਸੀਂ ਇਹ ਸੋਚਿਆ ਸੀ ਵੀ ਉਹਨਾਂ ਦੇ ਬਾਡੀ ਵਿੱਚ ਮੈਟਲ ਲਿਆ ਰੁਕੇ। ਹਾਂਜੀ, ਹੈਵੀ ਜਿਹੜੇ ਆਪਾਂ ਪਿਛਲੀ ਵਾਰੀ ਦੱਸੇ ਸੀ ਨਾ, ਜਿੱਦਾਂ ਮਰਕਰੀ ਵਗੈਰਾ, ਐਲੂਮੀਨੀਅਮ ਵਗੈਰਾ, ਉਹ ਮੈਟਲਸ ਜਿਹੜੇ ਆ ਉਹ ਕੰਡਕਟਰ ਹੁੰਦੇ ਇਲੈਕਟ੍ਰਿਸਿਟੀ ਦੇ। ਹਾਂਜੀ, ਸੋ ਉਹਨਾਂ ਦਾ ਰਿਐਕਸ਼ਨ ਹੋ ਰਿਹਾ ਜਦੋਂ ਇਲੈਕਟ੍ਰੋਮੈਗਨੈਟਿਕ ਫੀਲਡ ਦੇ ਲਾਗੇ ਜਾਂਦੇ ਆ ਤਾਂ ਉਹ ਰਿਐਕਟ ਕਰਦੇ ਆ, ਜਿਹੜੇ ਮੈਟਲਸ ਬਾਡੀ ਵਿੱਚ ਰੁਕੇ ਆ, ਉਹਦੇ ਕਰਕੇ ਉਹਨਾਂ ਦੀ ਫਿਰ ਸਿਹਤ ਖਰਾਬ ਹੁੰਦੀ ਆ। ਬਾਬਾ ਜੀ ਦੇਖਿਆ ਜਾਵੇ ਜੇ ਤੁਸੀਂ ਸੋਚੋ ਹੁਣ ਇੰਨੀ ਕੋਲ ਅਸੀਂ ਕੰਨ ਤੇ ਬ੍ਰੇਨ ਤੇ ਕੰਨ ਦੇ ਕੋਲ, ਅੱਖਾਂ ਦੇ ਕੋਲ, ਉਹ ਜਿੱਥੇ ਮੇਨ ਤੁਹਾਡਾ ਸਭ ਕੁਝ ਹੈ ਉਹਦੇ ਕੋਲ ਇਲੈਕਟ੍ਰੀਕਲ ਸੀ ਆਈਟਮ ਕਿੰਨੀ ਦੇਰ। ਕਈ ਲੋਕਾਂ ਨੂੰ ਤਾਂ ਬੜੀ ਆਦਤ ਹੈ ਸਾਰਾ ਦਿਨ ਲੱਗੇ ਰਹਿੰਦੇ ਨੇ ਫੋਨ ਦੇ ਉੱਪਰ। ਦੈਟਸ ਰਾਈਟ। ਸੋ ਜਿਨ੍ਹਾਂ ਦੇ ਥੋੜਾ ਬਹੁਤਾ ਮੈਟਲ ਹੈਗਾ ਉਹ ਨਹੀਂ ਕਰ ਸਕਦੇ ਇਦਾਂ, ਨਹੀਂ ਕਰ ਸਕਦੇ, ਸਿਰ ਦੁਖਣ ਲੱਗ ਪੈਂਦਾ ਕੋਈ ਨਾ ਕੋਈ, ਜਾਂ ਬਰਨਿੰਗ ਫੀਲਿੰਗ ਆਉਣ ਲੱਗ ਪੈਂਦਾ ਦਿਮਾਗ ਵਿੱਚ, ਤੇ ਉਹਨਾਂ ਲਈ ਕਾਫੀ ਡੇਂਜਰਸ ਆ। ਤੇ ਕਿਉਂਕਿ ਇਹ ਕੁਝ ਰਿਸਰਚ ਹੋਈ ਹੈ ਇੱਥੇ, ਤੇ ਉਹਨੇ ਦਿਖਾਇਆ ਲੇਡੀਜ਼ ਇੱਥੇ ਕਈ ਵਾਰੀ ਇੱਥੇ ਟੰਗ ਲੈਂਦੀ ਹੈ ਨਾ ਮੋਰੇ ਛਾਤੀ ਦੇ, ਤੇ ਉਹਨਾਂ ਨੂੰ ਇਹ ਫਾਈਂਡ ਆਊਟ ਕੀਤਾ ਪਏ ਉਹਨਾਂ ਦੇ ਟਿਊਮਰ ਬਣ ਗਏ ਬ੍ਰੈਸਟ ਵਿੱਚ। ਓ ਮਾਈ ਗॉड। ਐਗਜ਼ੈਕਟਲੀ ਉਸ ਥਾਂ ਤੇ ਜਿੱਥੇ ਉਹਨੇ ਫੋਨ ਲਾਇਆ ਸੀ ਇੱਥੇ, ਤੇ ਕਈ ਜੇਬ 'ਚ ਪਾ ਲੈਂਦੇ ਫੋਨ ਔਨ ਕਰਕੇ, ਤੇ ਉਹਨਾਂ ਦੇ ਇੱਥੇ ਕੋਈ ਨਾ ਕੋਈ ਟਿਊਮਰ ਹੋ ਗਿਆ। ਹਾਂਜੀ, ਸੋ ਇਹ ਬਹੁਤ ਖਤਰਨਾਕ ਚੀਜ਼ ਆ, ਤੇ ਜਦੋਂ ਤੁਸੀਂ ਜੇਬ 'ਚ ਪਾਣੇ ਫੋਨ ਹਮੇਸ਼ਾ ਬੰਦ ਕਰਕੇ ਰੱਖਣਾ ਚਾਹੀਦਾ ਹੈ। ਮੈਂ ਹਮੇਸ਼ਾ ਕਹਿੰਦਾ ਨਾ ਕਿ ਤੁਸੀਂ ਨਾ ਪਲੀਜ਼ ਪ੍ਰੋਗਰਾਮ ਦੇਖਿਆ ਕਰੋ, ਨਾ ਬੜੀ ਨੌਲੇਜ ਮਿਲਦੀ ਹੈ। ਇਹ ਅੱਜ ਗੱਲਾਂ ਸੁਣ ਕੇ ਤਾਂ ਬੜਾ ਡਰ ਲੱਗਦਾ ਕਿ ਫੋਨ ਨੂੰ ਤਾਂ ਚੱਕ ਕੇ ਸਿੱਟੋ ਪਰੇ, ਇਹਨੂੰ ਕੀ ਕਰਨਾ ਹੈ ਪਰ ਲੋਕਾਂ ਦਾ। ਡਾਕਟਰ ਸਾਹਿਬ ਦੂਸਰੀ ਗੱਲ, ਜੇ ਟਿਊਮਰ ਹੋ ਗਿਆ, ਕੁਝ ਵੀ ਹੋ ਗਿਆ, ਉਹ ਜਿਹੜਾ ਤੁਹਾਡੇ ਕੰਨ ਦੇ ਕੋਲ ਤੁਸੀਂ ਰੱਖਿਆ ਹੈ, ਤੇ ਉਹ ਜਦੋਂ ਬਿਮਾਰੀ ਪੈਂਦੀ ਤੁਹਾਨੂੰ ਨਹੀਂ ਪਤਾ ਕਿ ਫੋਨ ਨਾਲ ਹੋਈ ਹੈ ਨਾ, ਕੋਈ ਦੱਸ ਹੀ ਨਹੀਂ ਸਕਦਾ। ਹਾਂਜੀ, ਕੀ ਪਤਾ ਲੱਗਦਾ, ਪਤਾ ਨਹੀਂ ਨਾ ਲੱਗਦਾ, ਪਤਾ ਨਹੀਂ ਲੱਗਦਾ। ਹੌਲੀ ਹੌਲੀ ਇਦਾਂ ਦੀਆਂ ਚੀਜ਼ਾਂ ਵੱਧਦੀਆਂ ਆ,
ਤੇ ਇੱਕਦਮ ਤਾਂ ਪਤਾ ਨਹੀਂ ਲੱਗਦਾ। ਜਦੋਂ ਕੋਈ ਹੋਰ ਸਿੰਪਟਮ ਨਿਕਲ ਆਉਂਦੇ ਆ ਤਾਂ ਹੀ ਪਤਾ ਲੱਗਦਾ। ਫਿਰ ਤੁਸੀਂ ਜੀਪੀ ਨੂੰ ਕੰਟੈਕਟ ਕਰਦੇ ਜਾਂ ਕੋਈ ਟੈਸਟ ਕਰਾਉਂਦੇ ਤੁਹਾਡੇ, ਤਾਂ ਫਿਰ ਬਾਅਦ ਚ ਪਤਾ ਲੱਗਦਾ ਆ। ਪਰ ਉਹ ਇਦਾਂ ਥੋੜਾ ਦੱਸੇਗਾ ਕਿ ਫੋਨ ਕਰਕੇ ਹੋਇਆ ਇਦਾਂ, ਉਹ ਜਦ ਤੈਨੂੰ ਇਹ ਬਿਮਾਰੀ ਹੈ ਇਹ ਦੱਸ ਦੇਣਗੇ। ਹੁਣ ਉਹਨੀ ਤਾਂ ਬਿਮਾਰੀ ਦੱਸਣੀ ਆ, ਉਹਨੀ ਇਹ ਨਹੀਂ ਦੱਸਿਆ ਪਈ ਇਹਦਾ ਕਾਜ਼ ਕੀ ਸੀ, ਕਾਜ਼ ਕੀ ਹੈਗਾ, ਦੇ ਡੋਂਟ ਨੋ। ਤੇ ਉਹਨਾਂ ਨੂੰ ਤਾਂ ਹਲੇ ਇਹਦੇ ਬਾਰੇ ਕੁਝ ਵੀ ਨਹੀਂ ਪਤਾ ਹੈ ਕਿ ਇਲੈਕਟ੍ਰੋਮੈਗਨੈਟਿਕ ਫੀਲਡ ਜਿਹੜੇ ਆ ਵੀ ਇਹ ਸਿਹਤ ਨੂੰ ਵੀ ਖਰਾਬ ਕਰਦੇ ਆ। ਤੇ ਇਹਦੇ ਬਾਰੇ ਅਸੀਂ ਇਹ ਵੀ ਰਿਸਰਚ ਕੀਤੀ ਸੀ, ਪੜ੍ਹਿਆ ਸੀ ਵੀ ਜਿਹੜੇ ਇਲੈਕਟ੍ਰੀਕਲ ਸਬਸਟੇਸ਼ਨ ਹੁੰਦੇ ਛੋਟੇ ਬਣਾਏ, ਤੇ ਜੇ ਉਹਨਾਂ ਦੇ ਲਾਗੇ ਤੁਹਾਡਾ ਨੈਕਸਟ ਡੋਰ ਘਰ ਹੋਵੇ ਤਾਂ ਤੁਹਾਡਾ ਚਾਂਸ ਵੱਧ ਜਾਂਦਾ ਵੀ ਤੁਸੀਂ ਬਿਮਾਰ ਹੋਵੋਗੇ, ਰਿਸਕ ਤੁਹਾਡਾ ਵੱਧ ਜਾਂਦਾ ਆ। ਤੇ USA ਵਿੱਚ ਉਹਨੇ ਕਾਫੀ ਵੱਡੀ ਸਟੱਡੀ ਕੀਤੀ ਸੀ, ਤੇ ਉਹਨੇ ਦੇਖਿਆ ਵੀ ਉੱਥੇ ਉਹਨਾਂ ਕੈਂਸਰ ਦੇ ਕੇਸ ਵੱਧਦੇ ਆ ਉਸ ਏਰੀਆ ਵਿੱਚ ਜਿੱਥੇ ਇਲੈਕਟ੍ਰੀਕਲ ਸਬਸਟੇਸ਼ਨ ਹੋਵੇ। ਹਾਂਜੀ, ਸੋ ਤੁਸੀਂ ਜੇ ਘਰ ਖਰੀਦਣਾ ਹੋਇਆ ਤਾਂ ਕਦੇ ਵੀ ਇਲੈਕਟ੍ਰੀਕਲ ਸਬਸਟੇਸ਼ਨ ਦੇ ਨੈਕਸਟ ਡੋਰ ਘਰ ਨਾ ਲਓ। ਬਸ ਜਿਨ੍ਹਾਂ ਦੇ ਘਰ ਹੈਗੇ ਉਹ ਸਟੇਸ਼ਨ ਦੇ ਕੋਲ, ਉਹਨਾਂ ਦੀ ਕੀਮਤਾਂ ਤਾਂ ਗਈਆਂ ਹੁਣ। ਨਹੀਂ, ਪੱਕੀ ਗੱਲ ਹੈ, ਕਿਉਂਕਿ ਇਦਾਂ ਦੀ ਗੱਲਾਂ ਡਾਕਟਰ ਸਾਹਿਬ ਨਹੀਂ ਪਤਾ ਹੁੰਦਾ ਲੋਕਾਂ ਨੂੰ ਨਾ, ਆਮ ਲੋਕਾਂ ਨੂੰ ਨਹੀਂ। ਉਹ ਕਹਿੰਦੇ ਥੋੜਾ ਜਿਹਾ ਸਟੇਸ਼ਨ ਹੈਗਾ, ਕੀ ਫਰਕ ਪੈਂਦਾ, ਖੁੱਲੀ ਜਗ੍ਹਾ ਹੈਗੀ ਹੈ ਕਰਦੇ, ਉਹ ਬਿਲਕੁਲ ਹੁੰਦਾ ਵੀ ਨਾਲ ਹੀ ਇੱਕਦਮ ਇਦਾਂ ਹੀ ਆ। ਤੇ ਮੈਂ ਇਦਾਂ ਦੇ ਵੀ ਪੇਸ਼ੈਂਟ ਦੇਖੇ ਆ, ਜੇ ਉਹਨਾਂ ਦੇ ਘਰ ਦੇ ਲਾਗੇ ਉਹ ਫੋਨ ਮਾਸਟ ਹੋਵੇ ਨਾ, ਉਹਨਾਂ ਨੂੰ ਬੜਾ ਅਸਰ ਪੈਂਦਾ ਆ। ਉਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਉਹਦੇ ਕਰਕੇ, ਫੋਨ ਮਾਸਟ ਕਰਕੇ। ਉਹ ਸਿਗਨਲ ਆਈ ਜਾਂਦੇ ਹਨ ਨਾ, ਇਲੈਕਟ੍ਰੋਮੈਗਨੈਟਿਕ ਸਿਗਨਲ ਹਰ ਵੇਲੇ ਚੱਲਦੇ ਆ ਉੱਥੇ, ਤੇ ਉਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਲੋਕਾਂ ਨੂੰ। ਪਰ ਆਮ ਸ਼ੋਰ ਇੱਦਾਂ ਦੀ ਜਿਹੜੇ ਗੱਲਾਂ ਜਿੱਦਾਂ ਡਾਕਟਰ ਸਾਹਿਬ ਗੱਲਾਂ ਦੱਸਦੇ ਬਹੁਤ ਇੰਟਰਸਟਿੰਗ ਹੈ। ਤੁਸੀਂ ਆਪਣੀ ਗਵਰਨਮੈਂਟ ਦੇ ਨਾਲ, ਆਪਣੇ ਲੋਕਲ ਕਾਉਂਸਲ ਨਾਲ ਤੁਸੀਂ ਇਸ਼ੂ ਲੈ ਸਕਦੇ ਹੋ ਨਾ, ਬਿਕੋਜ਼ ਉਹ ਬਾਈ ਜ਼ਬਰਦਸਤੀ ਤਾਂ ਲਗਾ ਨਹੀਂ ਸਕਦੇ ਹੋ। ਤੁਸੀਂ ਕੰਪਲੇਨ ਕਰ ਸਕਦੇ ਹੋ। ਆਮ ਸ਼ੋਰ ਦੇ ਆਰ ਵੈਰੀ ਫੇਅਰ ਸੁਣਦੇ ਹੈਗੇ ਨੇ। ਪਰ ਡਾਕਟਰ ਸਾਹਿਬ ਸੁਣ ਕੇ ਹੁਣ ਦੇਖੋ ਬੜੀ ਕਮਾਲ ਦੀ ਗੱਲ ਹੈ, ਕਈ ਲੋਕ ਤੇ ਚੱਕ ਕੇ ਲੋਕ ਨਾ ਫੋਨ ਇੱਥੇ ਬੜਾ ਪਾ ਲੈਂਦੇ ਨੇ, ਉੱਪਰ ਟੌਪ ਆਦਮੀ ਜਿਹੜੇ ਹੈਗੇ ਨੇ ਉਹ ਲੇਡੀਜ਼ ਵੀ ਪਾ ਲੈਂਦੀਆਂ ਨੇ, ਤੇ ਕਈ ਦਫਾ ਬੰਦਾ ਆਪਣੀ ਪਾਕਟ 'ਚ ਵੀ ਪਾ ਲੈਂਦਾ। ਇਟ ਇਜ਼ ਅ ਡੇਂਜਰਸ ਆਈਟਮ ਦੇਖਿਆ ਜਾਵੇ ਇਹਦੇ ਰਿਸਰਚ ਤਾਂ ਵਾਲੀ ਹੋਈ ਨਹੀਂ ਗਈ, ਦੈਟਸ ਦ ਪ੍ਰੋਬਲਮ। ਜਦੋਂ ਹੁਣ ਥੋੜੇ ਕਿੰਨੇ ਸਾਲ ਹੋਏ ਆਪਾਂ ਨੂੰ ਮੋਬਾਈਲ ਫੋਨ ਵਰਤਦਿਆਂ ਨੂੰ, ਹਨਾ, ਨਾਟ ਦੈਟ ਮੈਨੀ। ਉਹ ਪਹਿਲਾਂ ਹੁੰਦੇ ਸੀ, ਐਡੇ ਵੱਡੇ ਹੁੰਦੇ ਸੀਗੇ, ਤਾਂ ਉਹ ਤਾਂ ਕੋਈ ਰੱਖਦਾ ਨਹੀਂ ਸੀ ਕੋਲ, ਬਿਜ਼ਨਸਮੈਨ ਉਹ ਤਾਂ ਜਾ ਕੇ ਕਿਤੇ ਨਾ ਕਿਤੇ ਰੱਖ ਦੇਣਾ ਲਿਜਾ ਕੇ, ਹਨਾ। ਤੇ ਇਹ ਹੁਣ ਜਿਹੜੇ ਸਮਾਰਟਫੋਨਸ ਇਹ ਤਾਂ ਹੁਣ ਸਾਰੇ ਤਕਰੀਬਨ ਲਈ ਫਿਰਦੇ ਆ, ਤੇ ਬਿਜ਼ਨਸ ਇਹਨਾਂ ਤੋਂ ਬਿਨਾਂ ਹੁਣ ਹੁੰਦੀ ਨਹੀਂ ਹੈ। ਹਰੇਕ ਬਿਜ਼ਨਸਮੈਨ ਕੋਲ 2-3 ਰੱਖਣੇ ਪੈਂਦੇ ਇੱਦਾਂ ਦੇ ਫੋਨ। ਸੋ ਇਹਨਾਂ ਦਾ ਫਾਇਦਾ ਵੀ ਹੈਗਾ ਪਰ ਖਤਰਾ ਵੀ ਹੈਗਾ। ਪਰ ਡਾਕਟਰ ਸਾਹਿਬ ਜੇ ਇਹਦਾ ਫੋਨ ਦਾ ਦੇਖਿਆ ਜਾਵੇ, ਜਿਹੜਾ ਮੈਡੀਕਲੀ ਇਹਦਾ ਨੁਕਸਾਨ ਹੁੰਦਾ ਉਹ ਤਾਂ ਹੈ ਹੀ ਹੈ। ਜਿਹੜੇ ਲੋਕ ਚਾਰਜ 'ਤੇ ਲਗਾ ਕੇ ਮੂੰਹ ਦੇ ਅਤੇ ਕੰਨ 'ਤੇ ਲਗਾਉਂਦੇ, ਦੈਟ ਇਜ਼ ਵਨ ਆਫ ਦ ਮੋਸਟ ਡੇਂਜਰਸ ਯੂ ਕੈਨ ਐਵਰ ਡੂ। ਹਾਂਜੀ, ਦੈਟਸ ਰਾਈਟ। ਜਾਂ ਤੁਸੀਂ ਕਿਸੇ ਬਿਸਤਰ ਦੇ ਉੱਪਰ ਰੱਖ ਲੈਂਦੇ ਹੋ, ਜਿੱਥੇ ਕਿ ਉਹਨੂੰ ਥੱਲੇ ਹਵਾ ਨਹੀਂ ਲੱਗਦੀ, ਬਿਸਤਰ ਉੱਪਰ ਜਿਸ ਤਰ੍ਹਾਂ ਨੇ ਉੱਪਰ ਰੱਖ ਲਿਆ, ਮੇਰੇ ਕੰਨ ਦੇ ਕੋਲ ਪਿਆ, ਜੇ ਫੋਨ ਆਏਗਾ ਮੈਨੂੰ ਪਤਾ ਲੱਗ ਜਾਏਗਾ। ਤਾਂ ਯੂ نو ਦੈਟ ਇਜ਼ ਐਕਸਟ੍ਰੀਮਲੀ ਡੇਂਜਰਸ ਥਿੰਗ। ਐਕਸਟ੍ਰੀਮਲੀ ਡੇਂਜਰਸ ਹੈ, ਦੈਟਸ ਰਾਈਟ। ਉਹਨੂੰ ਅੱਗ ਵੀ ਪੈ ਸਕਦੀ ਹੈ, ਅੱਗ ਵੀ ਪੈ ਜਾਂਦੀ ਹੈ ਚਾਰਜ ਕਰਦੇ ਆ, ਤੇ ਇਦਾਂ ਵੀ ਡੇਂਜਰ ਹੈਗਾ। ਤੇ ਤੁਸੀਂ ਜਦੋਂ ਸੌਂਦੇ ਆ ਉਹ ਤੁਹਾਡੇ ਕੋਲ ਲਾਗੇ ਤਾਂ ਹੋਣਾ ਨਹੀਂ ਚਾਹੀਦਾ ਫੋਨ। ਇਟ ਸ਼ੁੱਡ ਨੈਵਰ ਬੀ ਕਲੋਜ਼ ਟੂ ਯੂ। ਤੁਸੀਂ 8 ਘੰਟੇ ਸੌਣਾ ਹੁੰਦਾ ਹੈ, ਇਹਦਾ ਮਤਲਬ 8 ਘੰਟੇ ਉਹ ਤੁਹਾਡੇ ਲਾਗੇ ਰਹਿੰਦਾ ਆ, ਤੇ ਉਹ ਟ੍ਰਾਂਸਮਿਟ ਕਰੀ ਜਾਂਦਾ ਇਲੈਕਟ੍ਰੋਮੈਗਨੈਟਿਕ ਫ੍ਰੀਕੁਐਂਸੀ ਤੋਂ। ਭਾਜੀ ਮਚ ਸੇ ਮੇਰੇ ਕੇ ਦੋਸਤ ਹੈਗੇ ਨੇ ਵੈਰੀ ਡਿਸਪਲਿਨ ਲਾਈਫ ਦੇ ਵਿੱਚ, ਜਦੋਂ ਫੈਮਿਲੀ ਘਰ ਜਾਂਦੀ ਹੈ ਨਾ, 7 ਵਜੇ ਡਿਨਰ ਟੇਬਲ ਤੇ ਬੈਠਦੇ, ਉਹਨਾਂ ਦੇ ਫੋਨ ਸਵਿਚ ਆਫ ਹੋ ਜਾਂਦੇ ਨੇ। when they go upstairs to bed they don't take the phone upstairs. Good idea. ਨਹੀਂ honestly ਮੈਂ ਬੜਾ ਸ਼ੌਕ ਕਰਦਾ, ਕਿਉਂਕਿ ਕਈ ਲੋਕੀ ਕਹਿੰਦੇ ਜੇ ਮੇਰਾ ਫੋਨ ਬੰਦ ਹੋ ਗਿਆ ਮੇਰਾ ਤਾਂ ਸਾਹ ਬੰਦ ਹੋ ਜਾਏਗਾ। ਯੂ نو ਕਿ ਮੈਂ ਕਿ some people just can't stay। ਡਾਕਟਰ ਸਾਹਿਬ ਮੈਨੂੰ ਬਲੀਵ ਕਰੋ, ਕਈ ਲੋਕ ਤਾਂ ਬੈੱਡ 'ਚੋਂ ਕਿਚਨ 'ਚ ਗਏ ਨਾਲ ਲੈ ਗਏ, ਬਾਥਰੂਮ 'ਚ ਗਏ ਤਾਂ ਨਾਲ ਲੈ ਗਏ, ਉਹਨੂੰ ਛੱਡਦੇ ਨਹੀਂ। ਦੈਟਸ ਰੀਅਲੀ ਬੈਡ। ਤੇ ਇੱਕ ਤਰ੍ਹਾਂ ਦਾ ਵੀ ਐਡਿਕਸ਼ਨ ਹੋ ਜਾਂਦਾ, ਸਪੈਸ਼ਲੀ ਤੁਸੀਂ ਬੱਚੇ ਦੇਖਦੇ ਹਨ ਨਾ, ਉਹ ਗੇਮਾਂ ਖੇਲੀ ਜਾਂਦੇ, ਸਾਰਾ ਦਿਨ ਖੇਲੀ ਜਾਂਦੇ, ਜਦੋਂ ਵੀ ਉਹਨਾਂ ਨੂੰ ਟਾਈਮ ਮਿਲਦਾ ਗੇਮਾਂ ਖੇਲੀ ਜਾਂਦੇ। ਇਹ ਇੱਕ ਐਡਿਕਸ਼ਨ ਟਾਈਪ ਆ। ਐਸੇ ਐਕਚੁਅਲੀ ਫੋਨ ਦੇ ਉੱਪਰ ਨਾ ਮੇਰੇ ਹੁਣੇ ਦਿਮਾਗ 'ਚ ਗੱਲ ਆਈ ਹੈ, ਅਸੀਂ ਕੋਈ ਸ਼ੋਅ ਕਰਾਂਗੇ ਉਹਦੇ ਇਲੈਕਟ੍ਰੋਨਿਕ ਵਾਈਜ਼ ਕੀ ਉਹਦਾ ਨੁਕਸਾਨ ਹੁੰਦਾ ਬੋਡੀ ਦੇ ਵਿੱਚ, ਕੁਝ ਇਨ ਡਿਟੇਲ ਉਹਦੀ ਡੈਪਥ ਕਰਕੇ ਨਾ ਮੈਂ ਸ਼ੋਅ ਕਰਾਂਗੇ ਜ਼ਰੂਰ ਉਹਦੇ ਉੱਪਰ। ਅੱਜ ਅਸੀਂ ਜ਼ਰਾ ਮੈਡੀਕਲ ਟਰਮ ਉੱਪਰ ਰਹਿੰਦੇ ਤੇ ਉਹਦੀ ਗੱਲਬਾਤ ਕਰਦੇ ਹਾਂ। ਜੀ ਡਾਕਟਰ ਸਾਹਿਬ। ਹਾਂਜੀ, ਸੋ ਆਪਾਂ ਅੱਜ ਕੌਫ ਬਾਰੇ ਬੋਲਣਾ। ਤੇ ਕੌਫ ਜਿਹੜੀ ਖੰਘ ਆ, ਇਹ ਨੋਰਮਲੀ ਤੁਹਾਨੂੰ ਕੋਲਡ ਹੁੰਦਾ ਜਾਂ ਫਲੂ ਹੁੰਦਾ ਤਾਂ ਖੰਘ ਆਮ ਹੋ ਜਾਂਦੀ ਆ। ਹਾਂਜੀ, ਸੋ ਇਹ ਨੋਰਮਲੀ ਤਾਂ ਜਾਂ ਤੇ ਵਾਇਰਸ ਹੁੰਦਾ ਆ ਜਾਂ ਬੈਕਟੀਰੀਆ ਹੁੰਦਾ ਹੈ, ਤੇ ਉਹਦੇ ਨਾਲ ਫਿਰ ਤੁਹਾਡੇ ਫੇਫੜਿਆਂ ਵਿੱਚ ਇਰੀਟੇਸ਼ਨ ਹੁੰਦੀ ਆ ਤੇ ਖੰਘ ਸ਼ੁਰੂ ਹੋ ਜਾਂਦੀ ਆ। ਸੋ ਖੰਘ ਡਰਾਈ ਕੌਫ ਵੀ ਹੋ ਸਕਦੀ ਆ ਜਾਂ ਵੈਟ ਕੌਫ ਵੀ ਹੋ ਸਕਦੀ ਆ। ਹਾਂਜੀ, ਸੁੱਕੀ ਖੰਘ ਜਿਹੜੀ ਆ ਤੇ ਉਹਦੇ ਨਾਲ ਰੇਸ਼ਾ ਨਹੀਂ ਹੁੰਦੀ ਹੈਗੀ, ਜਿਹੜੀ ਵੈਟ ਕੌਫ ਆ ਉਹਦੇ ਨਾਲ ਰੇਸ਼ਾ ਬਣਦੀ ਆ। ਤੇ ਨੋਰਮਲੀ ਦਰਅਸਲ ਇਹੀ ਆ ਵੀ ਜਦੋਂ ਵਾਇਰਸ ਕੌਫ ਹੁੰਦੀ ਆ ਉਹ ਮੋਸਟਲੀ ਸੁੱਕੀ ਖੰਘ ਹੁੰਦੀ ਆ, ਤੇ ਜਦੋਂ ਬੈਕਟੀਰੀਆ ਪੈਦਾ ਹੋ ਜਾਂਦਾ ਹੈ ਫੇਫੜਿਆਂ ਦੇ ਵਿੱਚ ਤੇ ਉਦੋਂ ਫਿਰ ਰੇਸ਼ਾ ਨਾਲ ਆਉਣੀ ਸ਼ੁਰੂ ਹੋ ਜਾਂਦੀ ਹੈ। ਡਾਕਟਰ ਇੱਕ ਕਾਲ ਲੈ ਲਈ ਫਿਰ ਗੱਲ ਕਰਦੇ ਆਪਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ। ਹੈਲੋ।
हेलो। हेलो जी, कौन बोलते हो? अपना नाम दसना चाहोगे? हाँ जी, हाँ जी, दसो जी। मैं जगजीत सिंह बोल रहा जी। ਭਾਜੀ ਸਵਾਗਤ ਕਰਦੇ ਹਾਂ। ਹੁਣ ਜਦੋਂ ਤੁਸੀਂ ਨੈਕਸਟ ਬੋਲੋਗੇ ਤੇ ਸਿੱਧਾ ਡਾਕਟਰ ਜੀ ਤੁਹਾਨੂੰ ਜਵਾਬ ਦੇਣਗੇ, ਤੁਸੀਂ ਉਹਨਾਂ ਨਾਲ ਗੱਲ ਕਰ ਲਓ। अच्छा जी। ਹਾਂਜੀ ਬੋਲੋ ਜੀ। हेलो। ਹਾਂਜੀ ਬੋਲੋ ਬੋਲੋ ਹੈਲੋ। हाँ जी, मैं अपना नाम सही दस चुका हाँ ਹਾਂਜੀ ते मैनू पेशाब की तकलीफ हैगी है। पेशाब बहुत ज़्यादा आउंदा, तकलीफ ना नहीं आउंदा पर पेशाब आउंदा बहुत ज़्यादा आ। रात नू भी तो कुछ दिन नू भी। डॉक्टर ने दवाइयां तो मैंने दित्तियां पर वो बनदा ਉਹਦੇ ਨਾਲ कुछ नहीं। ਹਾਂਜੀ, ਤੁਹਾਨੂੰ ਭਾਜੀ ਸ਼ੂਗਰ ਦੀ ਬਿਮਾਰੀ ਵੀ ਆ? शुगर की भी हैगी है। ਹਾਂਜੀ, ਤੇ ਉਹ ਕੰਟਰੋਲ 'ਚ ਰਹਿੰਦੀ ਸ਼ੂਗਰ? हाँ वो कंट्रोल च है। ਅੱਛਾ ਜੀ। ਤੇ ਹਾਂਜੀ, ਨੋਰਮਲੀ ਜਿਹੜੇ ਡਾਇਬੈਟਿਕ ਆ ਉਹਨਾਂ ਨੂੰ ਤਕਰੀਬਨ ਜ਼ਿਆਦਾ ਪਿਸ਼ਾਬ ਆਉਂਦਾ ਆ, हाँ जी। ਤੇ ਇੱਥੇ ਥੋੜੀ ਜਿਹੀ ਡਾਈਟ ਤੁਹਾਡੀ 'ਚ ਕੰਟਰੋਲ ਕਰਨ ਵਾਲੀ ਆ ਜੀ। अच्छा। ਉਹਦੇ ਨਾਲ ਫਰਕ ਪੈ ਸਕਦਾ ਹੈ, ਕਿਉਂਕਿ ਉਹ ਨਹੀਂ ਤੁਹਾਨੂੰ ਦਵਾਈਆਂ ਦੇਣੀਆਂ ਬਲੈਡਰ ਨੂੰ ਕੰਟਰੋਲ ਕਰਨ ਲਈ, हाँ जी ਤੇ ਉਹ ਥੋੜਾ ਬਹੁਤਾ ਕੰਮ ਕਰਦੀਆਂ ਪਰ ਪੂਰਾ ਕੰਮ ਨਹੀਂ ਉਹ ਕਰਦੀਆਂ ਦਵਾਈਆਂ। जी जी। ਹਾਂਜੀ ਹਾਂਜੀ। ਸੋ ਇਹ ਤੁਸੀਂ ਫਿਰ ਕਲੀਨਿਕ 'ਚ ਫੋਨ ਕਰਿਓ, ਫਿਰ ਤੁਹਾਨੂੰ ਡਾਈਟ ਬਾਰੇ ਦੱਸਾਂਗੇ ਕਿੱਦਾਂ ਚੇਂਜ ਕਰਨਾ। ਓਕੇ ਜੀ। अच्छा, क्लिनिक की टेलीफोन नंबर होना? ਭਾਜੀ ਤੁਹਾਡਾ ਜਿਹੜਾ ਸਾਡਾ ਕਾਲ ਸੈਂਟਰ ਜਿੱਥੇ ਤੁਸੀਂ ਕਾਲ ਕੀਤਾ ਸੀ ਨਾ, ਉਹਨਾਂ ਨੂੰ ਲਿੰਕ ਕਰਕੇ ਪੁੱਛੋ, ਤੁਹਾਨੂੰ ਨੰਬਰ ਦੇਣਗੇ। ਫਿਰ ਤੁਸੀਂ ਮੰਡੇ, ਵੈਨਸਡੇ, ਫਰਾਈਡੇ 10 ਤੋਂ 11 ਫੋਨ ਕਰਨਾ। ਸੋਮਵਾਰ ਨੂੰ, ਬੁੱਧਵਾਰ ਤੇ ਸ਼ੁੱਕਰਵਾਰ ਨੂੰ ਫੋਨ ਕਰਨਾ 10 ਤੋਂ 11। ਸਾਡਾ ਕਾਲ ਸੈਂਟਰ ਕੋਲੋਂ ਨੰਬਰ ਲੈ ਲਵੋ। ਓਕੇ ਜੀ, ਥੈਂਕ ਯੂ, ਬਹੁਤ ਅੱਛਾ ਲੱਗਾ ਤੁਸੀਂ ਕੋ। ਡਾਕਟਰ ਆਪਾਂ ਮੁੱਦੇ ਤੇ ਫਿਰ ਗੱਲ ਕਰਦੇ। ਮੈਂ ਉਹਨਾਂ ਨਾਲ ਥੋੜੀ, ਮੈਂ ਹਮੇਸ਼ਾ ਕਹਿੰਦਾ ਤੁਸੀਂ ਇੱਕ ਸਵਾਲ ਪੁੱਛਦੇ ਹੋ, ਬੜਾ ਐਕਸਟੈਂਡ ਹੋ ਜਾਂਦਾ, ਅੱਛੀ ਤਰ੍ਹਾਂ ਐਲੈਬੋਰੇਟ ਕਰਦੇ ਆ ਤਾਂ ਕਿ ਉਹਨੂੰ ਅੱਛੀ ਤਰ੍ਹਾਂ ਨਿਚੋੜ ਕੱਢੀਏ ਉਹਦਾ ਕਿਉਂ ਹੁੰਦਾ, ਕਾਤੇ ਹੁੰਦਾ। ਡਾਕਟਰ ਸਾਹਿਬ, ਉਹਦਾ ਤਾਂ ਜ਼ਾਹਿਰ ਹੈ ਕਿ ਜਦੋਂ ਤੁਹਾਨੂੰ ਪਿਸ਼ਾਬ ਜ਼ਿਆਦਾ ਆਉਂਦਾ ਡਾਇਬੀਟੀਜ਼ ਕਰਕੇ ਆਉਂਦਾ ਹੈਗਾ, ਪਰ ਉਹਨਾਂ ਨੇ ਹੁਣ ਦੱਸਿਆ ਕਿ ਮੇਰੀ ਡਾਇਬੀਟੀਜ਼ ਕੰਟਰੋਲ ਹੈ, ਤੇ ਫਿਰ ਕਿੱਦਾਂ ਹੋ ਸਕਦਾ? ਹਾਂਜੀ ਭਾਜੀ, ਦੇਖੋ ਜੀ, ਇਹ ਕੰਟਰੋਲ ਇਦਾਂ ਹੁੰਦੀ ਹੈ ਭਈ ਉਹ ਜਿਹੜੇ ਫਿਗਰਸ ਲੈਂਦੇ ਉਹ ਦੱਸਦੇ ਆ ਭਈ ਇਹ ਹੁਣ ਕੰਟਰੋਲ ਆ, ਆ ਆਊਟ ਆਫ ਕੰਟਰੋਲ ਆ, ਉਹ ਐਵਰੇਜ ਫਿਗਰਸ ਹੁੰਦੇ ਆ। ਹਾਂਜੀ, ਤੇ ਉਹ ਜਿਨ ਕਿ 1000 ਬੰਦਾ ਲੈਂਦੇ ਤੇ ਉਹਨਾਂ ਦੇ ਸਾਰਿਆਂ ਦੇ ਰੀਡਿੰਗਸ ਲੈ ਕੇ ਡਾਇਬੈਟਿਕਸ ਦੇ ਉਹ ਐਵਰੇਜ ਕੱਢ ਲੈਂਦੇ ਆ ਪਿਆ ਆ ਐਵਰੇਜ ਆ। ਇਹ ਤੋਂ ਜੇ ਉਹ ਜ਼ਿਆਦਾ ਆ ਇਸ ਨੰਬਰ ਤੋਂ ਤੁਹਾਨੂੰ ਸ਼ੂਗਰ ਆ, ਜੇ ਤੋਂ ਘੱਟ ਆ ਤਾਂ ਕੰਟਰੋਲ 'ਚ ਆ। ਨੈਚੁਰਲੀ ਹੋਣਾ। ਪਰ ਪ੍ਰੋਬਲਮ ਇਹ ਆ ਕਿ ਅਸੀਂ ਇੰਡੀਵਿਜੂਅਲ ਆ। ਹਾਂਜੀ, ਅਸੀਂ ਸੇਮ ਨਹੀਂ ਹੈਗੇ ਸਾਰੇ। ਸੋ ਜਿਹੜਾ ਉਹਨੇ ਕਿਹਾ ਵੀ ਇਹ ਕੰਟਰੋਲ ਫਿਗਰ ਆ ਨੰਬਰ 7 ਆ ਜਾਂ ਕਿ ਹੈ ਨਾ, ਉਹ ਜ਼ਰੂਰੀ ਨਹੀਂ ਹੈਗਾ ਪਰ ਹਰੇਕ ਨੂੰ ਉਹ ਅਪਲਾਈ ਕਰਦਾ ਹੈ। ਹਾਂਜੀ, ਸੋ ਇਹਨਾਂ ਦੇ ਜੇ ਗਲੂਕੋਜ਼ ਰੀਡਿੰਗ 7 ਆ ਰਿਹਾ ਤੇ ਇਹਦਾ ਮਤਲਬ ਉਹ ਨਹੀਂ ਕਹਿਤਾ ਫਿਰ ਬਸ ਠੀਕ ਹੈ ਹੁਣ ਇਹ ਕੰਟਰੋਲ 'ਚ ਆ। ਕੰਟਰੋਲ 'ਚ, ਹਾਂ। ਬਟ ਰੀਅਲੀ ਇਟਸ ਨਾਟ। ਜੇ ਕੰਟਰੋਲ 'ਚ ਹੁੰਦਾ ਤਾਂ ਇਹਨਾਂ ਨੂੰ ਇੰਨਾ ਪਿਸ਼ਾਬ ਨਹੀਂ ਹੋਣਾ। ਨਹੀਂ ਆਉਣਾ ਚਾਹੀਦਾ ਨਾ। ਦੈਟਸ ਰਾਈਟ। ਦੈਟ ਇਜ਼ ਦ ਓਨਲੀ ਰੀਜ਼ਨ। ਹੋਰ ਕੋਈ ਡਾਈਟ ਦਾ ਥੋੜਾ ਹੋਰ ਡਾਈਟ ਵੀ ਹੋ ਸਕਦੀ ਹੈ ਵੀ ਇਹਨਾਂ ਦੀ ਜਿਹੜੀ ਡਾਈਟ ਆ ਉਹ ਕਈ ਵਾਟਰੀ ਫੂਡਸ ਜ਼ਿਆਦਾ ਹੁੰਦੇ ਆ। ਹਾਂਜੀ, ਜਾਂ ਲੋਕੀ ਚਾਹ ਜ਼ਿਆਦਾ ਪੀਂਦੇ ਰਹਿੰਦੇ ਆ, ਹਨਾ। ਆਲ ਥੀਸ ਥਿੰਗਸ ਕੈਨ ਐਡ ਅਪ। ਆਫ ਕੋਰਸ ਉਹਦੇ ਨਾਲ ਫਿਰ ਬਲੈਡਰ ਪਿਸ਼ਾਬ ਜ਼ਿਆਦਾ ਆਉਂਦਾ ਰਹਿੰਦਾ। ਪਹਿਲੀ ਗੱਲ ਡਾਕਟਰ, ਜੇ ਤੁਸੀਂ ਰਾਤੀ ਲੇਟ ਬਹੁਤਾ ਡਰਿੰਕ ਵਗੈਰਾ ਨਾ ਪੀਵੋ, ਜੂਸਿਸ ਵਗੈਰਾ, ਚਾਹ ਵਗੈਰਾ, ਕੋਈ ਫਿਰ ਉਹਦੇ ਨਾਲ ਵੀ ਫਰਕ ਪੈ ਸਕਦਾ? ਉਹਦੇ ਨਾਲ ਫਰਕ ਪੈਂਦਾ। ਤੁਸੀਂ ਜੇ ਲੇਟ ਚਾਹ ਪੀਂਦੇ ਆ ਫਿਰ ਤੁਹਾਨੂੰ ਰਾਤ ਨੂੰ ਜ਼ਰੂਰ ਉੱਠਣਾ ਪਏਗਾ। ਹਾਂਜੀ, ਬਿਕੋਜ਼ ਚਾਹ ਵਿੱਚ ਡਾਇਰੈਟਿਕ ਹੁੰਦਾ ਹੈ ਕੈਫੀਨ, ਤੇ ਉਹਦੇ ਨਾਲ ਪਿਸ਼ਾਬ ਆਉਣਾ ਹੀ ਆਉਣਾ ਹੈ। ਤੇ ਕਈ ਲੋਕੀ ਜ਼ਿਆਦਾ ਬਹੁਤ ਚਾਹ ਪੀਂਦੇ ਆ, ਹਨਾ। ਕਈ ਵਾਰੀ ਦਿਹਾੜੀ 'ਚ ਚਾਹ ਪੀਣੀ, ਤੇ ਇਹ ਤਾਂ ਫਿਰ ਉਹ ਪਿਸ਼ਾਬ ਆਉਂਦਾ ਹੀ ਰਹਿੰਦਾ ਵਾਰ-ਵਾਰ। ਸੋ ਇੱਦਾਂ ਦੀਆਂ ਚੀਜ਼ਾਂ ਸਾਰੀਆਂ ਪੁੱਛ ਕੇ ਫਾਈਂਡ ਆਊਟ ਕਰਨਾ ਪੈਂਦਾ ਐਗਜ਼ੈਕਟਲੀ, ਹਨਾ, ਵੀ ਕੀ ਪ੍ਰੋਬਲਮ ਹੈ, ਕਿੱਥੇ ਐਡਜਸਟਮੈਂਟ ਕਰਨਾ ਹੈ। ਥੈਂਕ ਯੂ ਜੀ, ਤੁਹਾਡਾ ਕਾਲ ਕਰਨ ਦਾ। ਪ੍ਰੋਗਰਾਮ ਦੇਖਦੇ ਰਹੋ, ਬਹੁਤ ਅੱਛਾ ਲੱਗਦਾ ਜਦੋਂ ਤੁਸੀਂ ਕਾਲ ਕਰਦੇ ਹੋ। ਡਾਕਟਰ ਸਾਹਿਬ, ਅਸੀਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਦਿਮਾਗ 'ਚ ਗੱਲ ਆਇਆ, ਮੈਂ ਸ਼ੁਰੂਆਤ 'ਚ ਪੁੱਛ ਲੈਂਦਾ ਸਵਾਲ। ਮੈਂ ਹੁਣ ਪੁੱਛਦਾ, ਕਿਸੇ ਲੇਡੀ ਦਾ ਮੈਨੂੰ ਮੈਸੇਜ ਆਇਆ ਜਸਟ ਸ਼ੋਅ ਤੋਂ ਪਹਿਲਾਂ, ਬੜਾ ਇੰਟਰਸਟਿੰਗ, ਮੈਨੂੰ ਅੱਛਾ ਲੱਗਿਆ। ਬੜੀ ਸੋਚਣ ਵਾਲੀ ਗੱਲ ਹੁੰਦੀ ਕਿ ਉਹਦੇ ਦਿਮਾਗ 'ਚ ਕਿੱਦਾਂ ਆਇਆ। ਉਹ ਪੁੱਛਦੇ ਕਿ ਜਿਹੜੀ ਹੋਮੋਪੈਥੀ ਮੈਡੀਸਨ ਹੈ ਉਹਦੀ ਡੇਟ ਹੁੰਦੀ ਹੈ ਕਿ ਐਕਸਪਾਇਰੀ ਡੇਟ ਵਗੈਰਾ? ਹਾਂਜੀ, ਸੋ ਗੱਲ ਇੱਦਾਂ ਭਾਜੀ ਵੀ ਕਾਨੂੰਨ ਅਨੁਸਾਰ ਉੱਤੇ ਡੇਟ ਲਿਖਣੀ ਪੈਂਦੀ ਜਦੋਂ ਮੈਨੂਫੈਕਚਰ ਕਰਦੇ ਦਵਾਈਆਂ ਜਿਹੜੇ ਬਣਾਉਂਦੇ ਆ ਨਾ, ਤੇ ਉਹਨਾਂ ਮੈਨੂਫੈਕਚਰਰਸ ਨੂੰ ਡੇਟ ਉੱਤੇ ਪਾਉਣੀ ਪੈਂਦੀ ਆ। ਤੇ ਨੋਰਮਲੀ ਇਜਾਜ਼ਤ ਗਵਰਨਮੈਂਟ ਵੱਲੋਂ ਆਪਾਂ 5 ਸਾਲ ਦੀ ਡੇਟ ਹੁੰਦੀ ਆ। ਹਾਂਜੀ, 5 ਸਾਲ ਦੀ ਐਕਸਪਾਇਰੀ ਡੇਟ ਹੁੰਦੀ ਹੋਮੋਪੈਥਿਕ ਦਵਾਈ ਦੀ। ਦੈਟਸ ਰਾਈਟ। ਦੈਟਸ ਲੌਂਗ ਇਨਫ, ਹੈ ਨਾ? ਦੈਟਸ ਲੌਂਗ ਇਨਫ। ਪਰ ਅਸੀਂ ਦੇਖਿਆ ਵੀ ਦਵਾਈ ਖਰਾਬ ਨਹੀਂ ਹੁੰਦੀ ਹੈਗੀ, ਕਿਉਂਕਿ ਸਾਡੇ ਕੋਲ ਬਹੁਤ ਚਿਰਾਂ ਦੀਆਂ ਦਵਾਈਆਂ ਕਈ ਪਈਆਂ, ਉਹ ਹਲੇ ਵੀ ਕੰਮ ਕਰ ਰਹੀਆਂ। ਤੇ ਉਹ ਸਿਰਫ ਉਦੋਂ ਖਰਾਬ ਹੋਮਿਓਪੈਥਿਕ ਦਵਾਈ ਹੁੰਦੀ ਹੈ ਜਦੋਂ ਤੁਸੀਂ ਕਿਤੇ ਗਰਮ ਥਾਂ ਤੇ ਉਹਨੂੰ ਰੱਖ ਦਿੰਦੇ ਆ, ਜਾਂ ਉੱਤੇ ਧੁੱਪ ਪੈ ਜਾਂਦੀ ਆ, ਹਾਂ, ਤਾਂ ਖਰਾਬ ਹੁੰਦੀ ਆ। ਜਾਂ ਕਿਤੇ ਬੋਤਲ ਖੁੱਲੀ ਰਹਿ ਜਾਵੇ ਤਾਂ ਖਰਾਬ ਹੋ ਸਕਦੀ ਆ, ਕਿਉਂਕਿ ਉਹਦੇ ਵਿੱਚ ਥੋੜ੍ਹਾ ਜਿਹਾ ਪ੍ਰੀਜ਼ਰਵੇਟਿਵ ਹੁੰਦਾ ਆ, ਉਹਦੇ ਨਾਲ ਖਰਾਬ ਨਹੀਂ ਹੁੰਦੀ ਹੈਗੀ ਨੋਰਮਲੀ। ਤੇ ਜੇ ਟੈਬਲੇਟਸ ਆ
ਤਾਂ ਉਹ ਟੈਬਲੇਟਸ ਜੇ ਭੁਰਨ ਲੱਗ ਪੈਣ ਜਾਂ ਉਹਨਾਂ ਦਾ ਰੰਗ ਬਦਲ ਜਾਣ, ਉਹਦਾ ਮਤਲਬ ਉਹ ਖਰਾਬ ਹੋ ਚੁੱਕੀ ਆ। ਪਰ ਜਿਹੜੀ ਲਿਕੁਇਡ ਆ ਉਹ ਤਕਰੀਬਨ ਉਹਦੇ ਵਿੱਚ ਜੇ ਤਾਂ ਓਰੀਜਨਲ ਪੈਕ ਆ ਹੈ ਨਾ, ਫਿਰ ਉਹ ਖਰਾਬ ਨਹੀਂ ਹੁੰਦੀ ਹੈ, ਕਰਕੇ ਉਹਦੇ ਵਿੱਚ ਪ੍ਰੀਜ਼ਰਵੇਟਿਵ ਪਾਇਆ ਹੁੰਦਾ। ਤੇ ਟੈਬਲੇਟ ਜਦ ਤੱਕ ਉਹਦਾ ਰੰਗ ਨਾ ਬਦਲੇ ਉਹਦਾ ਮਤਲਬ ਚੱਲੀ ਜਾ ਸਕਦੀ ਹੈ। ਹਾਂਜੀ ਦੈਟਸ ਰਾਈਟ, ਉੱਤੇ ਹੀ ਚੱਲ ਸਕਦੀ ਹੈ। ਉਹਦਾ ਟੇਸਟ ਨਾ ਖਰਾਬ ਹੋਇਆ ਹੋਵੇ, ਉਹਦਾ ਰੰਗ ਨਾ ਖਰਾਬ ਹੋਇਆ ਹੋਵੇ, ਤੇ ਉਹ ਭੁਰਮੀ ਨਾ ਹੋਵੇ। ਥੈਂਕ ਯੂ ਸੋ ਮਚ। ਤੁਸੀਂ ਸਵਾਲ ਪੁੱਛਿਆ, ਮੈਂ ਬਹੁਤ ਤੁਹਾਡਾ ਡਾਕਟਰ ਨੂੰ ਪੁੱਛ ਕੇ ਜਵਾਬ ਦੇਤਾ। ਵੈਰੀ ਇੰਟਰਸਟਿੰਗ, ਬੜਾ ਅੱਛਾ ਸਵਾਲ ਸੀਗਾ ਤੁਹਾਡਾ। ਪਲੀਜ਼ ਇੱਦਾਂ ਦੇ ਕਾਲ ਕਰਕੇ ਖੁਦ ਵੀ ਰਿੰਗ ਕਰਕੇ ਪਤਾ ਕਰ ਲਿਆ ਕਰੋ ਤੇ ਅੱਛਾ ਲੱਗਦਾ ਜੀ। ਡਾਕਟਰ ਸਾਹਿਬ ਹਾਂਜੀ, ਸੋ ਖੰਘ ਤੇ ਆਪਾਂ ਕਰ ਰਹੇ ਹਾਂ, ਤੇ ਉਹਦਾ ਜਿੱਦਾਂ ਆਪਾਂ ਕਹਿ ਪਏ ਬੈਕਟੀਰੀਆ ਕਾਜ਼ ਹੋ ਸਕਦਾ, ਵਾਇਰਸ ਹੋ ਸਕਦਾ ਹੈ ਜਦੋਂ ਕੋਲਡ ਫਲੂ ਹੁੰਦਾ ਹੈ, ਤੇ ਬਾਕੀ ਹੋਰ ਕੁਝ ਕਾਜ਼ ਵੀ ਹੁੰਦੇ ਆ ਜਿਹੜੀ ਖੰਘ ਥੋੜੀ ਕਿਤੇ ਨਹੀਂ ਹਟਦੀ, ਤੇ ਉਹਦਾ ਹੋ ਸਕਦਾ ਵੀ ਐਸਥਮਾ ਕਰਕੇ ਵੀ ਹੋ ਸਕਦੀ ਆ, ਕਰਕੇ ਜਦੋਂ ਸਾਹ ਦੀਆਂ ਟਿਊਬਸ ਜਿਹੜੀਆਂ ਉਹ ਘੁੱਟਵੀਆਂ ਹੋ ਜਾਂਦੀਆਂ ਤਾਂ ਵੀ ਉਹਦੇ ਨਾਲ ਖੰਘ ਆ ਸਕਦੀ ਆ। ਤੇ ਕਈ ਵਾਰੀ ਅਸੀਂ ਬੱਚੇ ਦੇਖੀਦੇ ਆ ਵੀ ਉਹ ਕਹਿੰਦੇ ਵੀ ਇਹਦੀ ਖੰਘ ਨਹੀਂ ਹਟਦੀ ਜੀ, ਤੇ ਕਹਿੰਦੇ ਚੈੱਕਅਪ ਵੀ ਕਰਾਇਆ, ਉਹ ਕਹਿੰਦੇ ਸਭ ਕੁਝ ਠੀਕ ਆ ਵੀ ਇਹਨੂੰ ਕੋਈ ਪ੍ਰੋਬਲਮ ਨਹੀਂ ਹੈਗਾ, ਪਰ ਇਹਨੂੰ ਖੰਘ ਨਹੀਂ ਹਟਦੀ ਹੈਗੀ। ਤੇ ਫਿਰ ਅਸੀਂ ਇਹ ਸੋਚਿਆ ਵੀ ਇਹਦਾ ਮਤਲਬ ਵੀ ਉਹਨੂੰ ਮਾਈਲਡ ਐਸਥਮਾ ਥੋੜ੍ਹਾ ਜਿਹਾ ਹੈਗਾ ਆ, ਥੋੜ੍ਹੀ ਜਿਹੀ ਉਹਦੀਆਂ ਸਾਹ ਦੀਆਂ ਨਾੜੀਆਂ ਜਿਹੜੀਆਂ ਉਹ ਘੁੱਟਵੀਆਂ ਹੈਗੀਆਂ, ਇਸ ਕਰਕੇ ਉਹਨੂੰ ਖੰਘ ਆ ਰਹੀ ਆ। ਤੇ ਫਿਰ ਜਦੋਂ ਅਸੀਂ ਇਸ ਬੇਸਿਸ ਤੇ ਉਹਨੂੰ ਟ੍ਰੀਟਮੈਂਟ ਕਰਦੇ ਆ ਤਾਂ ਉਹ ਬੱਚੇ ਦੀ ਖੰਘ ਹਟ ਜਾਂਦੀ ਆ। ਹਾਂਜੀ, ਸੋ ਇੱਕ ਐਲਰਜਿਕ ਐਸਥਮਾ ਹੈਗਾ ਆ। ਹਾਂਜੀ, ਕੋਈ ਨਾ ਕੋਈ ਚੀਜ਼ ਤੋਂ ਉਹਨੂੰ ਐਲਰਜੀ ਹੋ ਜਾਂਦੀ ਆ। ਤੇ ਜਿੱਦਾਂ ਹੁਣ ਹੇ ਫੀਵਰ ਸੀਜ਼ਨ ਸ਼ੁਰੂ ਹੋਇਆ ਇਸ ਵੇਲੇ, ਤੇ ਪੋਲਨ ਤੋਂ ਐਲਰਜਿਕ ਹੋ ਜਾਂਦੇ ਲੋਕੀ, ਤੇ ਉਹਨਾਂ ਨੂੰ ਇਸ ਕਰਕੇ ਵੀ ਖੰਘ ਆਉਂਦੀ ਰਹਿੰਦੀ ਸਮਰ ਟਾਈਮ। ਹਾਂਜੀ, ਸੋ ਕਈ ਕਾਜ਼ਸ ਇੱਦਾਂ ਹੋ ਸਕਦੇ ਆ, ਪਰ ਖੰਘ ਜਿਹੜੀ ਆ ਉਹ 3 ਹਫ਼ਤੇ ਤੋਂ ਵੱਧ ਨਹੀਂ ਹੋਣੀ ਚਾਹੀਦੀ। ਨਹੀਂ ਹੋਣੀ ਚਾਹੀਦੀ ਨਾ। ਦੈਟਸ ਰਾਈਟ। ਨੋਰਮਲੀ ਜਿਹੜੀ ਆਰਡੀਨਰੀ ਕਾਫ ਆ ਉਹ ਵਿਦਿਨ 3 ਵੀਕਸ ਖਤਮ ਹੋ ਜਾਂਦੀ ਆ। ਹਾਂਜੀ, ਸੋ ਜੇ ਤਾਂ ਲੰਬੇ ਟਾਈਮ ਚੱਲਦੀ ਰਹੇ 3-4 ਹਫ਼ਤੇ ਤੋਂ ਵੱਧ। ਜਦੋਂ ਤੁਸੀਂ ਕਫ ਦੀ ਗੱਲ ਕਰਦੇ ਮੈਨੂੰ ਯਾਦ, ਤੁਹਾਨੂੰ ਪਤਾ ਨਾ ਉਦੋਂ ਜਨਵਰੀ ਚ ਅਰਲੀ ਫਰੈਂਡ ਨੂੰ ਹੋਈ ਸੀ, ਹਾਂਜੀ ਹਾਂਜੀ 2-3 ਮਹੀਨੇ ਰਹੀ ਸੀ ਉਹਨੂੰ ਕਫ। ਦੈਟਸ ਰਾਈਟ। ਉਹਨੇ ਹਰ ਤਰ੍ਹਾਂ ਦੀ ਕਫ ਮਿਕਸਚਰ ਟਰਾਈ ਕੀਤੀ, ਡਰਾਈ ਕਫ, ਚੈਸਟੀ ਕਫ ਦੀ, ਤੇ ਕੋਈ ਲੋਸੇਜਸ ਵਗੈਰਾ ਖਾਈ ਗਿਆ, ਕੋਈ ਫਰਕ ਨਹੀਂ ਪਿਆ। ਕੋਈ ਲੋਕੀ ਕਹਿੰਦਾ ਸੀ ਇਹ ਕਰ ਉਹ ਕਰ, ਨੂਨ ਦੇ ਗਾਗਰ, ਉਹ ਜਿਹੜੀ ਤੁਸੀਂ ਦਵਾ ਦਿੱਤੇ ਨਾ ਉਹਨੂੰ 2-3 ਦਿਨਾਂ 'ਚ ਫਰਕ ਪੈਣਾ ਸ਼ੁਰੂ ਹੋ ਗਿਆ ਸੀ। ਯਾ ਦੈਟਸ ਰਾਈਟ। ਹਾਂ, ਇਹ ਜਿਹੜੇ ਹੁਣ ਕਾਫ ਮਿਕਸਚਰ ਆਮ ਮਿਲਦੇ ਆ ਫਾਰਮੇਸੀ 'ਚੋਂ, ਉਹਨਾਂ ਵਿੱਚ ਕੋਈ ਖਾਸ ਗੁੱਡ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ। ਤੇ ਇੱਦਾਂ ਇੱਕ ਹੁੰਦਾ ਹੈ ਗੁਆਫਨੀਸਿਨ, ਉਹਨੂੰ ਕਹਿੰਦੇ, ਉਹ ਐਕਸਪੈਕਟਰੈਂਟ ਹੁੰਦਾ ਹੈ, ਜੇ ਰੇਸ਼ਾ ਬਣੀ ਹੋਵੇ ਉਹ ਰੇਸ਼ਾ ਨੂੰ ਥੋੜ੍ਹੀ ਜਿਹੀ ਪਤਲੀ ਕਰਕੇ ਬਾਹਰ ਕੱਢ ਦਿੰਦਾ ਹੈ। ਤੇ ਇੱਕ ਡੈਕਸਟਰੋਮੈਥੋਫੈਨ ਹੁੰਦਾ, ਉਹ ਡਰਾਈ ਕਾਫ ਲਈ ਹੁੰਦਾ ਹੈ, ਉਹ ਕਾਫ ਨੂੰ ਸਪਰੈਸ ਕਰਦਾ ਹੈ। ਹਾਂਜੀ, ਜਾਂ ਫਿਰ ਕੋਡੀਨ ਲਿੰਕਟਸ ਹੁੰਦੀ ਆ। ਕੋਡੀਨ ਲਿੰਕਟਸ ਉਹ ਫੀਮ ਤੋਂ ਬਣੀ ਹੁੰਦੀ ਆ। ਹਾਂਜੀ, ਉਹ ਕਾਫ ਨੂੰ ਸਪਰੈਸ ਕਰਦੀ ਆ, ਤੇ ਪਰ ਉਹਦੇ ਨਾਲ ਕੌਨਸਟੀਪੇਸ਼ਨ ਹੋ ਜਾਂਦੀ ਹੈ ਜੇ ਤੁਸੀਂ ਜ਼ਿਆਦਾ ਚਿਰ ਲਓ। ਹਾਂਜੀ, ਸੋ ਬੜੀਆਂ ਇਫੈਕਟਿਵ ਨਹੀਂ ਹੈਗੀਆਂ ਜਿਹੜੀਆਂ ਕਾਫ ਮਿਕਸਚਰਸ ਆ। ਤੇ ਅੱਜ ਕੱਲ੍ਹ ਤਾਂ NHS ਤੇ ਵੀ ਕਾਫ ਮਿਕਸਚਰ ਬਹੁਤ ਘੱਟ ਦਿੰਦੇ ਆ। ਬਿਲਕੁਲ। ਹਾਂਜੀ, ਕਿਉਂਕਿ 20 ਸਾਲ ਪਹਿਲਾਂ ਮੈਨੂੰ ਪਤਾ ਹੈ ਵੀ ਹਰੇਕ ਤਰ੍ਹਾਂ ਦੀ ਕਾਫ ਮਿਕਸਚਰ GPs ਲਿਖ ਕੇ ਦਿੰਦੇ ਰਹਿੰਦੇ ਸੀ। ਤੇ ਫਿਰ ਹੁਣ ਡਿਸਾਈਡ ਕੀਤਾ ਵੀ ਇਹ ਇਨਇਫੈਕਟਿਵ ਆ, ਉਹ NHS ਲਈ ਪੈਸੇ ਖਰਾਬ ਕਰਨ ਦੀ ਗੱਲ ਆ, ਤੇ ਹੁਣ ਕਾਫ ਮਿਕਸਚਰ ਨੂੰ ਬੰਦ ਕਰ ਦਿੱਤਾ। ਡਾਕਟਰ ਸਾਹਿਬ ਤੁਸੀਂ ਕਾਫੀ ਦੱਸਿਆ ਕਿ ਕਿਉਂ ਕਫ ਹੁੰਦੀ ਹੈ, ਪਰ ਕਈ ਦਫਾ ਕਫ ਬੰਦਿਆਂ ਦੇ ਨਾ ਇਰੀਟੇਸ਼ਨ ਰਹਿੰਦੀ ਹੈ ਥਰੋਟ ਦੇ ਵਿੱਚ। ਹਾਂਜੀ ਹਾਂਜੀ, ਤੇ ਉਹ ਬੇਸ਼ੱਕ ਰਹਿੰਦੀ ਹੈ ਸਾਲੋ ਸਾਲ, ਮਹੀਨੇ ਦੇ ਮਹੀਨੇ। ਹਾਂਜੀ, ਬੇਸ਼ੱਕ ਕਫ ਨਾ ਵੇਲੇ ਇਰੀਟੇਸ਼ਨ ਥੋੜਾ ਜਿਹਾ ਏਦਾਂ ਗਲਾ ਸਾਫ਼ ਕਰਦੇ ਰਹਿੰਦੇ ਨੇ, ਹਾਂਜੀ ਉਹ ਫਿਰ ਆਦਤ ਹੀ ਪੈ ਜਾਂਦੀ। ਉਹ ਕਿਉਂ ਏਦਾਂ ਕਿਉਂ ਹੁੰਦਾ? ਉਹ ਬਹੁਤ ਗੁੱਡ ਕੁਐਸਚਨ ਹੈ ਭਾਜੀ ਇਹ ਐਕਚੁਅਲੀ। ਤੇ ਉਹ ਏਦਾਂ ਭਾਜੀ ਪ੍ਰੋਬਲਮ ਹੈਗਾ, ਉਹਨਾਂ ਦੇ ਗਲੇ ਵਿੱਚ ਰੇਸ਼ਾ ਡਿੱਗਦੀ ਰਹਿੰਦੀ ਆ, ਕਰਕੇ ਉਹ ਸਾਈਨਸ ਪ੍ਰੋਬਲਮ ਹੁੰਦਾ ਉਹਨਾਂ ਨੂੰ ਅੱਛਾ, ਐਕਚੁਅਲੀ। ਸਾਈਨਸ ਪ੍ਰੋਬਲਮ। ਹਾਂ, ਤੇ ਉਹ ਸਾਈਨਸ ਥੋੜ੍ਹੀ ਜਿਹੀ ਮਿਊਕਸ ਪ੍ਰੋਡਿਊਸ ਕਰਦੇ ਨਾ, ਤੇ ਉਹ ਮਿਊਕਸ ਪਿਛਲੇ ਪਾਸੇ ਗਲੇ ਦੇ ਹੈ ਨਾ, ਉਹ ਹੌਲੀ ਹੌਲੀ ਥੱਲੇ ਗਲੇ 'ਚ ਡਿੱਗਦਾ ਰਹਿੰਦਾ ਹੈ, ਤੇ ਉਹਨਾਂ ਫਿਰ ਇਰੀਟੇਸ਼ਨ ਹੁੰਦੀ ਰਹਿੰਦੀ ਗਲੇ ਵਿੱਚ। ਉਹਦੇ ਨਾਲ ਵੀ ਖੰਘ ਕਈਆਂ ਨੂੰ ਆਉਂਦੀ ਰਹਿੰਦੀ ਆ। ਹਾਂਜੀ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਸਾਡੇ ਗਲੇ ਵਿੱਚ ਡਿੱਗ ਰਹੀ ਰੇਸ਼ਾ, ਪਰ ਉਹ ਗਲੇ ਦਾ ਇਲਾਜ ਕਰੀ ਜਾਂਦੇ, ਉਹ ਠੀਕ ਨਹੀਂ ਹੁੰਦਾ। ਹਾਂਜੀ, ਉਹਨਾਂ ਖੰਘ ਆਉਂਦੀ ਰਹਿੰਦੀ ਆ। ਸੋ ਦੈਟਸ ਵਨ ਆਫ ਦ ਕਾਜ਼ਸ ਆਫ ਕਾਫ। ਤੇ ਇਹਦਾ ਇਲਾਜ ਕੀ? ਇਹਦਾ ਇਲਾਜ ਪੇ ਸਾਈਨਸ ਨੂੰ ਟ੍ਰੀਟ ਕਰਨਾ ਪੈਂਦਾ ਹੈ। ਸਾਈਨਸ ਨੂੰ? ਹਾਂਜੀ, ਕੀ ਬਾਤ ਹੈ, ਕੀ ਬਾਤ ਹੈ। ਸੋ ਅਨਯੂਜ਼ੂਅਲ ਜਿਹਾ ਕਾਜ਼ ਹੈਗਾ। ਤੇ ਇਹ ਇੱਕ ਹੈਗਾ ਵੀ ਉਹਨਾਂ ਦੇ ਗਲੇ ਵਿੱਚ ਇਰੀਟੇਸ਼ਨ ਹੁੰਦੀ ਆ ਐਸਿਡ ਰੀਫਲਕਸ ਕਰਕੇ। ਜੇ ਆਪਾਂ ਸਟਮਕ ਦਾ ਪ੍ਰੋਗਰਾਮ ਕੀਤਾ ਸੀ ਨਾ, ਵੀ ਉਹ ਕਈ ਵਾਰੀ ਜਿਹੜਾ ਵਾਲਵ ਆ ਨਾ ਸਟਮਕ ਦਾ, ਉਹ ਰਿਲੈਕਸ ਹੋ ਜਾਂਦਾ ਹੈ, ਤਾਂ ਉਹ ਫਿਰ ਜਿਹੜੇ ਕੰਟੈਂਟਸ ਸਟਮਕ ਦੇ ਉੱਤੇ ਨੂੰ ਵਾਪਸ ਆਉਂਦੇ ਰਹਿੰਦੇ ਆ ਐਸਿਡ। ਤੇ ਕਈਆਂ ਨੂੰ ਤਾਂ ਪਤਾ ਲੱਗ ਜਾਂਦਾ, ਕਰਕੇ ਉਹਨਾਂ ਦੀ ਜਲਨ ਹੁੰਦੀ ਆ। ਕਈਆਂ ਨੂੰ ਨਹੀਂ ਪਤਾ ਲੱਗਦਾ, ਉਹਨੂੰ ਸਾਇਲੈਂਟ ਰੀਫਲਕਸ ਕਹਿੰਦੇ ਆ। ਤੇ ਉਹ ਗਲੇ ਵਿੱਚ ਲੱਗਦਾ ਕਿ ਫਿਰ ਉਹਨਾਂ ਦੀ ਇਰੀਟੇਸ਼ਨ ਹੁੰਦੀ, ਉਹਦੇ ਨਾਲ ਵੀ ਖੰਘ ਆਉਂਦੀ ਰਹਿੰਦੀ ਆ। ਡਾਕਟਰ ਇਹ ਕਈ ਦਫਾ ਬੰਦੇ ਨਾ ਪਤਾ ਨਹੀਂ ਹੁਣ ਨਾਲੀਆਂ ਤੰਗ ਹੋ ਜਾਂਦੀਆਂ,
ਕਈ ਲੋਕਾਂ ਦੀ ਬੜੀ ਬਹੁਤ ਦਫਾ ਕਾਫੀ ਉਹਨਾਂ ਨੂੰ ਬੁਰਕੀ ਨਾ ਰੁਕ ਜਾਂਦੀ ਹੈ, ਸਟਕ ਹੋ ਜਾਂਦੀ ਹੈ ਤੇ ਉਹਦੇ ਨਾਲ ਫਿਰ ਨੈਚੁਰਲੀ ਉਹ ਵੀ ਡੇਂਜਰ ਹੈ ਤੇ ਹੱਥੋਂ ਆ ਜਾਂਦਾ ਹੈ ਤੇ ਉਹ ਇਦਾਂ ਕਿਉਂ ਹੁੰਦਾ, ਵਾਈ ਡਸ ਦੈਟ ਹੈਪਨ? ਹਾਂਜੀ, ਉਹ ਰੇਸ਼ਾ ਕਈ ਵਾਰੀ ਇੰਨੀ ਗਾੜੀ ਬਣ ਜਾਂਦੀ ਹੈ, ਉਹ ਸਟਕ ਹੋ ਜਾਂਦੀ ਹੈ ਨਾ, ਅੱਛਾ ਤੇ ਉਹ ਅੱਛਾ ਲੂਸਨ ਅਪ ਨਹੀਂ ਹੁੰਦੀ ਹੈਗੀ। ਸੋ ਉਹਨਾਂ ਨੂੰ ਜ਼ਿਆਦਾ ਤਕਲੀਫ ਹੁੰਦੀ ਲੋਕਾਂ ਨੂੰ, ਤੇ ਖਾਸ ਕਰਕੇ ਜਿਹੜੇ ਸਮੋਕਰਸ ਹੈ ਨਾ, ਸਮੋਕ ਕਰਦੇ ਆ, ਉਹਨਾਂ ਦੇ ਅੰਦਰ ਰੇਸ਼ਾ ਬਹੁਤ ਬਣਦੀ ਆ, ਕਰਕੇ ਉਹ ਜਿਹੜਾ ਧੂੰਆਂ ਆ ਇਹ ਇਰੀਟੈਂਟ ਆ, ਹੈ ਨਾ, ਤੇ ਫੇਫੜੇ ਨੂੰ ਉਹ ਇਰੀਟੇਸ਼ਨ ਕਰਕੇ ਉਹ ਫਿਰ ਮਿਊਕਸ ਪ੍ਰੋਡਿਊਸ ਕਰਨ ਲੱਗ ਪੈਂਦੇ ਆ, ਤੇ ਉਹ ਰੇਸ਼ਾ ਫਿਰ ਕਈ ਵਾਰੀ ਗਾੜੀ ਬਣ ਜਾਂਦੀ ਆ ਤੇ ਉਹ ਸ਼ਿਫਟ ਨਹੀਂ ਹੁੰਦੀ। ਹਾਂਜੀ, ਫਿਰ ਉਹਦੇ ਨਾਲ ਉੱਥੇ ਵੀ ਆ ਸਕਦਾ ਹੈ। ਤੇ ਬਾਕੀ ਹੋਰ ਖਾਸ ਕਰਕੇ ਕੇਅਰਫੁਲ ਹੋਣਾ ਪੈਂਦਾ ਹੈ, ਡੇਂਜਰ ਸਾਈਨ ਵੀ ਹੁੰਦੇ ਕਈ, ਵੀ ਜਿਹੜੀ ਖੰਘ ਨਹੀਂ ਹਟਦੀ ਹੈਗੀ ਤੇ ਉਹਦਾ ਟੈਂਪਰੇਚਰ ਮਰੀਜ਼ ਨੂੰ ਹੋਈ ਜਾਣਾ, ਵਾਰ-ਵਾਰ ਹਾਈ ਟੈਂਪਰੇਚਰ ਹੋਈ ਜਾਣਾ, ਹਾਂਜੀ, ਜਾਂ ਕਿ ਜਦੋਂ ਉਹਨੇ ਕੌਫ ਕਰਨਾ ਵਿੱਚੋਂ ਬਲੱਡ ਨਿਕਲਣਾ। ਸੋ ਇੱਦਾਂ ਦੇ ਡੇਂਜਰ ਸਾਈਨਸ ਹੁੰਦੇ ਆ, ਤੇ ਉੱਥੇ ਬਚਣਾ ਪੈਂਦਾ ਵੀ ਕੋਈ ਸੀਰੀਅਸ ਗੱਲ ਤਾਂ ਨਹੀਂ ਹੈਗੀ, ਹੈ ਨਾ। ਤੇ ਜੇ ਉਹ ਵਾਰ-ਵਾਰ ਟੈਂਪਰੇਚਰ ਹੋਈ ਜਾਂਦਾ, ਇਹਦਾ ਮਤਲਬ ਹੋ ਸਕਦਾ ਵੀ ਤੁਹਾਨੂੰ ਨਿਮੋਨੀਆ ਵੀ ਹੋ ਸਕਦਾ, ਹੈ ਨਾ। ਤੇ ਨਿਮੋਨੀਆ ਤੁਹਾਨੂੰ ਪਤਾ ਇਹ ਬੜਾ ਖਤਰਨਾਕ ਚੀਜ਼ ਆ, ਤੇ ਇਹਦੀ ਇਮੀਡੀਏਟ ਟਰੀਟਮੈਂਟ ਚਾਹੀਦੀ ਆ ਵਿਦ ਐਂਟੀਬਾਇਓਟਿਕਸ। ਹਾਂਜੀ, ਤੇ ਇੱਦਾਂ ਦੇ ਯੂ ਹੈਵ ਟੂ ਬੀ ਕੇਅਰਫੁਲ ਵੀ ਜਿਹੜੀ ਖੰਘ ਨਹੀਂ ਹਟਦੀ ਹੈਗੀ, ਹਰੇਕ ਨੂੰ ਚੈੱਕ ਕਰਾਉਣਾ ਚਾਹੀਦਾ ਜੇ 3-4 ਹਫ਼ਤੇ ਲੰਘ ਜਾਂਦੇ ਆ, ਵੀ ਹੋਰ ਕੋਈ ਵਜ੍ਹਾ ਵੀ ਹੋ ਸਕਦੀ ਸੀਰੀਅਸ। ਹਾਂਜੀ, ਤੇ ਬੜੇ ਰੇਅਰ ਕੇਸ ਹੁੰਦੇ ਇੱਦਾਂ ਦੇ, ਪਰ ਉਹ ਫਿਰ ਵੀ ਤੁਹਾਨੂੰ ਕੇਅਰਫੁਲ ਹੋਣਾ ਪੈਂਦਾ, ਕਿਸੇ ਲੰਗਸ ਵਿੱਚ ਟਿਊਮਰ ਹੋ ਜਾਂਦਾ ਆ, ਹਾਂਜੀ, ਤੇ ਇੱਦਾਂ ਦੇ ਜਾਂ ਕੋਈ ਸੀਰੀਅਸ ਇਨਫੈਕਸ਼ਨ ਹੋ ਜਾਂਦਾ। ਤੇ ਬਾਕੀ ਹੈਗਾ ਵੀ ਤੁਹਾਨੂੰ ਕੇਅਰਫੁਲ ਹੋਣਾ ਪੈਂਦਾ ਹੈ ਵੀ ਤੁਸੀਂ ਇੰਨਾ ਡਰਨਾ ਵੀ ਨਹੀਂ ਗਾ, ਹਾਂਜੀ, ਕਿਉਂਕਿ ਲੋਕ ਐਵੇਂ ਡਰਨ ਲੱਗ ਪੈਂਦੇ, ਕਈਆਂ ਨੂੰ ਹੈ ਨਾ ਡਰ ਪੈ ਜਾਂਦਾ ਵੀ ਸਾਡੇ ਪਤਾ ਨਹੀਂ ਕੀ ਹੋ ਗਿਆ, ਤੇ ਉਹਦੇ ਨਾਲ ਫਿਰ ਤੁਹਾਡੀ ਹੋਰ ਸਿਹਤ ਖਰਾਬ ਹੋ ਸਕਦੀ ਆ। ਪਰ ਸੈਂਸੀਬਲ ਥਿੰਗ ਇਜ਼ ਵੀ ਜੇ ਉਹ ਤੁਹਾਡੀ ਬਿਮਾਰੀ ਨਹੀਂ ਹਟਦੀ ਹੈਗੀ, ਉਹਦਾ ਚੈੱਕਅਪ ਕਰਾ ਲਓ, ਹਾਂਜੀ, ਤੇ ਚੈੱਕਅਪ ਕਰਾਉਣ 'ਚ ਕੋਈ ਹਰਜ ਨਹੀਂ ਗਾ। ਡਾਕਟਰ ਸਾਹਿਬ, ਹੁਣ ਜਿਹੜੀ ਡਰਾਈ ਕਫ ਹੈਗੀ ਹੈ, ਇੱਕ ਚੈਸਟ ਕਫ ਹੈਗੀ ਹੈ, ਡਰਾਈ ਕਫ ਇਜ਼ ਨਾਟ ਦੈਟ ਡੇਂਜਰਸ ਕਿ ਜਿੰਨੀ ਚੈਸਟ ਕਫ ਹੁੰਦੀ ਹੈ, ਕਿ ਦੋਨੇ ਹੀ ਡੇਂਜਰ ਹੁੰਦੀਆਂ ਨੇ? ਇਹ ਡੇਂਜਰ ਨਹੀਂ ਭਾਜੀ, ਇੱਦਾਂ ਵੀ ਇਟਸ ਕੈਨ ਬੀ ਐਗਜ਼ੌਸਟਿੰਗ, ਹੈ ਨਾ। ਬੰਦੇ ਨੂੰ ਜਿਹੜੀ ਖੰਘ ਆਈ ਜਾਂਦੀ ਆ, ਉਹ ਟਾਇਰਡ ਹੋ ਜਾਂਦਾ ਹੈ, ਖੰਘ ਕੇ ਛਾਤੀ ਵੀ ਦੁਖਣ ਲੱਗ ਪੈਂਦੀ ਆ, ਹਾਂਜੀ। ਸੋ ਇਹ ਤੁਹਾਡੇ ਜਿਹੜੀਆਂ ਪਸਲੀਆਂ ਆ, ਇਹਨਾਂ ਦੇ ਵਿਚਾਲੇ ਮਸਲਸ ਹੁੰਦੇ ਆ, ਤਾਂ ਉਹ ਸਟ੍ਰੇਨ ਹੋ ਜਾਂਦੇ ਕਈ ਵਾਰੀ, ਤੇ ਤੁਸੀਂ ਥੱਕ ਜਾਂਦੇ, ਖੰਘ ਕੇ ਵੀ ਥੱਕ ਸਕਦੇ ਆ। ਭਾਜੀ ਬਹੁਤ ਬੁਰੀ, ਮੇਰਾ ਕੋਈ ਹੈ ਜਾਣ ਪਛਾਣ ਵਾਲਾ, ਹਾਂਜੀ, ਬਹੁਤ ਬੁਰੀ, ਉਹਦੇ ਇਨਹੇਲਰ ਰੱਖਿਆ, ਫਿਰ ਉਹ ਲੈਣਾ ਪੈਂਦਾ ਉਹਨੂੰ। ਹਾਂਜੀ, ਉਹਦਾ ਫਰਕ ਪੈਂਦਾ ਹੈ। ਯਾ, ਸੋ ਕੋਈ ਨਾ ਕੋਈ ਹਿੱਲਾ ਤਾਂ ਚਾਹੀਦਾ ਹੀ ਆ, ਕਰਕੇ ਜਿਹੜੀ ਐਗਜ਼ੌਸਟਿੰਗ ਕਾਫ ਆ ਨਾ, ਤੇ ਉਹਨਾਂ ਬਸ ਕਰਾਉਣ ਦੀ ਬੰਦੇ ਦੀ। ਸੋ ਇਹਦਾ ਟਰੀਟਮੈਂਟ ਕਰਾਉਣਾ ਚਾਹੀਦਾ ਹੈ। ਤੇ ਅਸੀਂ ਕਈ ਕੇਸ ਇੱਦਾਂ ਠੀਕ ਕੀਤੇ, ਬਹੁਤ ਪੁਰਾਣੇ ਕੇਸ, ਜਿੱਦਾਂ ਤੁਸੀਂ ਦੱਸਿਆ ਸੀ ਤੁਹਾਡੇ ਫਰੈਂਡ ਨੂੰ ਹੋਰ ਕੋਈ ਦਵਾਈ ਨਾਲ ਫਰਕ ਨਹੀਂ ਸੀ ਪੈਂਦਾ, ਹੈ ਨਾ, ਇੱਦਾਂ ਹੀ ਉਹਨੇ ਵੀ ਚੈੱਕਅਪ ਵੀ ਕਰਾਇਆ, ਉਹਨਾਂ ਦਾ ਕੋਈ ਖਾਸ ਰੀਜ਼ਨ ਨਹੀਂ ਸੀ ਨਿਕਲਦਾ, ਪਰ ਇੱਥੇ ਫਿਰ ਵੀ ਹੋਮਿਓਪੈਥਿਕ ਦਵਾਈ ਕਈ ਵਾਰੀ ਕਾਮਯਾਬ ਹੋ ਜਾਂਦੀ ਹੈ, ਤੇ ਜ਼ਰੂਰੀ ਨਹੀਂ ਹੈਗਾ ਵੀ ਉਹਦਾ ਕੋਈ ਕੋਜ਼ ਹੋਵੇ। ਤੇ ਇੱਦਾਂ ਦਾ ਇੱਕ ਕੇਸ ਸਾਡੇ ਕੋਲ ਆਇਆ ਸੀ, ਲੇਡੀ ਦਾ, ਗੋਰੀ ਦਾ, ਤੇ ਉਹਦੇ ਜੀਪੀ ਨੇ ਰਿਫਰ ਕੀਤਾ ਸੀ, ਉਹਦੇ ਲੱਤਾਂ ਵਿੱਚ ਪੇਨ ਹੋ ਰਿਹਾ ਸੀ, ਤੇ ਉਹਨੇ ਟੈਸਟ ਕੀਤੇ ਸਾਰੇ, ਕੁਛ ਨਹੀਂ ਲੱਭਿਆ। ਤੇ ਉਹ ਫਿਰ ਜਦ ਸਿੰਪਟਮ ਉਹਦੇ ਲਏ ਅਸੀਂ, ਉਹ ਕਹਿੰਦੀ ਵੀ ਜਦੋਂ ਮੈਂ ਨੱਪਦੀ ਹਾਂ ਜਾਂ ਮਸਾਜ ਕਰਦੀ ਹਾਂ ਲੱਤ ਨੂੰ, ਤਾਂ ਉਹ ਪੇਨ ਥੋੜ੍ਹਾ ਜਿਹਾ ਘਟ ਜਾਂਦਾ ਆ, ਜਾਂ ਮੈਂ ਸੇਕ ਦਿੰਦੀ ਲੱਤਾਂ ਨੂੰ ਤਾਂ ਪੇਨ ਘਟ ਜਾਂਦਾ। ਸੋ ਉਹਦਾ ਕੋਜ਼ ਤਾਂ ਪਤਾ ਨਹੀਂ ਸੀਗਾ, ਕਰਕੇ ਕੋਈ ਟੈਸਟ ਉਹਦਾ ਪੋਜ਼ੀਟਿਵ ਆਇਆ ਨਹੀਂ ਸੀਗਾ, ਬਸ ਉਹ ਸਿੰਪਟਮ 'ਤੇ ਬੇਸ ਕਰਕੇ ਦਵਾਈ ਦੇ ਦਿੱਤੀ, ਹੋਮਿਓਪੈਥਿਕ ਦਵਾਈ, ਉਹਦੇ ਨਾਲ ਠੀਕ ਹੋ ਗਈ ਵਿਚਾਰੀ। ਯਾ, ਆਫਟਰ ਸਫਰਿੰਗ ਫॉर ਮੈਨੀ ਈਅਰਸ, ਹਾਂਜੀ, ਤੇ ਉਹ ਠੀਕ ਹੋ ਗਈ। ਸੋ ਇਹ ਹੋਮਿਓਪੈਥੀ ਦਾ ਚਮਤਕਾਰ ਹੈ। ਡਾਕਟਰ, ਜਿਹੜੀ ਹੁਣ ਕਫ ਦੀ ਗੱਲ ਬੜੀ ਇੰਟਰਸਟਿੰਗ ਹੈਗੀ ਹੈ, ਜੇ ਮੈਂ ਕੈਟੇਗਰਾਈਜ਼ ਕਰਾਂ ਏਜ ਦੇ ਮੁਤਾਬਿਕ, ਛੋਟੇ ਬੱਚਿਆਂ ਨੂੰ ਬੜੀ ਦੀ ਸ਼ਿਕਾਇਤ ਰਹਿੰਦੀ ਹੈ, ਤਕਰੀਬਨ 8, 10, 12 ਸਾਲ ਤੱਕ ਉਹਨਾਂ ਨੂੰ ਰਹਿੰਦੀ ਹੈ। ਫਿਰ ਜਦੋਂ ਤੁਸੀਂ ਅਡਲਟ ਹੋ ਜਾਂਦੇ ਹੋ, ਥੋੜਾ ਟੀਨੇਜ ਤੋਂ ਬਾਅਦ 25, 30 ਸਾਲ, ਫਿਰ ਇੰਨੀ ਸ਼ਿਕਾਇਤ ਨਹੀਂ ਹੁੰਦੀ। ਫਿਰ ਤੁਸੀਂ ਜਦੋਂ ਓਲਡ ਏਜ ਚਲੇ ਜਾਂਦੇ ਹੋ, ਜ਼ਿਆਦਾ 40, 50 ਦੇ ਉੱਪਰ ਫਿਰ ਆ ਜਾਂਦੇ ਹੋ। ਇਹ ਕਿਉਂ ਇੱਦਾਂ ਫਰਕ ਕਿਉਂ ਪੈਂਦਾ ਹੈ? ਸੋ ਛੋਟੀ ਉਮਰ 'ਚ, ਬਚਪਨ ਵਿੱਚ ਇੱਦਾਂ ਵੀ ਤੁਹਾਡਾ ਜਿਹੜੀ ਬਾਡੀ ਆ, ਹੈ ਨਾ, ਉਹ ਇਮਿਊਨ ਸਿਸਟਮ ਤੁਹਾਡਾ ਡਿਵੈਲਪ ਹੋ ਰਿਹਾ, ਤੇ ਉਹ ਫਿਰ ਹੋਰ ਵਾਇਰਸ ਆਉਂਦੇ ਆ, ਡਿਫਰੈਂਟ ਬੈਕਟੀਰੀਆ ਆਉਂਦੇ ਆ, ਹਾਂਜੀ, ਤੇ ਉਹ ਇਨਫੈਕਸ਼ਨ ਹੋਏ ਰਹਿੰਦੇ ਆ ਬਚਪਨ ਵਿੱਚ। ਤੇ ਇਸ ਕਰਕੇ ਵੀ ਤੁਹਾਡਾ ਇਮਿਊਨ ਸਿਸਟਮ ਜਿਹੜਾ ਉਹ ਸਟਰੋਂਗ ਹੁੰਦਾ ਆ, ਹਾਂਜੀ। ਜਦੋਂ ਕਿਸੇ ਨਾਲ ਮੁਕਾਬਲਾ ਕਰਦਾ ਬੈਕਟੀਰੀਆ ਨਾਲ ਜਾਂ ਵਾਇਰਸ ਦੇ ਨਾਲ, ਉਹ ਇਮਿਊਨ ਸਿਸਟਮ ਹੋਰ ਚੁਸਤ ਹੋ ਜਾਂਦਾ ਆ, ਹੋਰ ਸਟਰੋਂਗ ਹੋ ਜਾਂਦਾ ਹੈ, ਹਾਂਜੀ। ਸੋ ਹੌਲੀ ਹੌਲੀ ਉਹ ਸਟਰੋਂਗ ਹੋ ਜਾਂਦਾ। ਫਿਰ ਜਦ ਤੁਸੀਂ ਐਡਲਟ ਹੋ ਜਾਂਦੇ ਆ, ਫਿਰ ਬੈਕਟੀਰੀਆ ਆਉਂਦਾ, ਕੋਈ ਵਾਇਰਸ ਹੁੰਦਾ ਹੈ, ਅਤੇ ਤੁਹਾਡਾ ਇਮਿਊਨ ਸਿਸਟਮ ਪਹਿਲਾਂ ਹੀ ਉਹਨੂੰ, ਹੈ ਨਾ, ਪਕੜ ਲੈਂਦਾ ਹੈ। ਸੋ ਸਟਰੋਂਗ ਹੁੰਦਾ ਹੋਇਆ। ਅਤੇ ਜਦੋਂ ਤੁਸੀਂ ਸਿਆਣੇ ਹੋ ਜਾਂਦੇ ਆ,
ਫਿਰ ਤੁਹਾਡੀ ਵਾਈਟੈਲਿਟੀ ਥੋੜੀ ਜਿਹੀ ਘਟਣ ਲੱਗ ਪੈਂਦੀ ਆ ਹਾਂਜੀ ਤੁਹਾਡੀ ਜਿਹੜੀ ਜੀਵਨ ਸ਼ਕਤੀ ਆ ਉਹ ਘਟਣ ਲੱਗ ਪੈਂਦੀ ਹੈ એનર્ਜੀ ਤੇ ਫਿਰ ਤੁਹਾਡਾ ਇਮਿਊਨ ਸਿਸਟਮ ਫਿਰ ਕਮਜ਼ੋਰ ਹੋਣ ਲੱਗ ਪੈਂਦਾ ਇਸ ਕਰਕੇ ਫਿਰ ਤੁਹਾਨੂੰ ਈਜ਼ੀਲੀ ਦੁਬਾਰਾ ਇਨਫੈਕਸ਼ਨ ਹੋ ਜਾਂਦੇ ਆ ਤੇ ਬਾਕੀ ਹੋਰ ਪੋਲੂਸ਼ਨ ਦੀ ਗੱਲ ਵੀ ਬਹੁਤ ਹੈ ਨਾ ਜਿੱਦਾਂ ਆਪਾਂ ਦੱਸਿਆ ਸੀ ਕਿ ਟੌਕਸਿਨਸ ਬਹੁਤ ਆ ਉਹ ਤੁਹਾਡੀ ਬਾਡੀ ਵਿੱਚ ਹੌਲੀ ਹੌਲੀ ਜਮ੍ਹਾਂ ਹੋਈ ਜਾਂਦੇ ਟੌਕਸਿਨਸ ਓਵਰ ਦ ਈਅਰਸ ਹਾਂਜੀ ਸੋ ਉਹ ਇੱਕ ਲੈਵਲ ਤੇ ਆ ਜਾਂਦੇ ਫਿਰ ਤੁਹਾਡੀ ਬਾਡੀ ਜਿਹੜੀ ਆ ਕੋਪ ਨਹੀਂ ਕਰਦੀ ਹੈਗੀ ਹਾਂਜੀ ਸਿਹਤ ਖਰਾਬ ਹੋਣ ਲੱਗ ਪੈਂਦੀ ਆ ਤੇ ਫਿਰ ਤੁਹਾਨੂੰ ਈਜ਼ੀਲੀ ਇਨਫੈਕਸ਼ਨ ਹੋ ਸਕਦਾ ਹੈ ਦੈਟਸ ਦ ਰੀਜ਼ਨ ਪਰ ਡਾਕਟਰ ਇਹਦੇ 'ਚ ਡਾਈਟ ਦਾ ਵੀ ਬੜਾ ਖਿਆਲ ਰੱਖਣਾ ਪੈਂਦਾ ਹਾਂ ਦੈਟਸ ਰਾਈਟ ਸੋ ਜਿੱਦਾਂ ਤੁਹਾਡੀ ਉਮਰ ਵੱਧਦੀ ਜਾਂਦੀ ਆ ਤੁਹਾਨੂੰ ਡਾਈਟ ਦਾ ਜ਼ਿਆਦਾ ਖਿਆਲ ਰੱਖਣਾ ਚਾਹੀਦਾ ਹੈ ਹਾਂਜੀ ਸੋ ਫਰੈਸ਼ ਫੂਡਸ ਖਾਓ ਵਿਟਾਮਿਨਸ ਮਿਨਰਲਸ ਜ਼ਰੂਰ ਲਓ ਤੇ ਆਪਣੀ ਜਿਹੜੀ ਐਨਰਜੀ ਆ ਉਹਨੂੰ ਚੁਸਤ ਰੱਖੋ ਤੇ ਵਾਈਟੈਲਿਟੀ ਨੂੰ ਡਾਊਨ ਨਾ ਹੋਣ ਦਿਓ ਹਾਂਜੀ ਐਕਸਰਸਾਈਜ਼ ਵੀ ਚਾਹੀਦੀ ਆ ਜੇ ਸਾਰਾ ਦਿਨ ਬੈਠੇ ਰਹਿੰਦੇ ਇੱਕ ਥਾਂ ਤੇ ਤੁਹਾਡੀ ਵਾਈਟੈਲਿਟੀ ਤਾਂ ਡਾਊਨ ਹੋਣੀ ਆ ਹਾਂਜੀ ਜੇ ਥੋੜ੍ਹੀ ਜਿਹੀ ਤੁਸੀਂ ਸੈਰ ਕਰਨ ਜਾਂਦੇ ਆ ਫਰੈਸ਼ ਏਅਰ ਲੈਂਦੇ ਆ ਤਾਂ ਵਾਈਟੈਲਿਟੀ ਤੁਹਾਡੀ ਚੰਗੀ ਰਹੇਗੀ ਪਲੀਜ਼ ਵਾਚ ਕਰ ਦਿਓ ਮੈਂ ਹਮੇਸ਼ਾ ਕਹਿ ਰਿਹਾ ਤੁਹਾਨੂੰ ਟਾਈਮ ਇਜਾਜ਼ਤ ਨਹੀਂ ਦਿੰਦਾ ਥੋੜੀ ਬ੍ਰੇਕ ਲੈਣੀ ਪੈਗੀ ਤੁਹਾਡੀ ਵੀ ਇਜਾਜ਼ਤ ਲੈਣੀ ਆ ਅਸੀਂ ਬ੍ਰੇਕ ਲੈ ਲੈਂਦੇ ਆ ਮੈਂ ਨਹੀਂ ਕਹਾਂਗਾ ਡਾਕਟਰ ਸਾਹਮਣੇ ਕਿ ਜਾਓ ਤੁਸੀਂ ਚਾਹ ਦਾ ਕੱਪ ਬਣਾ ਲਓ ਡਾਕਟਰ ਜੀ ਨੇ ਬਾਅਦ 'ਚ ਮੈਨੂੰ ਕਹਿੰਦੇ ਰਹੇ ਕਿ ਤੂੰ ਇਹ ਕਿਹੜੀ ਸਿੱਖਿਆ ਦੇ ਰਿਹਾ ਲੋਕਾਂ ਨੂੰ ਜਿਹੜੇ ਬੰਦੇ ਨੂੰ ਚਾਹ ਦੀ ਆਦਤ ਹੁੰਦੀ ਹੈ ਬੰਦੇ ਨੂੰ ਆਦਤ ਪੈਂਦੀ ਕਿ ਮੇਰਾ ਸਿਰ ਹਟ ਜਾਏਗਾ ਉਹ ਤੇ ਡਾਕਟਰ ਸਾਹਿਬ ਬੰਦਾ ਨਹੀਂ ਹਟਦਾ ਕਿਉਂਕਿ ਜਦ ਤੱਕ ਚਾਹ ਨਹੀਂ ਪੀਂਦਾ ਚਲੋ ਅਸੀਂ ਛੋਟੀ ਜਿਹੀ ਬ੍ਰੇਕ ਲੈਂਦੇ ਹਾਂ ਪਲੀਜ਼ ਡੋਂਟ ਗੋ ਟੂ ਫਾਰ ਹੁਣ ਹੀ ਵਾਪਸ ਚੱਲਦੇ ਹਾਂ ਤੁਹਾਡੇ ਪਾਸ ਸਤਿ ਸ਼੍ਰੀ ਅਕਾਲ ਜੀ बोले सोने हाल सास भी अकाल ਵੈਲਕਮ ਬੈਕ ਇਨ ਦ ਸੈਕੰਡ ਪਾਰਟ ਅਗਰ ਤੁਸੀਂ ਹੁਣੇ ਦੇਖਣਾ ਸ਼ੁਰੂ ਕੀਤਾ ਮੇਰੇ ਨਾਲ ਡਾਕਟਰ ਰਾਜ ਬੈਂਸ ਅੱਜ ਅਸੀਂ ਕਫ ਬਾਰੇ ਗੱਲ ਕਰਦੇ ਬੜਾ ਇੰਟਰਸਟਿੰਗ ਬੜੀ ਆਮ ਬੱਚਿਆਂ ਨੂੰ ਸ਼ਿਕਾਇਤ ਰਹਿੰਦੀ ਹੈ ਬਜ਼ੁਰਗਾਂ ਨੂੰ ਵੀ ਰਹਿੰਦੀ ਹੈ ਅਸੀਂ ਉਹਦੇ ਬਾਰੇ ਚਰਚਾ ਕਰਦੇ ਪਏ ਔਰ ਤੁਸੀਂ ਕਾਲ ਕਰਨਾ 0121551001 ਤੇ ਕਾਲ ਕਰਕੇ ਅਗਰ ਤੁਸੀਂ ਉੱਥੋਂ ਨੰਬਰ ਲੈ ਸਕਦੇ ਹੋ ਡਾਕਟਰ ਨਾਲ ਗੱਲ ਕਰਨ ਨੂੰ ਜਾਂ ਤੁਸੀਂ ਸ਼ੋਅ 'ਚ ਗੱਲ ਕਰਨੀ ਤੇ ਉਹਨਾਂ ਨੂੰ ਕਾਲ ਸੈਂਟਰ ਨੂੰ ਦੱਸ ਦਿਓ ਤੇ ਸਾਨੂੰ ਕਾਲ ਇੱਥੇ ਤੁਹਾਨੂੰ ਲਗਾ ਦੇਣਗੇ ਥੈਂਕ ਯੂ ਮੈਂ ਉਮੀਦ ਰੱਖਦਾ ਤੁਸੀਂ ਪ੍ਰੋਗਰਾਮ ਦੇਖੋਗੇ ਡਾਕਟਰ ਸਾਹਿਬ ਜਿਹੜੇ ਨਾ ਕਈ ਬਜ਼ੁਰਗ ਹੁੰਦੇ ਨੇ ਐਵਰੀ ਫੀਮੇਲ ਇੱਦਾਂ ਕਰਨ ਦੀ ਬੜੀ ਉਹ ਕਿਉਂ ਇੱਦਾਂ ਹੁੰਦਾ ਆਦਤ ਹੁੰਦੀ ਕਿ ਕੁਝ ਉਹਨਾਂ ਨੂੰ ਇੱਦਾਂ ਕਰਨਾ ਕੰਫਰਟ ਮਿਲਦੀ ਹੈ ਆਦਤ ਵੀ ਪੈ ਜਾਂਦੀ ਆ ਆਦਤ ਵੀ ਹਾਂਜੀ ਆਦਤ ਵੀ ਪੈ ਜਾਂਦੀ ਕਈ ਲੋਕਾਂ ਨੂੰ ਆਦਤ ਪੈ ਜਾਂਦੀ ਆ ਤੇ ਕਈ ਲੋਕਾਂ ਦੇ ਜਿੱਦਾਂ ਆਪਾਂ ਕਹਿੰਦੇ ਪਏ ਪੋਸਟ ਨੇਜ਼ਲ ਡ੍ਰਿਪ ਹੁੰਦਾ ਆ ਉਹ ਰੇਸ਼ਾ ਉਹਨਾਂ ਦੇ ਬਣਦੀ ਰਹਿੰਦੀ ਆ ਜਾਂ ਛਾਤੀ ਚੋਂ ਆਉਂਦੀ ਰਹਿੰਦੀ ਉੱਤੇ ਨੂੰ ਰੇਸ਼ਾ ਗਲੇ 'ਚ ਨੂੰ ਹਾਂਜੀ ਜਾਂ ਫਿਰ ਸਾਈਨਸ ਵਿੱਚੋਂ ਗਲੇ ਵਿੱਚ ਡਿੱਗਦੀ ਰਹਿੰਦੀ ਹੌਲੀ ਹੌਲੀ ਡ੍ਰਿਪ ਹੁੰਦੀ ਰਹਿੰਦੀ ਰੇਸ਼ਾ ਤੇ ਇਹਦੇ ਕਰਕੇ ਫਿਰ ਉਹਨਾਂ ਨੂੰ ਸਾਫ਼ ਕਰਨਾ ਹੀ ਪੈਂਦਾ ਗਲਾ ਪਰ ਕਈਆਂ ਨੂੰ ਹੈਬਿਟ ਵੀ ਪੈ ਜਾਂਦੀ ਥੋੜੀ ਜਿਹੀ ਇੱਦਾਂ ਕਰਨੇ ਨੂੰ ਘੜੀ ਕੁ ਵਾਰ ਥੋੜਾ ਜਿਹਾ ਕਰੀ ਜਾਣਾ ਇੱਦਾਂ ਪਰ ਉਹ ਪ੍ਰੈਸ਼ਰ ਦਾ ਹੁੰਦਾ ਹੋਣਾ ਹਾਂਜੀ ਹਾਂਜੀ ਜੀ ਕਈਆਂ ਨੂੰ ਹੁੰਦਾ ਵੀ ਜਦੋਂ ਥੋੜੀ ਜਿਹੀ ਸਟ੍ਰੈਸ ਹੁੰਦੀ ਹੈ ਨਾ ਸਟ੍ਰੈਸ ਨਾਲ ਵੀ ਉਹਨਾਂ ਦਾ ਰਿਐਕਸ਼ਨ ਹੁੰਦਾ ਹੈ ਵੀ ਥੋੜਾ ਜਿਹਾ ਗਲਾ ਸਾਫ਼ ਕਰਨ ਦਾ ਹਾਂਜੀ ਤੇ ਸਟ੍ਰੈਸ ਨਾਲ ਵੀ ਇੱਦਾਂ ਹੋ ਜਾਂਦਾ ਹੈਬਿਟ ਪੈ ਜਾਂਦੀ ਹੈ ਬੜੇ ਤਰ੍ਹਾਂ ਦੇ ਇਲਾਜ ਨੇ ਪਲੀਜ਼ ਕਾਲ ਕਰਕੇ ਪਤਾ ਕਰਿਓ ਡਾਕਟਰ ਸਾਹਿਬ ਇੱਕ ਮੈਨੂੰ ਕੱਲ ਪਰਸੋਂ ਕਿਸੇ ਨੇ ਜੋਕ ਬੜਾ ਅੱਛਾ ਲੱਗਿਆ ਮੈਂ ਜ਼ਰੂਰ ਸੁਣਾਉਣਾ ਚਾਹਾਂਗਾ ਬਹੁਤ ਇੰਟਰਸਟਿੰਗ ਸੀਗਾ ਉਹ ਲੇਡੀ ਨਾ ਆਪਣੇ ਹਸਬੈਂਡ ਨੂੰ ਡਾਕਟਰ ਪਾਸ ਲੈ ਕੇ ਜਾਂਦੀ ਹੈ ਤੇ ਕਹਿੰਦੀ ਜੀ ਇਹ ਰਾਤ ਨੂੰ ਨਾ ਸੁੱਤੇ ਪਏ ਬੋਲਦੇ ਬਹੁਤ ਹੈ ਇਹਦਾ ਕੁਝ ਇਲਾਜ ਦੱਸੋ ਉਹ ਕਹਿੰਦਾ ਇਹਨੂੰ ਦਿਨੇ ਬੋਲਣ ਦਿਆ ਕਰ ਦਿਨੇ ਬੋਲਣ ਦਿਆ ਕਰ ਵੀ ਰਾਤ ਨੂੰ ਨਹੀਂ ਬੋਲੇਗਾ ਕਿਉਂਕਿ ਉਹਨੇ ਬੰਦਿਸ਼ ਲਗਾ ਦਿੰਦੇ ਵਿਚਾਰਾ ਨਹੀਂ ਬੋਲ ਸਕਦਾ ਹੋਏਗਾ ਉਹਦੇ ਨਾਲ ਇੰਪੋਰਟੈਂਟ ਚੀਜ਼ ਆ ਫਿਰ ਜਿਹੜੀ ਆਪਣੀ ਬੰਦੇ ਦੀ ਪੜਾਸ ਆ ਉਹ ਕੱਢਣੀ ਚਾਹੀਦੀ ਆ ਉਹ ਫਿਰ ਬੱਚਾ ਸੁੱਤਾ ਪਿਆ ਬੋਲੀ ਜਾਂਦਾ ਹੁੰਦਾ ਦੈਟਸ ਰਾਈਟ ਜੇ ਤੁਸੀਂ ਆਪਣੀ ਇਮੋਸ਼ਨਸ ਆਪਣੀਆਂ ਗੱਲਾਂ ਜਿਹੜੀਆਂ ਤੁਹਾਨੂੰ ਐਕਸਪ੍ਰੈਸ ਕਰਨੀਆਂ ਚਾਹੁੰਦੇ ਆ ਤੁਸੀਂ ਅੰਦਰ ਹੀ ਘੁੱਟੀ ਜਾਓ ਉਹ ਕਿਤੇ ਨਾ ਕਿਤੇ ਨਿਕਲਣੀਆਂ ਹੀ ਆ ਪਤਾ ਨਹੀਂ ਲੋਕੀ ਕਿੱਦਾਂ ਦੀ ਗੱਲਾਂ ਕਰ ਵੈਰੀ ਇੰਟਰਸਟਿੰਗ ਐਨੀਵੇ ਥੋੜੀ ਬਹੁਤੀ ਗੱਲ ਕਰੀ ਦੀ ਤਾਂ ਕਿ ਤੁਸੀਂ ਵੀ ਹਾਸੇ ਮਖੌਲ ਨਾਲ ਥੋੜਾ ਟਾਈਮ ਪਾਸ ਹੋਵੇ ਚਲੋ ਅਸੀਂ ਪਹਿਲਾਂ ਕਾਲ ਲੈ ਲਈਏ ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਸਵਾਗਤ ਕਰਦੇ ਹਾਂ ਆਪਣਾ ਨਾਮ ਦੱਸਣਾ ਚਾਹੋਗੇ ਹਾਂਜੀ ਮੇਰਾ ਨਾਮ ਪਰਮਜੀਤ ਆ ਪਰਮਜੀਤ ਤੁਸੀਂ ਬੋਲੋਗੇ ਤੇ ਡਾਕਟਰ ਜੀ ਸਿੱਧਾ ਤੁਹਾਨੂੰ ਜਵਾਬ ਦੇਣਗੇ ਹਾਂਜੀ ਬੋਲੋ ਜੀ ਹਾਂਜੀ ਸਤਿ ਸ਼੍ਰੀ ਅਕਾਲ ਡਾਕਟਰ ਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਡਾਕਟਰ ਜੀ ਮੇਰਾ ਹੈ ਨਾ ਗੋਡਾ ਬਹੁਤ ਦੁਖਦਾ ਹੈ ਨਾ ਹਾਂਜੀ ਭੈਣ ਜੀ ਕੋਈ ਐਕਸ-ਰੇ ਵਗੈਰਾ ਟੈਸਟ ਵਗੈਰਾ ਕਰਾਇਆ ਕੋਈ ਹਾਂਜੀ ਉਹਨਾਂ ਨੇ ਹੈ ਨਾ ਹੁਣ ਮੈਨੂੰ ਕਹਿੰਦਾ ਤੇਰਾ ਆਪਰੇਸ਼ਨ ਹੋਊਗਾ ਕਿ ਮੇਰੇ ਹੈ ਨਾ ਗੋਡੇ ਦੇ ਵਿੱਚ ਆਰਥਰਾਈਟ ਆ ਉਹ ਕਹਿੰਦੇ ਹਾਂਜੀ ਫਿਰ ਤੇ ਨਾਲੇ ਹੈ ਨਾ ਜਿੱਦਾਂ ਮੇਰੇ ਗੋਡੇ 'ਚੋਂ ਕਹਿੰਦੇ ਬੇਲ ਨਹੀਂ ਹੈਗਾ ਤੇਰੇ ਗੋਡੇ ਦੇ ਵਿੱਚ ਜਿੱਦਾਂ ਮੇਰਾ ਗੋਡਾ ਨਾਲ ਘਿਸਰਦਾ ਏਦਾਂ ਇੱਕ ਦੂਏ ਦੇ ਉਹ ਕਹਿੰਦੇ ਥੋੜਾ ਜਿਹਾ ਬੇਲ ਹੋਣਾ ਚਾਹੀਦਾ ਨਾ ਮਿਡਲ ਦੇ ਵਿੱਚ ਹਾਂਜੀ ਤੇ ਕੜਕ ਕਰਦਾ ਗੋਡਾ ਹਾਂ ਇਹ ਫਿਰ ਬਹੁਤ ਚਿਰਾਂ ਦਾ ਹੋਣਾ ਤੁਹਾਨੂੰ ਪ੍ਰੋਬਲਮ ਹਾਂਜੀ ਪਹਿਲਾਂ ਬੋਦਰ ਹੀ ਨਹੀਂ ਕੀਤੀ ਹੈਗੀ ਹੈ ਨਾ ਹੁਣ ਕਿ ਮੈਨੂੰ ਜ਼ਿਆਦਾ ਪ੍ਰੋਬਲਮ ਮੇਰੀ ਲੱਤਾਂ ਨੂੰ ਵੀ ਪੇਨ ਜਾਂਦੀ ਆ ਕਿ ਮੈਂ ਸਾਰੀ ਰਾਤ ਸੌਂਦੀ ਹਾਂਜੀ ਭੈਣ ਜੀ ਸੋ ਇਦਾਂ ਦੀ ਬਿਮਾਰੀ ਤਾਂ ਪਹਿਲਾਂ ਹੀ ਹੈ ਨਾ ਫੜ ਲਵੇ ਤਾਂ ਬੈਟਰ ਰਹਿੰਦਾ
ਕਿਉਂਕਿ ਉਹ ਜਿਹੜਾ ਬਿਲਡ ਜਿੱਦਾਂ ਤੁਸੀਂ ਕਹਿੰਦੇ ਜੋੜ ਦੇ ਵਿਚਾਲੇ ਹੁੰਦਾ ਹੈ ਨਾ ਕਾਰਟਲੇਜ, ਉਹ ਹੌਲੀ ਹੌਲੀ ਘਸਦਾ ਰਹਿੰਦਾ ਆ। ਹਾਂਜੀ ਤੇ ਜਦੋਂ ਫਿਨਿਸ਼ ਹੋ ਜਾਂਦਾ ਫਿਰ ਹੱਡੀਆਂ ਇੱਕ ਦੂਜੇ ਦੇ ਨਾਲ ਲੱਗ ਕੇ ਰਗੜਨ ਲੱਗ ਪੈਂਦੀਆਂ, ਫਿਰ ਜਦੋਂ ਵੀ ਤੁਸੀਂ ਤੁਰਦੇ ਆ ਫਿਰ ਤੁਹਾਡੀ ਤਕਲੀਫ ਹੁੰਦੀ ਆ। ਹਾਂਜੀ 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 ਫਿਰ ਰਾਤ ਨੂੰ ਵੀ ਬਹੁਤ ਪੇਨ ਹੁੰਦੀ ਹੈ ਕਿ ਮੇਰੇ ਥੱਲੇ ਨੂੰ ਪੇਨ ਜਾਂਦੀ ਹੈ, ਜਿੱਦਾਂ ਗਿੱਟਿਆਂ ਨੂੰ ਨਹੀਂ ਜਾਂਦੀ ਹੁੰਦੀ ਪੇਨ। ਦੈਟਸ ਰਾਈਟ। ਫਿਰ ਪਹਿਲਾਂ ਮੈਨੂੰ ਹੈ ਨਾ ਇਹਨਾਂ ਨੇ ਰੀਹ ਦੀ ਦੱਸੀ ਸੀ ਬਿਮਾਰੀ ਦੀ, ਤੈਨੂੰ ਉਹ ਹੈਵੀ ਹੈ ਸ਼ਾਰਟ ਕੱਪ ਸੰਜੀ ਇੰਗਲਿਸ਼। ਹਾਂਜੀ ਭੈਣ ਜੀ, ਸੋ ਇਹ ਜਿਹੜਾ ਹੁਣ ਤੁਹਾਡਾ ਜੁਆਇੰਟ ਘਸ ਚੁੱਕਾ ਹੈ ਨਾ, ਤਾਂ ਇਹਦਾ ਇਲਾਜ ਉਹ ਨਹੀਂ ਇਹੀ ਦੱਸਣਾ ਪਈ ਹੁਣ ਤੁਸੀਂ ਇਹਨੂੰ ਰਿਪਲੇਸਮੈਂਟ ਨਹੀਂ ਕਰਾ ਲਓ ਹੈ ਨਾ, ਤੇ ਆਰਟੀਫੀਸ਼ੀਅਲ ਗੋਡਾ ਇਹਦਾ ਜੁਆਇੰਟ ਜਿਹੜਾ ਉਹ ਪਾ ਦਿੰਦੇ ਆ। ਤੇ ਬਾਕੀ ਜੇ ਤੁਸੀਂ ਇਹਦਾ ਇਲਾਜ ਕਰਾਉਣਾ ਤਾਂ ਇਹ ਥੋੜ੍ਹਾ ਜਿਹਾ ਹੁਣ ਕਰਕੇ ਲੰਮਾ ਟਾਈਮ ਹੋ ਗਿਆ ਨਾ, ਇਹਦਾ ਮੁਸ਼ਕਿਲ ਹੋ ਜਾਂਦਾ ਇਲਾਜ ਕਰਨਾ, ਤੇ ਇਹਦਾ ਟਾਈਮ ਕਾਫੀ ਲੱਗ ਜਾਂਦਾ ਹੈ। ਕਿ ਕੋਈ ਸਪਲੀਮੈਂਟਸ ਹੈਗੇ ਆ ਕਈ ਜਿਹੜੇ ਕਾਰਟਲੇਜ ਨੂੰ ਦੁਬਾਰਾ ਜਨਰੇਟ ਕਰ ਦਿੰਦੇ ਆ, ਤੇ ਪਰ ਤੁਹਾਡਾ ਲੱਗਦਾ ਵੀ ਤੁਹਾਡਾ ਸਟੇਜ ਜਿਹੜਾ ਉਹ ਕਾਫੀ ਐਡਵਾਂਸ ਹੋ ਚੁੱਕਾ ਜੀ, ਸੋ ਇਹਦਾ ਘੱਟ ਚਾਂਸ ਹੈ ਇਹਦਾ ਦੁਬਾਰਾ ਠੀਕ ਹੋਣ ਦਾ। ਹਾਂਜੀ ਚਲੋ ਤੁਸੀਂ ਰਹੋ ਬੈਠਾ ਹੈ ਨਾ, ਅਸੀਂ ਤਾਂ ਤੁਹਾਨੂੰ 2-3 ਮਹੀਨੇ ਹੋ ਗਏ ਫੋਨ ਕਰਦੇ ਨੇ, ਉਦੋਂ ਲੋਕਡਾਊਨ ਹੈ ਨਾ, ਮੈਂ ਕਿਹਾ ਚਲੋ ਪਤਾ ਕਰਾਂ ਨਾ ਵੀ ਮੇਰਾ ਜੇ ਇਲਾਜ ਹੋ ਜਾਵੇ ਨਾ। ਤਾਂ ਜੀ ਉਦਾਸ ਨਹੀਂ ਹੋਣਾ, ਡਾਕਟਰ ਦਾ ਨੰਬਰ ਲੈ ਕੇ ਨਾ ਸਾਡੇ ਕਾਲ ਸੈਂਟਰ ਤੋਂ ਫਿਰ ਵੀ ਤੁਸੀਂ ਖੁੱਲ੍ਹ ਕੇ ਨਾ ਅੱਛੀ ਤਰ੍ਹਾਂ ਗੱਲ ਕਰੋ, ਤੇ ਡਾਕਟਰ ਜੀ ਸ਼ਾਇਦ ਟਰਾਈ ਕਰਕੇ ਕੋਸ਼ਿਸ਼ ਕਰ ਸਕਦੇ ਕਿ ਜੇ ਫਰਕ ਪੈ ਜਾਏ। ਡਾਕਟਰ ਸਾਹਿਬ ਕਿ ਪਤਾ ਨਹੀਂ ਹੁੰਦਾ ਮੈਡੀਕਲ ਹੋ ਸਕਦੀ ਹੈ। ਹਾਂਜੀ ਅਸੀਂ ਸੁਜੈਸਟ ਕਰ ਸਕਦੇ ਹਾਂ ਕਈ ਸਪਲੀਮੈਂਟਸ ਇਹ ਟਰਾਈ ਕਰ ਲੈਣ, ਉਹਨਾਂ ਨੂੰ ਥੋੜ੍ਹਾ ਜਿਹਾ ਆਰਾਮ ਮਿਲ ਸਕਦਾ ਇਹਨਾਂ ਨੂੰ। ਅਗਰ ਜੇ ਤੁਹਾਨੂੰ ਦਿੱਕਤ ਹੈ ਕਿ ਤੁਸੀਂ ਆਪਰੇਸ਼ਨ ਨਹੀਂ ਜਾਣਾ ਚਾਹੁੰਦੇ, ਆਈ ਥਿੰਕ ਫਿਰ ਮੈਡੀਕੇਸ਼ਨ ਥੋੜ੍ਹੇ ਮਹੀਨਾ 2 ਮਹੀਨੇ ਟਰਾਈ ਕਰਕੇ ਦੇਖੋ, ਨਹੀਂ ਫਿਰ ਐਂਡ ਵਿੱਚ ਤਾਂ ਆਪਰੇਸ਼ਨ ਹੀ ਆਲਟਰਨੇਟਿਵ ਹੈਗਾ ਤਾਂ ਕਰਨਾ। ਉਹ ਤਾਂ ਹੈ ਹੀ ਨਹੀਂ ਆਲਟਰਨੇਟਿਵ, ਤਾਂ ਉਹੀ ਹੈ ਨਾ ਐਂਡ ਵਿੱਚ ਜੇ ਤੂੰ ਕਰਾਉਣਾ ਹੈ ਉਹਨੀ ਨਾ ਤਾਂ ਕਰਨੀ ਗਈ, ਉਹਨੀ ਤਾਂ ਕਹਿਣਾ ਵੀ ਕਰਾ ਲਓ ਜਦੋਂ ਮਰਜ਼ੀ ਹੈ ਨਾ। ਇਹ ਤਾਂ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਕਿੰਨਾ ਚਿਰ ਟਰਾਈ ਕਰ ਸਕਦੇ ਆ, ਥੋੜ੍ਹਾ ਬਹੁਤਾ ਤੁਹਾਨੂੰ ਤਕਲੀਫ ਘੱਟ ਜਾਊਗੀ ਹੈ ਨਾ। ਤੇ ਜੇ ਤੁਸੀਂ ਲੰਮਾ ਟਾਈਮ ਟਰੀਟਮੈਂਟ ਕਰਾਉਣਾ ਚਾਹੁੰਦੇ ਆ ਤਾਂ ਹੋ ਸਕਦਾ ਆ, ਤੇ ਜੇ ਤੁਸੀਂ ਚਾਹੋਗੇ ਵੀ ਮੈਂ 2-4 ਹਫ਼ਤਿਆਂ ਵਿੱਚ ਠੀਕ ਹੋ ਜਾਵਾਂ, ਉਹ ਹੁਣ ਇਦਾਂ ਨਹੀਂ ਹੋਣਾ ਹੈ, ਫਿਰ ਤਾਂ ਆਪਰੇਸ਼ਨ ਨਹੀਂ ਹੋਏਗਾ। ਉਹ ਵੀ ਕਿਹੜਾ ਗਰੰਟੀ ਹੁੰਦੀ ਹੈ, ਉਹ ਵੀ ਕੋਈ ਗਰੰਟੀ ਨਹੀਂ ਹੈ। ਕਈਆਂ ਦਾ ਆਪਰੇਸ਼ਨ ਸਹੀ ਪੈਂਦਾ, ਕਈਆਂ ਦਾ ਨਹੀਂ ਸਹੀ ਪੈਂਦਾ। ਡਾਕਟਰ ਸਾਹਿਬ ਮੈਨੂੰ ਦੱਸੋ ਇਹਦਾ ਤਾਂ ਮੇਨ ਕਾਜ਼ ਪਲੀਜ਼, ਜਦੋਂ ਅਸੀਂ ਗੱਲ ਕਰਦੇ ਨਾ ਇਹ ਇੰਪੋਰਟੈਂਟ ਉਹਦੀ ਗੱਲ ਕਰਨੀ ਇਹ ਨਹੀਂ ਕਿ ਕਿਸੇ ਤੋਂ ਖਰਾਬ ਕੁਝ ਕਰਨੇ ਆ। ਵੇਟ ਜਿਹੜਾ ਹੁੰਦਾ ਐਕਸੈਸਿਵ ਗੋਡਿਆਂ ਤੇ ਪਾਇਆ, ਉਹ ਜ਼ਿਆਦਾ ਮੇਨ ਰੀਜ਼ਨ ਹੁੰਦਾ। ਹਾਂਜੀ, ਉਹ ਵਨ ਆਫ ਦਾ ਮੇਨ ਕਾਜ਼ਸ ਹੁੰਦਾ, ਕਿਉਂਕਿ ਗੋਡੇ ਜਿਹੜੇ ਆ ਸਾਰਾ ਬੋਡੀ ਦਾ ਭਾਰ ਗੋਡੇ ਚੱਲਦੇ ਨੰਬਰ 1। ਹਾਂਜੀ, ਜਦੋਂ ਤੁਸੀਂ ਤੁਰਨਾ ਆ ਉਹ ਗੋਡੇ ਦਾ ਜੁਆਇੰਟ ਜਿਹੜਾ ਆ ਸਾਰਾ ਪ੍ਰੈਸ਼ਰ ਉਹੀ ਲੈਂਦਾ ਹੈ। ਹਾਂਜੀ, ਸੋ ਉਹ ਬਿਸਾਈਡਸ ਵੇਟ ਹੁੰਦਾ ਡਾਇਟ ਬਹੁਤ ਇੰਪੋਰਟੈਂਟ ਆ। ਹਾਂਜੀ, ਜਿਹੜੀ ਐਸਿਡਿਕ ਡਾਇਟ ਆ ਉਹਦੇ ਨਾਲ ਹੈ ਨਾ ਉਹ ਕਾਰਟਲੇਜ ਘਸਣ ਲੱਗ ਪੈਂਦਾ ਹੈ। ਹਾਂਜੀ, ਸ਼ਰਿੰਕ ਹੋਣ ਲੱਗ ਪੈਂਦਾ, ਤੇ ਡੀਹਾਈਡਰੇਸ਼ਨ ਵੀ ਹੋ ਜਾਂਦੀ ਹੈ ਉਹਦੀ ਕਾਰਟਲੇਜ ਦੀ। ਤੇ ਪਰ ਜੇ ਤੁਸੀਂ ਐਲਕਲਾਈਨ ਡਾਇਟ ਰੱਖੋਗੇ ਤਾਂ ਉਹ ਤੁਹਾਡੇ ਡੀਜਨਰੇਸ਼ਨ ਨਹੀਂ ਹੋਊਗਾ। ਜਿਹੜੀ ਐਸਿਡਿਕ ਡਾਇਟ ਆ ਉਹਦੇ ਨਾਲ ਜ਼ਿਆਦਾ ਡੀਜਨਰੇਸ਼ਨ ਹੁੰਦਾ ਬੋਡੀ ਵਿੱਚ। ਡਾਕਟਰ ਦੇਖੋ, ਜਦੋਂ ਮੈਂ ਪਹਿਲੇ ਵੀ ਹਮੇਸ਼ਾ ਰਿਪੀਟ ਕਰਦਾ, ਐਗਜ਼ਾਮਪਲ ਦਿੰਦਾ ਹੁੰਦਾ, ਕਾਰ ਜਿਹੜੇ ਮੈਨੂਫੈਕਚਰ ਕਰਦੇ ਸਸਪੈਂਸ਼ਨ ਜਿਹੜੇ ਸਪਰਿੰਗ ਹੁੰਦੇ ਆ ਉਹਦੇ ਤੇ ਉਹ ਦੱਸਦੇ ਕਿ ਤੁਸੀਂ ਕਿੰਨਾ weight ਪਾ ਸਕਦੇ ਹੋ। ਹੁਣ ਤੁਸੀਂ ਉਹਨੂੰ ਲੱਦੀ ਜਾਓਗੇ ਉਹਦਾ ਤਾਂ ਨੁਕਸਾਨ ਹੀ ਹੋਣਾ। ਉਸੇ ਤਰ੍ਹਾਂ ਇਨਸਾਨ ਦਾ ਸਿਸਟਮ ਸੇਮ ਹੀ ਹੈਗਾ ਆ, ਗੋਡਿਆਂ ਦਾ ਤੇ ਹੋਰ ਚੀਜ਼ਾਂ ਦਾ। ਤੁਹਾਡੇ ਆਪਣੀ ਇਮਿਊਨ ਸਿਸਟਮ ਕਿੱਦਾਂ ਦਾ, ਤੁਹਾਡੀ ਬੋਡੀ ਕਿੰਨੀ ਸਟਰੋਂਗ ਹੈਗੀ ਆ, ਤੁਸੀਂ ਕਿੰਨਾ ਭਾਰ ਚੱਕ ਸਕਦੇ ਹੋ। ਕਈ ਬੰਦਾ ਜ਼ਿਆਦਾ ਚੱਕ ਲੈਂਦੇ, ਕਈ ਘੱਟ ਚੱਕ ਲੈਂਦੇ ਨੇ, ਤੇ ਉਹਦੇ ਹਿਸਾਬ ਨਾਲ ਤੁਸੀਂ ਆਪਣੀ ਬੋਡੀ ਨੂੰ ਪਹਿਲੇ ਤਾਂ ਸਭ ਤੋਂ ਇੰਪੋਰਟੈਂਟ ਜੇ ਗੋਡੇ ਦੁਖਦੇ ਮਤਲਬ weight ਤੇ ਬੰਦਾ ਧਿਆਨ ਦੇਵੇ। ਦੈਟਸ ਰਾਈਟ, ਵੈਰੀ ਇੰਪੋਰਟੈਂਟ weight ਤੇ ਡਾਇਟ, ਤੇ ਉੱਦਾਂ ਦੇ ਤੁਹਾਨੂੰ ਆਈਟਮ ਚਾਹੀਦੀ ਡਾਇਟ ਵਿੱਚ। ਜਿੱਦਾਂ ਹੁਣ ਤੁਸੀਂ ਕਹਿੰਦੇ ਵੀ ਸਸਪੈਂਸ਼ਨ ਜਿਹੜਾ ਹੁੰਦਾ ਉਹਨੂੰ ਲੂਬਰੀਕੇਸ਼ਨ ਵੀ ਚਾਹੀਦਾ ਹੁੰਦਾ। ਰਾਈਟ ਹੈ। ਹੁਣ ਤੁਸੀਂ ਜੇ ਕੋਈ ਤੁਹਾਡੇ ਓਮੇਗਾ 3 ਆਇਲ ਬੋਡੀ ਵਿੱਚ ਤੁਸੀਂ ਲੈਂਦੇ ਹੀ ਨਹੀਂ ਗਏ ਤਾਂ ਉਹ ਲੂਬਰੀਕੇਸ਼ਨ ਵੀ ਘੱਟ ਜਾਂਦਾ ਹੈ। ਹਾਂਜੀ, ਤੁਸੀਂ ਘੇ ਬਿਲਕੁਲ ਨਹੀਂ ਖਾਂਦੇ ਹੈਗੇ, ਉਹ ਲੂਬਰੀਕੇਸ਼ਨ ਨਹੀਂ ਕਰਦਾ ਫੈਟ ਜਿਹੜਾ ਹੈ। ਪਰ ਡਾਕਟਰ ਮੈਨੂੰ ਇੱਕ ਗੱਲ ਦੱਸੋ, ਤੁਸੀਂ ਇੱਕ ਤਾਂ ਮੈਂ weight ਦੀ ਗੱਲ ਕਰਦਾ ਕਿ ਉਹਦੇ ਕਰਕੇ ਵੀ ਗੋਡੇ ਦੁਖਦੇ ਨੇ, ਲੇਕਿਨ ਇਸ ਕੰਟਰੀ 'ਚ ਮੈਂ ਬੇਸ਼ੁਮਾਰ ਲੋਕਾਂ ਨੂੰ ਸੁਣਿਆ ਤਕਲੀਫ ਹੈਗੀ ਹੈ ਗੋਡਿਆਂ ਦੀ, ਬਹੁਤ ਲੋਕਾਂ ਨੂੰ। ਦੈਟਸ ਰਾਈਟ, ਯਾ ਸੋ ਰੂਮੇਟੋਇਡ ਆਰਥਰਾਈਟਿਸ ਜਿਹੜਾ ਆ ਤੇ ਉਹ ਇਨਫਲੇਮੇਸ਼ਨ ਹੁੰਦੀ ਹੈ, ਜ਼ਿਆਦਾ ਸੋਜ ਪੈਂਦੀ ਆ। ਜਿਹੜਾ ਆਸਟੀਓਆਰਥਰਾਈਟਿਸ ਆ ਉਹਦੇ ਵਿੱਚ ਉਹ ਡੀਜਨਰੇਸ਼ਨ ਹੁਣ ਜ਼ਿਆਦਾ ਘਸ ਜਾਂਦੇ ਜਦੋਂ ਕਾਰਟਲੇਜ। ਸੋ ਇਹ 2 ਤਰ੍ਹਾਂ ਦੇ ਆਰਥਰਾਈਟਿਸ ਹੈ ਇਸ ਮੁਲਕ ਵਿੱਚ ਜ਼ਿਆਦਾ, ਤੇ ਜ਼ਿਆਦਾ ਵੈਦਰ ਦਾ ਬਹੁਤ ਇਫੈਕਟ ਪੈਂਦਾ ਕਿ ਜਿਹੜਾ ਡੈਂਪ ਵੈਦਰ ਆ, ਠੰਡਾ ਡੈਂਪ ਵੈਦਰ ਆ, ਇਹ ਰੂਮੇਟੋਇਡ ਆਰਥਰਾਈਟਿਸ ਲਈ ਬੈਡ ਆ। ਹਾਂਜੀ, ਉਹ ਜਦੋਂ ਗਰਮ ਕੰਟਰੀ ਜਾਂਦੇ ਉਹਨਾਂ ਨੂੰ ਫਰਕ ਪੈ ਜਾਂਦਾ ਹੈ। ਹਾਂਜੀ, ਆਸਟੀਓਆਰਥਰਾਈਟਿਸ ਜਿਹੜਾ ਇੱਥੇ ਜਿਹੜਾ ਡਾਇਟ ਆਪਾਂ ਖਾਂਦੇ ਹਾਂ ਨਾ, ਫਰੈਸ਼ ਫੂਡਸ ਨਹੀਂ ਖਾਂਦੇ ਹੈਗੇ, ਉਹ ਉਸ ਕਰਕੇ ਜ਼ਿਆਦਾ ਹੁੰਦਾ ਹੈ। ਡਾਕਟਰ ਮੈਂ ਥੋੜ੍ਹਾ ਜਿਹਾ ਸਬਜੈਕਟ ਤੋਂ ਥੋੜ੍ਹਾ ਬਾਹਰ ਜਾਣਾ, ਲੇਕਿਨ ਉਹ ਵੀ ਇੰਟਰਸਟਿੰਗ ਹੈ। ਮੈਨੂੰ ਕਿਸੇ ਨੇ ਪੁੱਛਿਆ ਸੀ, ਮੈਨੂੰ ਫਿਰ ਉਹਨੇ ਮੈਸੇਜ ਭੇਜਿਆ, ਉਹਦੇ ਨਾਲ ਆਰਥਰਾਈਟਿਸ ਦੀ ਤੁਸੀਂ ਗੱਲ ਕੀਤੀ ਨਾ, ਉਹਦੀ ਇੱਕ ਉਂਗਲੀ ਨਾ ਭਾਜੀ ਤੁਸੀਂ ਮੈਨੂੰ ਬਿਲੀਵ ਕਰੋ ਨਾ ਬਹੁਤ ਵਿੰਗੀ ਹੈ। ਉੱਪਰ ਥੱਲੇ ਨਾ
ਐਦਾਂ ਕਰਵ ਪੈਂਦਾ ਉਹਦੇ ਵਿੱਚ ਤੇ ਉਹਦਾ ਤਾਂ ਕਈ ਦਫਾ ਦਿਲ ਕਰਦਾ ਕਿ ਤੁਸੀਂ ਪਕੜ ਕੇ ਉਹਨੂੰ ਸਿੱਧੀ ਕਰ ਸਕਦੇ ਹੋ, ਨਹੀਂ ਹੋ ਸਕਦੇ ਨਾ। ਹਾਂਜੀ ਹਾਂਜੀ, ਸੋ ਹੌਲੀ ਹੌਲੀ ਡੈਮੇਜ ਹੋ ਚੁੱਕੀ ਆ। ਭਾਜੀ ਇੰਨੀ ਕਿਉਂ ਡਿਸਫਿਗਰ ਹੋ ਜਾਂਦੀ ਹੈ? ਹੋ ਜਾਂਦੀ ਹੈ ਕਿਉਂਕਿ ਇਹ ਰੂਮੇਟੋਇਡ ਆਰਥਰਾਈਟਿਸ ਜਿਹੜਾ ਹੈ ਨਾ, ਤੇ ਉਹ ਟੈਂਡਨਸ ਨੂੰ ਵੀ ਇਫੈਕਟ ਕਰਦਾ ਹੈ। ਉਹ ਟੈਂਡਨਸ ਜਿਹੜੇ ਸਿੱਧੀ ਜਦੋਂ ਤੁਸੀਂ ਸਿੱਧਾ ਕਰਦੇ ਹੋ ਜਾਂ ਉਂਗਲੀ ਬੈਂਡ ਕਰਦੇ ਹੋ, ਟੈਂਡਨਸ ਕਰਦੇ ਆ ਨਾ, ਤੇ ਉਹਨਾਂ ਵਿੱਚ ਜਦੋਂ ਫਰਕ ਪੈ ਜਾਂਦਾ ਫਿਰ ਆਟੋਮੈਟਿਕਲੀ ਉਹ ਕੰਟਰੈਕਟ ਹੋ ਜਾਂਦੇ ਆ, ਉਹ ਫਿਰ ਸਿੱਧੇ ਨਹੀਂ ਕਰ ਸਕਦੇ ਤੁਸੀਂ। ਪਰ ਭਾਜੀ ਉੱਦਾਂ ਨਹੀਂ ਕਿ ਥੋੜੀ ਬੈਂਡ ਹੁੰਦੀ ਹੈ, ਉਹਦੇ ਚ ਕਰਵ ਪੈ ਜਾਂਦੀ ਹੈ ਉੱਪਰ ਥੱਲੇ ਕਰ। ਹਾਂਜੀ ਹਾਂਜੀ, ਉਹੀ ਡਿਪੈਂਡ ਕਰਦਾ ਕਿੱਥੇ ਇਨਫਲੇਮੇਸ਼ਨ ਹੋਇਆ ਨਾ। ਮੈਂ ਜਾਣ ਪਛਾਣ ਵਾਲੇ ਨੇ, ਮੈਂ ਕੋਸ਼ਿਸ਼ ਕਰਾਂਗਾ ਫੋਟੋ ਲੈ ਕੇ ਆਵਾਂਗਾ ਤੁਹਾਨੂੰ ਦਿਖਾਣਾ ਕਿ ਕਿੰਨੀ ਉਹਦੀ ਡਿਸਫਿਗਰ ਹੋ ਜਾਂਦੀ ਉਂਗਲੀ। ਬੜਾ ਤਰਸ ਆਉਂਦਾ ਕਿ ਬੰਦਾ ਕੋਈ ਇੱਕ ਕੱਪ ਵੀ ਨਹੀਂ ਚੱਕ ਸਕਦਾ ਉਹਦੇ ਨਾਲ, ਫਿਰ ਨਾ ਉਹ ਬਿਲਕੁਲ ਡਿਸੇਬਲ ਹੋ ਜਾਂਦੀ ਉਂਗਲੀ। ਦੈਟਸ ਰਾਈਟ ਚੀਜ਼ਾਂ ਚੁੱਕ ਨਹੀਂ ਸਕਦੇ ਤੁਸੀਂ, ਕੋਈ ਫਾਈਨ ਚੀਜ਼ ਲਿਖਣੀ ਹੋਵੇ ਲਿਖ ਨਹੀਂ ਹੁੰਦਾ, ਨਹੀਂ ਨਾ ਪੈਰ ਵੀ ਨਹੀਂ ਪਕੜ ਸਕਦੇ ਨਾ। ਦੈਟਸ ਰਾਈਟ। ਪਰ ਉਹਦਾ ਇਲਾਜ ਉਹਦਾ ਹੋਮਿਓਪੈਥੀ ਜੀ। ਹੋਮਿਓਪੈਥੀ ਦੈਟਸ ਰਾਈਟ। ਫਰਕ ਪੈਸਾ ਦਾ ਬੈਸਟ ਚਾਂਸ ਹੈ ਉਹਦਾ ਹੋਮਿਓਪੈਥਿਕ ਦਵਾਈਆਂ ਹੈ। ਰੀਅਲੀ? ਯਾ ਐਂਡ ਡਾਈਟ। ਅਗੇਨ ਉਹਦਾ ਤੇ ਜੇ ਬੜਾ ਟਾਈਮ ਅਰਸਾ ਹੋ ਗਿਆ ਤੇ ਉਹ ਕੋਈ ਫਰਕ ਪਏਗਾ ਉਹਦਾ? ਡਿਪੈਂਡਸ ਭਾਜੀ ਕਿੱਥੇ ਤੱਕ ਜਾ ਚੁੱਕਾ ਕੇਸ, ਪਰ ਹੋਮਿਓਪੈਥੀ ਦਵਾਈ ਜ਼ਿਆਦਾ ਕਾਮਯਾਬ ਹੈ ਇੱਥੇ। ਜੇ ਤੁਸੀਂ ਜੀਪੀ ਤੇ ਡਿਪੈਂਡ ਕਰਦੇ ਉਹਨੇ ਤੁਹਾਨੂੰ ਪੇਨ ਕਿਲਰਸ ਦੇਣੇ ਜਾਂ ਐਂਟੀ ਇਨਫਲੈਮੇਟਰੀ ਮੈਡੀਸਿਨਸ ਦੇਣੀਆਂ, ਤੇ ਉਹਦੇ ਨਾਲ ਬਿਮਾਰੀ ਵਧਣੀ ਆ, ਘਟਣੀ ਤਾਂ ਹੈ ਹੀ ਨਹੀਂ ਗੀ। ਹਾਂਜੀ, ਥੋੜਾ ਬਹੁਤ ਰਿਲੀਫ, ਪੇਨ ਰਿਲੀਫ ਜ਼ਰੂਰ ਮਿਲ ਜਾਂਦਾ ਹੈ, ਪਰ ਬਿਮਾਰੀ ਵੱਧਦੀ ਰਹਿੰਦੀ ਆ। ਕਿਉਂਕਿ ਵੈਸੇ ਮੈਂ ਤੁਹਾਨੂੰ ਰੀਅਲੀ ਕਹਿੰਦਾ ਵੀ ਜਿਹੜਾ ਗੋਡਿਆਂ ਦਾ ਨਾ, ਜਿਹਨੂੰ ਤੁਸੀਂ ਪੁੱਛ ਲਓ ਹਰ ਬੰਦੇ ਨੂੰ, ਜਿਹਦਾ ਡਾਇਬੀਟਿਸ ਨਹੀਂ ਹੈਗੀ ਕਾਮਨ, ਐਦਾਂ ਉਹ ਗੋਡਿਆਂ ਦਾ ਦਰਦ ਹੈਗਾ, ਕਾਮਨ ਹੋ ਚੁੱਕਾ ਇਸ ਮੁਲਕ ਵਿੱਚ, ਬਹੁਤ ਕਾਮਨ ਹੋ ਚੁੱਕਾ ਹੈ। ਔਰ ਮੈਜੋਰਿਟੀ ਜਿਹਦੇ ਨਾਲ ਮੈਂ ਗੱਲ ਕਰਦਾ ਨਾ, ਜਿੱਥੋਂ ਵੀ ਜੀਪੀ ਨੂੰ ਮਿਲ ਕੇ ਆਇਆ ਜਾਂ ਕੰਸਲਟੈਂਟ ਨੂੰ ਮਿਲ ਕੇ ਆਇਆ, ਉਹਨਾਂ ਨੂੰ ਆਪਰੇਸ਼ਨ ਦਾ ਸੁਜੈਸਟ ਕੀਤਾ ਗਿਆ ਹੈ। ਹਾਂਜੀ, ਕੋਈ ਆਪਸ਼ਨ ਹੋਰ ਹੈ ਹੀ ਨਹੀਂ ਹੈ। ਲੇਕਿਨ ਕੋਈ ਥੋੜਾ ਬਹੁਤਾ ਅਗਰ ਤੁਸੀਂ ਦੇਖਦੇ ਹੋ ਤੁਹਾਨੂੰ ਗੋਡਿਆਂ ਦੀ ਪ੍ਰੋਬਲਮ ਹੈਗੀ ਆ, I think it's worth give a try ਥੋੜਾ ਬਹੁਤਾ ਹੋਮਿਓਪੈਥੀ ਦਾ। always worth a try, you never know, ਹੈ ਨਾ। ਕਈਆਂ ਨੂੰ ਬਹੁਤ ਚਿਰਾਂ ਤੋਂ ਬਿਮਾਰੀ ਹੁੰਦੀ ਫਿਰ ਵੀ ਆਰਾਮ ਆ ਜਾਂਦਾ ਹੋਮਿਓਪੈਥੀ ਦੇ ਨਾਲ, ਤੇ ਕਈਆਂ ਨੂੰ ਪਰ ਮੈਂ ਇਹੀ ਐਡਵਾਈਜ਼ ਕਰੂੰਗਾ ਵੀ ਜਿਹਨੂੰ ਬਿਮਾਰੀ ਸ਼ੁਰੂ ਹੋਈ ਉਹ ਪਹਿਲਾਂ ਫੜੋ ਉਹਨੂੰ, ਪਹਿਲਾਂ ਇਲਾਜ ਕਰਾਓ। ਹਾਂਜੀ, ਜੇ ਤੁਸੀਂ ਪੇਨ ਕਿਲਰਸ ਤੇ ਡਿਪੈਂਡ ਕਰਦੇ ਆ ਤਾਂ ਉਹ ਬਿਮਾਰੀ ਵਧੀ ਜਾਣੀ ਆ, ਹਟਣੀ ਨਹੀਂ ਗੀ। ਹਾਂਜੀ, ਤੇ ਉਹ ਕਈ ਹੁਣ ਉਹਨਾਂ ਜੀਪੀ ਤੇ ਡਿਪੈਂਡ ਕਰਦੇ, ਨਹੀਂ ਜੀ ਇਹ ਇਲਾਜ ਚੱਲਦਾ, ਜੀਪੀ ਇਲਾਜ ਕਰਦਾ ਹੈ, ਇਲਾਜ ਉਹ ਕਰ ਨਹੀਂ ਸਕਦੇ ਤਾਂ। ਹਾਂਜੀ, ਐਲੋਪੈਥਿਕ ਦਵਾਈਆਂ ਦੇ ਨਾਲ ਇੱਦਾਂ ਦੀ ਬਿਮਾਰੀ ਕਿਉਰ ਨਹੀਂ ਹੋ ਸਕਦੀ ਹੈਗੀ। ਸਿਰਫ ਉਹ ਤੁਹਾਨੂੰ ਐਂਟੀ ਇਨਫਲੈਮੇਟਰੀ ਦਵਾਈਆਂ ਇੱਦਾਂ ਦੀਆਂ ਦੇਣਗੇ ਜਾਂ ਸਟੈਰੋਇਡ ਸਟਰੋਂਗ ਦੇਣਗੇ, ਉਹ ਜਿਹੜੀ ਸੋਜ ਹੈ ਉਹਨੂੰ ਸਪਰੈਸ ਕਰ ਦਿੰਦੇ ਆ, ਨਾਲ ਉਹਦੇ ਖੁਦ ਸਾਈਡ ਇਫੈਕਟ ਵੀ ਹੁੰਦੇ ਆ। ਹਾਂਜੀ, ਉਹ ਬਿਮਾਰੀ ਜਿਹੜੀ ਆ ਅੰਦਰ ਉਹ ਵੱਧਦੀ ਰਹਿੰਦੀ ਆ। ਡਾਕਟਰ ਸਾਹਿਬ ਹੁਣੇ ਮੈਸੇਜ ਆਇਆ ਇੱਕ ਹੋਰ, ਕਿਸੇ ਭੈਣ ਨੇ ਫੋਨ ਕੀਤਾ, ਨਾਮ ਨਹੀਂ ਦੱਸਿਆ ਉਹਨਾਂ ਨੇ, ਅਲਮਲਾਦਾ ਉਹਨੇ ਕਿਹਾ ਕਿ ਉਹਨਾਂ ਦੀ ਟੰਗ ਦੇ ਉੱਪਰ ਨਾ ਬੈਕਟੀਰੀਆ ਹੈ ਤੇ ਉਹ ਬਰਨ ਬਹੁਤ ਕਰਦਾ ਰਹਿੰਦਾ ਹੈ। ਅੱਛਾ, ਜੀਭ ਦੇ ਉੱਤੇ ਜੰਮਿਆ ਹੋਇਆ। ਯੈਸ, ਸੋ ਜੀਭ ਦੇ ਉੱਤੇ ਜਿਹੜਾ ਡਿਪੋਜ਼ਿਟ ਜੰਮ ਜਾਂਦਾ ਆ, ਨੋਰਮਲੀ ਹੁੰਦਾ ਵੀ ਕੋਈ ਸਟਮਕ ਪ੍ਰੋਬਲਮ ਆ। ਹਾਂਜੀ, ਸਟਮਕ ਦੀ, ਹਾਂਜੀ, ਕਈ ਵਾਰੀ ਸਟਮਕ ਪ੍ਰੋਬਲਮ ਹੁੰਦਾ ਉਹਨਾਂ ਨੂੰ, ਤੇ ਉਹ ਐਸਿਡਿਟੀ ਕਰਕੇ ਹੈ ਨਾ, ਤੇ ਉਹ ਜੀਭ ਦੇ ਉੱਤੇ ਜਲਣ ਹੋਣ ਲੱਗ ਪੈਂਦੀ ਆ, ਕਿਉਂਕਿ ਉਹੀ ਰੀਫਲਕਸ ਆ ਰਿਹਾ ਨਾ। ਰੀਫਲਕਸ ਜਦੋਂ ਉੱਤੇ ਨੂੰ ਐਸਿਡ ਆਉਂਦੀ ਆ, ਉਹ ਤੁਹਾਡੇ ਗਲੇ ਵਿੱਚ ਵੀ ਲੱਗ ਸਕਦੀ ਹੈ, ਜੀਭ ਤੇ ਵੀ ਲੱਗ ਸਕਦੀ ਆ। ਕਈਆਂ ਦੇ ਉਹ ਕ੍ਰੋਨਿਕ ਹੋ ਕੇ ਦੰਦ ਵੀ ਘਸ ਜਾਂਦੇ ਉਹਦੇ ਨਾਲ। ਰੀਅਲੀ? ਯਾ। ਤੇ ਕਈਆਂ ਦੇ ਥਰਸ਼ ਹੋ ਜਾਂਦਾ ਜੀਭ ਦੇ ਉੱਤੇ, ਜਿਹੜਾ ਫੰਗਲ ਇਨਫੈਕਸ਼ਨ ਹੁੰਦਾ ਹੈ, ਉਦੋਂ ਫਿਰ ਉਹ ਕਾਲੀ ਪੀਲੀ ਜਿਹੀ ਫਿਰ ਜਾਂਦੀ ਹੈ ਜੀਭ, ਤੇ ਉਹਦੇ ਲਈ ਤਾਂ ਆਮ ਦਵਾਈਆਂ ਖਰੀਦ ਵੀ ਸਕਦੇ ਤੁਸੀਂ ਫਾਰਮੇਸੀ ਵਿੱਚੋਂ, ਤੇ ਥਰਸ਼ ਨੂੰ ਕਲੀਨ ਕਰਨ ਲਈ। ਪਰ ਡਾਕਟਰ ਸਾਹਿਬ ਬੜੀ ਕਮਾਲ ਦੀ ਗੱਲ ਹੈ। ਦੇਖੋ ਫਿਰ ਮੈਂ ਵਾਪਸ ਉੱਥੇ ਗੱਲ ਆ ਗਈ ਕਿ ਪਲੀਜ਼ ਪ੍ਰੋਗਰਾਮ ਦੇਖਿਆ ਕਰੋ। ਕਈ ਦਫਾ ਬਿਮਾਰੀ ਦਾ ਨਹੀਂ ਪਤਾ ਲੱਗਦਾ, ਤੋਂ ਲੱਗਦਾ ਜੀਭ ਦਾ, ਬੰਦਾ ਸੋਚ ਨਹੀਂ ਸਕਦਾ ਕਿ ਸਟਮਕ ਦੇ ਵਿੱਚੋਂ ਐਸਿਡ ਪ੍ਰੋਡਿਊਸ ਹੋ ਕੇ ਤੁਹਾਡੀ ਉਹ ਇਫੈਕਟ ਕਰਦਾ ਹੈਗਾ। ਡਾਕਟਰ ਸਾਹਿਬ ਉਹਦਾ ਫਾਇਦਾ ਤਾਂ ਕੋਈ ਨਹੀਂ ਮੈਨੂੰ ਪਤਾ, ਉਹਦਾ ਨੁਕਸਾਨ ਡੇਂਜਰ ਕੀ ਚੀਜ਼ ਹੈਗੀ ਉਹਦੀ? ਕੋਈ ਜ਼ੁਬਾਨ ਦੇ ਵਿੱਚ ਤੁਸੀਂ ਬਲਰ ਕਰੋਗੇ ਉਹਦੇ ਫਰਕ ਪੈ ਸਕਦਾ ਸਪੀਚ ਵਿੱਚ? ਨਹੀਂ, ਇੱਦਾਂ ਫਿਰ ਜੀਭ ਤੁਹਾਡੇ ਜਿਹੜੀ ਜੀਭ ਤੇ ਇਨਫੈਕਸ਼ਨ ਵਾਰ-ਵਾਰ ਆਈ ਜਾਂਦਾ ਜਾਂ ਜੀਭ ਸੁੱਜੀ ਜਾਂਦੀ ਆ, ਉਹ ਫਿਰ ਤੁਹਾਡੇ ਜਿਹੜੇ ਟੇਸਟ ਬਡਸ ਵਗੈਰਾ ਉਹ ਵੀ ਡੀਜਨਰੇਟ ਹੋ ਸਕਦੇ ਹਨ ਐਸਿਡ ਲੱਗ ਕੇ, ਤੇ ਇੱਦਾਂ ਹੀ ਫਿਰ ਤੁਹਾਡੀ ਜਿਹੜੇ ਸਾਰੇ ਟਿਸ਼ੂਜ਼ ਹੈ ਨੋਰਮਲੀ ਉੱਥੇ ਐਸਿਡ ਹੋਣੀ ਨਹੀਂ ਚਾਹੀਦੀ। ਹੁਣ ਐਸਿਡ ਵਾਰ-ਵਾਰ ਲੱਗੀ ਜਾਂਦੀ ਆ, ਉਹ ਫਿਰ ਸਕਾਰ ਟਿਸ਼ੂ ਬਣ ਜਾਂਦਾ, ਉੱਥੇ ਥਿਕਨਿੰਗ ਹੋ ਜਾਂਦੀ ਆ। ਹਾਂਜੀ, ਕੋਈ ਹੋਰ ਪ੍ਰੋਬਲਮ ਆ ਸਕਦਾ ਹੈ। ਸੋ ਬੈਸਟ ਹੈ ਤੁਹਾਨੂੰ ਕੋਈ ਪ੍ਰੋਬਲਮ ਹੈ ਉਹਦੀ ਟ੍ਰੀਟਮੈਂਟ ਕਰਾਓ ਜ਼ਰੂਰ, ਇਗਨੋਰ ਨਾ ਕਰੋ ਉਹਨੂੰ। ਹਾਂਜੀ, ਬਿਲਕੁਲ ਭਾਜੀ, ਸਪੈਸ਼ਲੀ ਜੇ ਮੂੰਹ ਤੇ ਹੈਗਾ, ਜ਼ੁਬਾਨ ਤੇ ਹੈਗਾ, ਖਾਣ ਪੀਣ ਦੀ ਤੇ ਤਕਲੀਫ ਪਹਿਲਾਂ, ਫਿਰ ਬੋਲਣ ਦੀ ਤਕਲੀਫ, ਬੜਾ ਜਿਹੜੀ ਦੈਟਸ ਰਾਈਟ। ਕਈਆਂ ਦੇ ਦੇਖਿਆ ਪਏ ਉਹ ਜੀਭ ਦੇ ਉੱਤੇ ਕੋਈ ਨਾ ਕੋਈ ਉਹਨਾਂ ਦੇ ਜੰਮਿਆ ਰਹਿੰਦਾ, ਇਨਫੈਕਸ਼ਨ ਹੋਇਆ ਰਹਿੰਦਾ ਹੈ, ਕਰਕੇ ਉਹਨਾਂ ਦਾ ਇਮਿਊਨ ਸਿਸਟਮ ਲੋ ਹੁੰਦਾ ਹੈ। ਹਾਂਜੀ, ਸੋ ਜਿਹੜੀ ਬਾਡੀ ਨੋਰਮਲੀ ਕੋਈ ਬੈਕਟੀਰੀਆ ਹੁੰਦਾ ਜਾਂ ਫੰਗਲ ਸਪੋਰਸ ਆਉਂਦੇ ਜੀਭ ਤੇ ਤੁਹਾਡਾ ਇਮਿਊਨ ਸਿਸਟਮ ਉਹਨੂੰ ਕਾਊਂਟਰੈਕਟ ਕਰ ਦਿੰਦਾ, ਤੁਹਾਡੀ ਜੀਭ ਸਾਫ਼ ਰਹਿੰਦੀ ਆ।
ਤੇ ਕਈਆਂ ਦੇ ਉਹ ਇਮਿਊਨ ਸਿਸਟਮ ਡਾਊਨ ਹੋਇਆ ਹੁੰਦਾ, ਫਿਰ ਉਹ ਈਜ਼ੀ ਉਹਨਾਂ ਦੇ ਇਨਫੈਕਸ਼ਨ ਹੋ ਜਾਂਦੀ, ਫੰਗਲ ਇਨਫੈਕਸ਼ਨ। ਭਾਜੀ ਬੜਾ ਦੇਖੋ ਬੜਾ ਇੰਪੋਰਟੈਂਟ ਗੱਲ ਹੈ। ਫਿਰ ਓਨੈਸਟਲੀ ਮੈਂ ਬਾਰ-ਬਾਰ ਕਹਾਂਗਾ ਕਿ ਜਰਾ ਸੋਚੋ, ਦੇਖਿਆ ਕਰੋ। ਬੜੇ ਲੋਕ ਨੇ ਉਹਨਾਂ ਨੂੰ ਨਾ ਜੀਭ ਸਾਫ਼ ਕਰਨ ਦੀ ਆਦਤ ਪਈ ਕਿਉਂਕਿ ਰੋਜ਼ ਹੁੰਦਾ ਉਹਨਾਂ ਦੇ, ਪਰ ਉਹਨਾਂ ਨੂੰ ਲੱਗਦਾ ਮੇਰੇ ਹੁੰਦਾ ਤੇ ਮੈਂ ਸਾਫ਼ ਕਰਕੇ ਕੋਈ ਫਰਕ ਨਹੀਂ ਪੈਂਦਾ, ਲੇਕਿਨ ਉਹਨੂੰ ਸੀਰੀਅਸ ਨਹੀਂ ਲੈਂਦੇ ਉਹ ਗੱਲ। ਦੈਟਸ ਰਾਈਟ, ਯੈਸ। ਸੋ ਜਿਨ੍ਹਾਂ ਨੂੰ ਰੋਜ਼ ਸਾਫ਼ ਕਰਨੀ ਪੈਂਦੀ ਹੈ ਜੀਭ, ਇਹਦਾ ਮਤਲਬ ਉਹਦਾ ਕੋਈ ਪ੍ਰੋਬਲਮ ਹੈ। ਹਾਂਜੀ, ਦੈਟਸ ਰਾਈਟ। ਨੋਰਮਲੀ ਜਿਹੜੀ ਤੁਹਾਡੀ ਜੀਭ ਐਨ ਸਾਫ਼ ਹੋਣੀ ਚਾਹੀਦੀ ਆ ਵਿਦਆਊਟ ਕਲੀਨਿੰਗ ਇਟ। ਹਾਂਜੀ, ਸ਼ੁੱਡ ਬੀ ਕਲੀਨ ਲੁਕਿੰਗ। ਹਾਂਜੀ, ਪਿੰਕ ਲੁਕਿੰਗ। ਪਰ ਡਾਕਟਰ ਹੁਣ ਜੇ ਉਹ ਬੰਦਾ ਜਾਵੇ ਜੀਪੀ ਦੇ ਪਾਸ ਤੇ ਕੀ ਉਹ ਕੋਈ ਡ੍ਰੌਪ ਕੋਈ ਦੇਗਾ, ਕਰੀਮ ਦੇ ਦੇਗਾ, ਐਸਿਡ ਜਾਂ ਦੇ ਦੇਗਾ ਲਗਾਉਣ ਨੂੰ, ਪਰ ਉਹਦਾ ਬਿਮਾਰੀ ਤਾਂ ਨਹੀਂ ਪਤਾ ਲੱਗੇਗੀ ਕਿਉਂ ਹੋ ਰਿਹਾ। ਹਾਂਜੀ, ਤਾਂ ਜੇ ਤਾਂ ਐਕਿਊਟ ਇਨਫੈਕਸ਼ਨ ਹੈਗਾ ਆ ਵੀ ਥੋੜ੍ਹੇ ਚਿਰ ਤੋਂ ਆ, ਤੇ ਉਹ ਤੁਹਾਨੂੰ ਕਈ ਵਾਰੀ ਨਾਈਸਟੈਨ ਔਰਲ ਡ੍ਰੌਪਸ ਦਿੰਦੇ ਆ, ਉਹ ਐਂਟੀ ਫੰਗਲ ਹੁੰਦੇ ਆ, ਲਾਈਕ ਐਨ ਐਂਟੀਬਾਇਓਟਿਕ ਹੈ ਨਾ, ਤੇ ਉਹਨਾਂ ਦੇ ਨਾਲ ਉਹ ਜਲਦੀ ਕਲੀਅਰ ਹੋ ਜਾਂਦੀ ਆ ਜਿਹੜੀ ਫੰਗਲ ਇਨਫੈਕਸ਼ਨ ਹੁੰਦੀ ਜੀਭ ਤੇ ਉਹ ਚਲੋ ਠੀਕ ਆ, ਉਹ ਤੁਸੀਂ ਲੈ ਸਕਦੇ ਆ। ਤੇ ਜੇ ਪਰ ਵਾਰ-ਵਾਰ ਹੋਈ ਜਾਂਦਾ, ਇਹਦਾ ਮਤਲਬ ਤੁਹਾਡੀ ਕੋਈ ਹੋਰ ਪ੍ਰੋਬਲਮ ਆ। ਹਾਂਜੀ, ਵਾਰ-ਵਾਰ ਨਹੀਂ ਹੋਣਾ ਚਾਹੀਦਾ ਇਨਫੈਕਸ਼ਨ। ਜੇ ਵਾਰ-ਵਾਰ ਹੋਈ ਜਾਂਦਾ ਹੈ, ਫਿਰ ਤੁਸੀਂ ਉਹਦਾ ਕੋਈ ਡੂੰਘਾ ਇਲਾਜ ਤੁਹਾਨੂੰ ਚਾਹੀਦਾ ਹੈ, ਤੇ ਉਹ ਵਾਰ-ਵਾਰ ਐਂਟੀਬਾਇਓਟਿਕ ਲੈਣ ਨਾਲ ਤੁਹਾਨੂੰ ਹੋਰ ਨੁਕਸਾਨ ਹੋ ਰਿਹਾ, ਕਰਕੇ ਉਹਨਾਂ ਦੇ ਵੀ ਸਾਈਡ ਇਫੈਕਟ ਹੁੰਦੇ ਆ। ਹਾਂਜੀ, ਉਹ ਤੁਹਾਡੇ ਅੰਦਰ ਹੀ ਜਾਂਦੇ ਆ, ਆਫਟਰ ਆਲ ਜੀਭ ਤੇ ਜ਼ਰੂਰ ਪਾਉਂਦੇ ਡ੍ਰੌਪਸ, ਪਰ ਜਦੋਂ ਤੁਹਾਡੇ ਅੰਦਰ ਚਲੀ ਜਾਂਦੇ ਆ, ਤੁਸੀਂ ਸਵਾਲੋ ਕਰ ਲੈਂਦੇ ਆ, ਉਹਨਾਂ ਦਾ ਗਾਹਾਂ ਤੇ ਗਾਹਾਂ ਕੋਈ ਨਾ ਕੋਈ ਸਾਈਡ ਇਫੈਕਟ ਹੋ ਸਕਦਾ ਹੈ। ਡਾਕਟਰ ਹਰ ਜਿਹੜੇ ਆਪਣੀ ਬੋਡੀ ਦਾ ਪਾਰਟ ਹੁੰਦਾ ਨਾ, ਅਸੀਂ ਕਦੀ ਐਪਰੀਸ਼ੀਏਟ ਨਹੀਂ ਕਰਦੇ। ਹਰ ਆਪਣੇ ਪਾਰਟ ਦਾ ਕੰਮ ਹੁੰਦਾ ਇੱਕ ਨਾ ਇੱਕ। ਤੁਹਾਡੀ ਇੱਕ ਛੋਟੀ ਉਂਗਲੀ ਹੈਗੀ ਹੈ, ਉੱਥੇ ਤੁਸੀਂ ਪੱਟੀ ਬੰਨ੍ਹ ਲਓ ਨਾ, ਤੁਸੀਂ ਉਹਨੂੰ ਮਿਸ ਕਰਦੇ ਹੋ ਕਿਉਂਕਿ ਤੁਸੀਂ ਉਹਨੂੰ ਯੂਜ਼ ਨਹੀਂ ਕਰ ਸਕਦੇ। ਜਦੋਂ ਤੁਸੀਂ ਯੂਜ਼ ਕਰਦੇ ਤੁਹਾਨੂੰ ਪਤਾ ਨਹੀਂ ਕਿ ਤੁਸੀਂ ਕਿੱਥੇ ਕਿੱਥੇ ਯੂਜ਼ ਕਰਦੇ ਹੋ। ਹਾਂਜੀ ਹਾਂਜੀ, ਇਹ ਨਾ ਬੜੀ ਕਮਾਲ ਦੀ ਚੀਜ਼ਾਂ, ਵੀ ਡੋਂਟ ਮਿਸ ਇਟ। ਪਰ ਜਦੋਂ ਉੱਥੇ ਰੁਕਾਵਟ ਆਉਂਦੀ ਹੈ, ਤੁਹਾਡੇ ਨੱਕ ਤੇ ਹੋਈ, ਤੁਹਾਡੇ ਕੰਨ ਤੇ ਹੋਈ, ਤੁਹਾਡੀ ਜ਼ੁਬਾਨ ਤੇ ਹੋਈ, ਕਿਤੇ ਵੀ ਹੋਵੇ, ਇਰੀਟੇਸ਼ਨ ਹੋਵੇ, ਬੰਦਾ ਅਨੋਇਡ ਹੋ ਜਾਂਦਾ ਉਹਦੇ ਨਾਲ। ਦੈਟਸ ਰਾਈਟ, ਯਾ। ਸੋ ਆਪਾਂ ਹੋਸ਼ ਨਹੀਂ ਸਾਨੂੰ ਹੁੰਦੀ ਹੈ ਨਾ ਵੀ ਇਕੱਲੇ ਅੰਗ ਦੀ ਵੀ ਕਿੱਦਾਂ ਇਹ ਚੱਲ ਰਹੇ ਆ, ਆਟੋਮੈਟਿਕਲੀ ਸਭ ਕੁਝ ਹੋ ਹੀ ਜਾਂਦਾ, ਆਟੋਮੈਟਿਕਲੀ ਚੱਲੀ ਜਾਂਦਾ, ਤੇ ਉਹਦਾ ਸਾਡਾ ਧਿਆਨ ਨਹੀਂ ਜਾਂਦਾ ਹੈਗਾ। ਪਰ ਜਦੋਂ ਕੋਈ ਖਰਾਬ ਹੋ ਜਾਵੇ ਅੰਗ ਹੈ ਨਾ, ਤਾਂ ਫਿਰ ਸਾਨੂੰ ਹੋਸ਼ ਆਉਂਦੀ ਆ ਵੀ ਮੇਰਾ ਅੰਗ ਸਹੀ ਨਹੀਂ ਚੱਲਦਾ ਹੈ ਨਾ, ਤਾਂ ਹੀ ਉੱਤੇ ਤੁਹਾਡਾ ਧਿਆਨ ਜਾਂਦਾ ਹੈ। ਅਸੀਂ ਲੋਕਾਂ ਪਾਸ ਟਾਈਮ ਵੀ ਨਹੀਂ ਆਪਣੀ ਬੋਡੀ ਬਾਰੇ ਸੋਚਣ ਦਾ। ਟਰੂ ਭਾਜੀ। ਹੁਣ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਆਪਾਂ ਇੱਕ ਦੂਜੇ ਦਾ, ਰਿਸ਼ਤੇਦਾਰਾਂ ਦਾ, ਬੱਚਿਆਂ ਦਾ ਸੋਚਦੇ ਨਾ, ਆਪਣੇ ਆਪ ਨੂੰ ਇਗਨੋਰ ਕਰ ਦਿੰਦਾ ਬੰਦਾ। ਦੈਟਸ ਰਾਈਟ। ਲਾਈਫ ਸਟਾਈਲ ਇੰਨਾ ਤੇਜ਼ ਹੋ ਚੁੱਕਾ ਆ, ਹੈ ਨਾ, ਹਰੇਕ ਹੀ ਬਹੁਤ ਬਿਜ਼ੀ ਆ ਬੰਦਾ, ਤੇ ਉਹਦੇ ਲਈ ਤਾਂ ਧਿਆਨ ਹੀ ਨਹੀਂ ਹੈਗਾ ਵੀ ਆਪਣੀ ਬੋਡੀ ਬਾਰੇ ਖਿਆਲ ਰੱਖੀਏ, ਹੈ ਨਾ, ਆਪਣੀ ਸਿਹਤ ਬਾਰੇ ਖਿਆਲ ਰੱਖੀਏ। ਹਰ ਵੇਲੇ ਕੰਮ 'ਚ ਰੁੱਝੇ ਰਹਿੰਦੇ ਸਾਰੇ ਲੋਕੀ ਅੱਜ ਕੱਲ੍ਹ। ਵੈਰੀ ਸੈਡ ਜਿੱਦਾਂ ਦੀ ਲਾਈਫ ਹੈਗੀ, ਬੜੀ ਸੈਡ। ਪਤਾ ਨਹੀਂ ਮੈਂ ਡਾਕਟਰ ਮੈਨੂੰ ਕਈ ਦਫਾ ਇੱਥੇ ਬੈਠੇ ਦਿਮਾਗ ਚੱਲਦਾ, ਗੱਲਾਂ ਆਉਂਦੀਆਂ ਨੇ, ਬੜੀ ਟੱਚੀ ਗੱਲਾਂ ਹੁੰਦੀਆਂ। ਉਹ ਕਹਿੰਦਾ ਤੁਹਾਡੇ ਮਾਪਿਓ ਜਦੋਂ ਤੁਸੀਂ ਬੱਚੇ ਹੁੰਦੇ ਹੋ, ਤੁਹਾਡੇ ਮਾਪਿਓ ਤੁਹਾਨੂੰ ਕਦੀ ਨਹੀਂ ਛੱਡਦੇ ਕਿਉਂਕਿ ਤੁਸੀਂ ਬੱਚੇ ਹੋ। ਤੁਹਾਡਾ ਸਾਥ ਨਹੀਂ ਛੱਡਣਗੇ। ਤੁਸੀਂ ਹੁਸ਼ਿਆਰ ਹੋਵੋ, ਤੁਹਾਡਾ ਦਿਮਾਗ ਕੰਮ ਕਰਦਾ ਹੋਵੇ, ਤੁਸੀਂ ਡਿਸੇਬਲ ਹੋਵੋ, ਤੁਹਾਡੇ ਮਾਪਿਓ ਤੁਹਾਨੂੰ ਕਦੇ ਨਹੀਂ ਸਾਥ ਛੱਡਣਗੇ ਤੁਹਾਡਾ। ਤੇ ਜਦੋਂ ਬੁੜੇ ਹੋ ਜਾਂਦੇ ਤੁਹਾਡੇ ਮਾਪਿਓ, ਤੁਸੀਂ ਉਹਨਾਂ ਦਾ ਸਾਥ ਕਿਉਂ ਛੱਡ ਦਿੰਦੇ ਹੋ? ਇਹਦਾ ਇਲਾਜ ਦੱਸੋ। ਇਹਦਾ ਇਲਾਜ ਕੀ ਹੈ ਭਾਜੀ? ਕੀ ਕਹਿ ਨਹੀਂ ਸਕਦੇ? ਡਾਕਟਰ ਸਾਹਿਬ, ਤਾਂ ਮੇਰੇ ਪਾਸ ਗੱਲਾਂ ਕੀ ਹੁੰਦੀਆਂ ਨੇ ਨਾ, ਬੜਾ ਫੀਲ ਹੁੰਦਾ ਕਿ ਸਾਡੇ ਪਾਸ ਇਹ ਵੀ ਸੋਚਣ ਦਾ ਟਾਈਮ ਨਹੀਂ ਹੈ ਕਿ ਇਨਸਾਨ ਆਪਣੀ ਜ਼ਿੰਦਗੀ ਇੱਕ ਸੈਕਰੀਫਾਈਸ ਕਰ ਦਿੰਦਾ ਬੱਚੇ ਲਈ, ਲੇਕਿਨ ਬੱਚੇ ਇੱਕ ਮਿੰਟ ਨਹੀਂ ਲਾਉਂਦੇ ਕਿ ਜਦੋਂ ਉਹਨਾਂ ਦਾ ਸਾਥ ਛੋੜ ਦਿੰਦੇ ਨੇ। ਦੈਟਸ ਟਰੂ, ਇਟਸ ਟਰੂ, ਯਾ। ਕੀ ਕਹਿ ਸਕਦੇ ਆਪਾਂ, ਇਹ ਤਾਂ ਇਦਾਂ ਦਾ ਇੱਕ ਲਾਈਫ ਸਟਾਈਲ ਬਣ ਚੁੱਕਾ ਹੈ, ਸਪੈਸ਼ਲੀ ਇਸ ਮੁਲਕ ਵਿੱਚ ਜ਼ਿਆਦਾ ਹੀ ਆ। ਤੇ ਮਾਂ ਪਿਓ ਸਭ ਕੁਝ ਕਰਦੇ ਆ। ਹਾਂਜੀ, ਤੁਹਾਨੂੰ ਪਤਾ ਹੀ ਆ, ਆਪਾਂ ਜਦੋਂ ਇੱਥੇ ਬਜ਼ੁਰਗ ਆਏ ਸੀਗੇ ਕਿੰਨੀ ਉਹਨੀ ਮਿਹਨਤ ਕੀਤੀ, ਹੈ ਨਾ। ਬਿਲਕੁਲ। ਤੇ ਬਿਲਡਿੰਗ ਸਾਈਟਾਂ 'ਤੇ ਕੰਮ ਕੀਤਾ, ਫੈਕਟਰੀਆਂ ਵਿੱਚ ਕੰਮ ਕੀਤਾ, ਤੇ ਪੈਸੇ ਜੋੜੇ, ਆਪਣੇ ਪੈਰਾਂ 'ਤੇ ਖੜੇ ਹੋਏ, ਘਰ ਖਰੀਦਿਆ, ਤੇ ਇੰਨੀ ਮਿਹਨਤ ਕੀਤੀ ਉਹਨਾਂ ਦੀ। ਹਾਂਜੀ, ਇਹ ਵੀ ਟੌਪਿਕ ਅੱਛਾ ਆਪਾਂ ਗੱਲ ਕਰਾਂਗੇ। ਪਹਿਲਾਂ ਆਪਾਂ ਕਾਲ ਲੈ ਲਈਏ ਜ਼ਰਾ। ਹੈਲੋ ਜੀ, ਸਤਿ ਸ਼੍ਰੀ ਅਕਾਲ। ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਪਣਾ ਨਾਮ ਦੱਸਣਾ ਚਾਹੋਗੇ? ਹਾਂਜੀ, ਮੈਂ ਸਵਰਨ ਕੌਰ ਬੋਲ ਰਹੀ ਹਾਂ। ਹਾਂ, ਤੁਸੀਂ ਜ਼ਰਾ ਉੱਚੀ ਬੋਲੋਗੇ। ਹੁਣ ਤੁਸੀਂ ਗੱਲ ਕਰੋਗੇ ਤਾਂ ਡਾਕਟਰ ਜੀ ਤੁਹਾਨੂੰ ਜਵਾਬ ਦੇਣਗੇ। ਤੁਸੀਂ ਡਾਕਟਰ ਜੀ ਨਾਲ ਗੱਲ ਕਰੋ। ਹਾਂਜੀ, ਡਾਕਟਰ ਜੀ ਨੂੰ ਵੀ ਸਤਿ ਸ਼੍ਰੀ ਅਕਾਲ। ਤੇ ਮੈਂ ਉਹਨਾਂ ਤੋਂ ਕੁਝ ਪੁੱਛਣਾ ਨਹੀਂ, ਮੈਂ ਦੱਸਣਾ ਹੀ ਚਾਹੁੰਦੀ ਉਹਨਾਂ ਨੂੰ। ਹਾਂ। ਤੇ ਲਾਸਟ ਜਦੋਂ ਲੋਕਡਾਊਨ ਲੱਗਿਆ, ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈ ਸੀ। ਸਿਰ ਵੀ ਬਹੁਤ ਦੁਖਦਾ ਸੀ, ਰਾਤ ਨੂੰ ਨੀਂਦ ਵੀ ਨਹੀਂ ਸੀ ਆਉਂਦੀ, ਰਾਤ ਨੂੰ ਬਹੁਤ ਵਾਰੀ ਪਿਸ਼ਾਬ ਕਰਨ ਉੱਠਣਾ ਪੈਂਦਾ ਸੀ, ਸਰਾਣੇ ਉੱਪਰ ਸਿਰ ਵੀ ਨਹੀਂ ਸੀ ਰੱਖ ਹੁੰਦਾ ਗਾ। ਕੁਝ ਚੰਗੀ ਤਰ੍ਹਾਂ ਮੈਂ ਖਾ ਪੀ ਵੀ ਨਹੀਂ ਸੀ ਸਕਦੀ ਗੀ। ਫਿਰ ਮੈਂ ਹਮੇਸ਼ਾ ਤੁਹਾਡਾ ਪ੍ਰੋਗਰਾਮ ਦੇਖਦੀ ਹਾਂ, ਕਾਲ ਚੈਨਲ, ਤੇ ਕਦੇ ਮਿਸ ਵੀ ਨਹੀਂ ਕੀਤਾ। ਤੇ ਮੈਂ ਡਾਕਟਰ ਜੀ ਦਾ ਨੰਬਰ ਤੁਹਾਡੇ ਚੈਨਲ ਤੋਂ ਲਿੱਤਾ ਸੀ। ਫਿਰ ਉਹਨਾਂ ਨਾਲ ਅਪੁਆਇੰਟਮੈਂਟ ਬੁੱਕ ਕੀਤੀ, ਤਾਂ ਫਿਰ ਉਹਨਾਂ ਨੇ ਮੈਨੂੰ ਦਵਾਈ ਦਿੱਤੀ ਖਾਣ ਵਾਸਤੇ, ਅਜੇ ਵੀ ਚੱਲਦੀ ਦਵਾਈ।
ਪਰ ਜਿੰਨੀਆਂ ਵੀ ਮੇਰੀਆਂ ਪ੍ਰੋਬਲਮ ਸੀ ਸਾਰੀਆਂ ਠੀਕ ਹੋ ਗਈਆਂ। ਕੀ ਬਾਤ ਹੈ, ਵੈਰੀ ਹੁਣ ਨਾਈਸ। ਕੰਮ ਕਰਨ ਨੂੰ ਵੀ ਦਿਲ ਕਰਦਾ ਹੈ ਤੇ ਲਾਈਫ ਵੀ ਚੇਂਜ ਹੋ ਜਾਂਦੀ ਹੈ। ਤੇ ਜਿਹੜਾ ਡਾਕਟਰ ਜੀ ਨੇ ਪਰਹੇਜ਼ ਮੈਨੂੰ ਦੱਸਿਆ ਸੀ, ਜਿੱਦਾਂ ਵੀ ਉਹਨਾਂ ਨੇ ਕਿਹਾ ਮੈਂ ਉਸੇ ਤਰ੍ਹਾਂ ਹੀ ਕੀਤਾ। ਤਾਂ ਜੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੋਵੇ ਡਾਕਟਰ ਜੀ ਕੋਲ ਦਵਾਈ ਲੈਣੀ ਚਾਹੀਦੀ ਹੈ, ਔਰ ਜਿਸ ਤਰ੍ਹਾਂ ਵੀ ਆਪਾਂ ਨੂੰ ਕਹਿੰਦੇ ਨੇ ਉਸੇ ਤਰ੍ਹਾਂ ਹੀ ਕਰਨਾ ਚਾਹੀਦਾ। ਅਖੀਰ ਵਿੱਚ ਮੈਂ ਡਾਕਟਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਪਹਿਲਾਂ ਨਾਲੋਂ ਮੈਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ। ਭੈਣ ਜੀ ਕਿੰਨੀ ਦੇਰ ਖਾਧੀ ਦਵਾ ਤੁਸੀਂ ਆਪਣੀ? ਹਾਂਜੀ ਮੈਂ 4 ਮਹੀਨੇ ਖਾਧੀ, ਪਰ ਮੈਨੂੰ ਅੱਜ ਕੋਈ 1 ਮਹੀਨੇ ਦੀ ਹੋਰ ਵੀ ਮਿਲੀ ਹੈ ਦਵਾਈ, ਅੱਜ ਹੀ ਮਿਲੀ ਹੈ। ਹਾਂ ਤੇ ਮੈਨੂੰ ਬਹੁਤ ਜ਼ਿਆਦਾ ਫਰਕ ਹੈ, ਲਾਈਫ ਵਿੱਚ ਬਹੁਤ ਫਰਕ ਆ ਗਿਆ। ਬਹੁਤ ਅੱਛੀ ਗੱਲ ਹੈ, ਬਹੁਤ ਚੰਗੀ ਗੱਲ ਹੈ। ਮੈਂ ਵੀ ਤਾਂ ਹੀ ਹਮੇਸ਼ਾ ਕਹਿ ਰਿਹਾ ਹੁੰਦਾ, ਮੈਂ ਅੱਜ ਵੀ ਬੜੇ ਬਾਰ-ਬਾਰ ਕਿਹਾ ਕਿ ਪ੍ਰੋਗਰਾਮ ਦੇਖਿਆ, ਬਿਮਾਰੀ ਨਹੀਂ ਵੀ ਹੈਗੀ ਨਾ ਦੇਖਿਆ ਕਰੋ, ਕੁਝ ਨੌਲੇਜ ਮਿਲਦੀ ਹੈ। ਹਾਂਜੀ ਥੈਂਕ ਯੂ ਜੀ, ਤੁਹਾਡਾ ਬਹੁਤ ਕਾਲ ਕਰਨ ਦਾ ਬਹੁਤ ਅੱਛਾ ਲੱਗਿਆ। ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਸਾਡੇ ਸ਼ੋਅ ਨੂੰ। ਬਾਕੀ ਤੰਦਰੁਸਤ ਰਹੋ। ਇਹ ਸ਼ੋਅ ਹੀ ਇੱਦਾਂ ਦਾ ਹੈਗਾ ਤੇ ਕਾਲ ਕਰਿਆ ਕਰੋ ਹਮੇਸ਼ਾ। ਕਿਸੇ ਵੀ ਤਰ੍ਹਾਂ ਦੀ ਬਿਮਾਰੀ ਤੁਹਾਨੂੰ ਹੈ ਨਹੀਂ ਹੈ, ਕੋਈ ਸਵਾਲ ਪੁੱਛਣਾ ਬੱਚੇ ਲਈ ਜਾਂ ਆਦਮੀ ਲਈ, ਕਿਸੇ ਵੀ ਤਰ੍ਹਾਂ ਦੀ, ਕਿਉਂਕਿ ਇੱਕ ਚੀਜ਼ ਹੈਗੀ ਹੈ, ਤੁਸੀਂ ਇਹ ਕਮਾਣੀ ਨਹੀਂ ਪੈਂਦੀ, ਇਹ ਰੱਬ ਉੱਦਾਂ ਹੀ ਤੁਹਾਨੂੰ ਦੇ ਦਿੰਦਾ ਹੈ। ਅਸੀਂ ਫਿਰ ਰੱਬ ਨੂੰ ਬਲੇਮ ਕਰਤਾ, ਹੈ ਤਾਂ ਕਸੂਰ ਆਪਣਾ ਹੀ ਹੁੰਦਾ ਨਾ, ਆਪਣਾ ਹੀ ਆਪਣਾ। ਹਾਂਜੀ ਹੈ ਅਸੀਂ ਦੇਖਿਆ ਤਾਂ ਉਹ ਨਿਕਲ ਜਾਂਦਾ, ਨੈਚੁਰਲੀ ਨਿਕਲ ਜਾਂਦਾ ਹੈ ਜੀ ਮੈਂ ਤਾਂ ਕੁਝ ਕੀਤਾ ਨਹੀਂ, ਰੱਬ ਨੇ ਮੈਨੂੰ ਇਹ ਬਿਮਾਰੀ ਲਾਤੀ ਹੈ। ਲੇਕਿਨ ਜੋ ਖਾਣਾ ਪੀਣਾ ਉਹ ਚੀਜ਼ ਸੋਚਦੇ ਨਹੀਂ ਕਿ ਮੈਂ ਗਲਤ ਖਾਣਾ ਹੈ, ਗਲਤ ਪੀਣਾ ਪਿਆ, ਮੇਰਾ ਸੌਣ ਦਾ ਤਰੀਕਾ, ਮੇਰਾ ਲਾਈਫ ਸਟਾਈਲ ਬੜਾ ਨਿਗਲੈਕਟ ਕੀਤਾ ਹੋਇਆ ਹੈ। ਹਾਂਜੀ ਹਾਂਜੀ, ਪਹਿਲਾਂ ਬਹੁਤ ਬਹੁਤ ਧੰਨਵਾਦ ਥੈਂਕ ਯੂ ਭੈਣ ਜੀ ਤੁਹਾਡੇ ਕਾਲ ਕਰਨ ਦਾ। ਤੇ ਤੁਹਾਨੂੰ ਪਤਾ ਲੱਗਿਆ ਕੌਣ ਨੇ? ਹਾਂਜੀ ਮੈਂ ਸਮਝ ਗਿਆ ਸਵਾਲ ਤੇ ਇਹਨਾਂ ਨੇ ਇੱਦਾਂ ਵੀ ਦਵਾਈ ਲਗਾਤਾਰ ਖਾਧੀ ਆ ਤੇ ਇਹਨਾਂ ਨੂੰ ਰਿਜ਼ਲਟ ਆਇਆ। ਹਾਂਜੀ ਤੇ ਕਈ ਲੋਕੀ ਅਸੀਂ ਦੇਖੀ ਦੇ ਇੱਕੋ ਵਾਰੀ ਦਵਾਈ ਲੈਂਦੇ ਆ ਤੇ ਫਿਰ ਛੱਡ ਦਿੰਦੇ ਆ, ਤੇ ਜ਼ਰੂਰੀ ਨਹੀਂ ਹੈਗਾ ਵੀ ਇੱਕੋ ਵਾਰੀ ਪਹਿਲੀ ਦਵਾਈ ਨਾਲ ਤੁਸੀਂ ਠੀਕ ਹੋ ਜਾਓਗੇ। ਹਾਂਜੀ ਤੇ ਕਈ ਵਾਰੀ ਟਾਈਮ ਲੱਗ ਜਾਂਦਾ ਤੇ ਅਸੀਂ ਇੰਨੇ ਕਹਿ ਨਹੀਂ ਸਕਦੇ ਹੈ ਕਿ ਤੁਹਾਨੂੰ ਹਰ ਵੇਲੇ ਰਿਜ਼ਲਟ ਪਹਿਲੀ ਦਵਾਈ ਨਾਲ ਹੀ ਮਿਲ ਜਾਏਗਾ। ਹਾਂਜੀ ਸੋ ਹੌਲੀ ਹੌਲੀ ਕਈ ਵਾਰੀ ਇਲਾਜ ਕਰਨਾ ਪੈਂਦਾ ਹੈ ਤੇ ਇੱਦਾਂ ਵੀ ਇੱਕ ਵਾਰੀ ਦਵਾਈ ਲੈ ਕੇ ਜੇ ਤੁਸੀਂ ਛੱਡ ਦਿੰਦੇ ਫਿਰ ਤੁਸੀਂ ਵੀ ਆਪਣਾ ਟਾਈਮ ਵੇਸਟ ਕਰਦੇ, ਨਾਲ ਪੈਸੇ ਵੇਸਟ ਕਰਦੇ ਆ। ਹਾਂਜੀ ਤੇ ਤੁਹਾਨੂੰ ਕੋਈ ਫਾਇਦਾ ਹੁੰਦਾ ਨਹੀਂਗਾ। ਸੋ ਇਹ ਇੱਦਾਂ ਦਾ ਵੀ ਜਿਹੜੀਆਂ ਲੰਮੀਆਂ ਬਿਮਾਰੀਆਂ ਹੋ ਜਾਂਦੀਆਂ ਇਹਨਾਂ ਦਾ ਕੰਟੀਨਿਊਸਲੀ ਦਵਾਈ ਖਾਣੀ ਪੈਂਦੀ ਆ ਤਾਂ ਫਿਰ ਫਰਕ ਪੈ ਜਾਂਦਾ ਹੈ। ਹਾਂਜੀ ਸੋ ਇਹਨਾਂ ਭੈਣ ਜੀ ਹੁਣ ਬਹੁਤ ਬਹੁਤ ਧੰਨਵਾਦ, ਇੰਨੀ ਕੰਟੀਨਿਊਸਲੀ ਦਵਾਈ ਖਾਧੀ ਆ ਤੇ ਇਹਨਾਂ ਨੂੰ ਬਹੁਤ ਹੀ ਫਰਕ ਪੈ ਗਿਆ। ਹਾਂਜੀ ਤੇ ਬਾਕੀ ਆਪਾਂ ਲਾਈਫ ਸਟਾਈਲ ਜਿਹੜਾ ਜਿੱਦਾਂ ਤੁਸੀਂ ਕਹਿੰਦੇ ਵੀ ਲਾਈਫ ਸਟਾਈਲ ਤਾਂ ਸਾਡੀ ਆਪਣੀ ਜ਼ਿੰਮੇਵਾਰੀ ਆ। ਬਿਲਕੁਲ ਹਾਂਜੀ ਸੋ ਆਪਣੀ ਡਾਇਟ ਸਹੀ ਰੱਖਣੀ, ਐਕਸਰਸਾਈਜ਼ ਕਰਨੀ, ਸਭ ਕੁਛ ਜਿੱਦਾਂ ਵੀ ਆਪਾਂ ਰਹਿਣਾ ਆ ਉਹ ਸਾਡੀ ਆਪਣੀ ਜ਼ਿੰਮੇਵਾਰੀ ਆ, ਇਹ ਰੱਬ ਦੀ ਜ਼ਿੰਮੇਵਾਰੀ ਨਹੀਂ ਹੈਗੀ। ਹਾਂਜੀ ਸੋ ਬਹੁਤ ਜ਼ਿਆਦਾ ਬਿਮਾਰੀਆਂ ਤਾਂ ਲਾਈਫ ਸਟਾਈਲ ਆਪਾਂ ਤਾਂ ਫਟਾਫਟ ਬਹਾਨਾ ਲੱਭੀ ਜਾਂ ਕਿਸੇ ਦਾ ਨਾਮ ਲਾਈਏ ਕਿ ਮੈਨੂੰ ਦੇਖ ਲਓ ਜੀ ਮੈਨੂੰ ਕੀ ਪਤਾ ਕੋਈ ਚੰਗੇ ਕੰਮ ਕੀਤੇ ਰੱਬ ਨੇ ਬਿਮਾਰੀ ਦੇ ਦਿੱਤੀ ਮੈਨੂੰ। ਹਾਂ ਦੱਸ ਰਾਈਟ। ਚਲੋ ਕਈ ਵਾਰੀ ਹੁੰਦਾ ਵੀ ਹੈ, ਕਰਮਾਂ 'ਚ ਚੱਕਰ ਵੀ ਹੁੰਦਾ ਕਈ ਵਾਰੀ ਪਈ। ਹਾਂਜੀ ਕੋਈ ਨਾ ਕੋਈ ਅਚਾਨਕ ਬਿਮਾਰੀ ਵੀ ਲੱਗ ਸਕਦੀ ਹੈ, ਉਹਦਾ ਕੋਈ ਕਰਮ ਦਾ ਚੱਕਰ ਹੁੰਦਾ ਹੈ ਲੈਣ ਦੇਣ ਦੇ। ਹਾਂ ਦੈਟਸ ਰਾਈਟ, ਯੂ ਡੋਂਟ ਨੋ। ਹਾਂਜੀ ਪਿਛਲੇ ਜਨਮਾਂ ਦਾ ਕੋਈ ਹਿਸਾਬ ਕਿਤਾਬ ਵੀ ਹੁੰਦਾ ਕਈ ਵਾਰੀ ਤੇ ਉਹ ਵੀ ਹੋ ਜਾਂਦਾ ਹੈ। ਸੋ ਕੀ ਕਹਿ ਸਕਦੇ ਇਹ ਅਸੀਂ ਲੋਕ ਆ ਜਿਹੜੇ ਪਿਛਲੇ ਜਨਮ ਦਾ ਹਿਸਾਬ ਕਿਤਾਬ ਦੇਖਦੇ ਆ, ਗੋਰੇ ਤਾਂ ਮੰਨਦੇ ਨੇ ਜਿੱਦਾਂ ਦੇ ਵਿੱਚ ਹੈ, ਇਸੇ ਕਰਕੇ ਖੁਸ਼ ਰਹਿੰਦੇ ਨੇ, ਤੰਦਰੁਸਤ ਰਹਿੰਦੇ ਨੇ, ਚਿੱਟੇ ਰੰਗ ਦੇ, ਲਾਲ ਰਹਿੰਦੇ ਨੇ, ਖਾਂਦੇ ਪੀਂਦੇ ਆਪਣਾ। ਹਾਂਜੀ ਉਹਨਾਂ ਨੂੰ ਕੋਈ ਪਰਵਾਹ ਨਹੀਂ। ਡਾਕਟਰ ਸਾਹਿਬ ਮੈਨੂੰ ਇਹ ਜਿਹੜੀ ਹੁਣ ਆਪਾਂ ਵਾਪਸ ਕਫ ਦੀ ਗੱਲ ਕਰੀਏ ਕਿਉਂਕਿ ਬੜੀ ਕਾਮਨ ਚੀਜ਼ ਹੈਗੀ ਹੈ ਡਾਕਟਰ ਸਾਹਿਬ, ਜੇ ਤੁਹਾਨੂੰ ਬਹੁਤ ਕਫ ਦੀ ਸ਼ਿਕਾਇਤ ਰਵੇ, ਯੂ ਆਰ ਨਾਟ ਅਸਥਮੈਟਿਕ, ਤੁਸੀਂ ਉਹਦਾ ਅਸਥਮੈਟਿਕ ਹੋ ਸਕਦੇ ਹੋ? ਹਾਂਜੀ ਹਾਂਜੀ ਇਟ ਕੁਡ ਬੀ ਪੇ ਮਾਈਲਡ ਅਸਥਮਾ ਹੈਗਾ ਆ ਤੁਹਾਨੂੰ। ਅੱਛਾ ਉਹ ਸ਼ੁਰੂ ਉਹਦੇ ਕਰਕੇ ਹੋਈ ਹੈ? ਹਾਂ ਦੈਟਸ ਰਾਈਟ। ਉਹ ਟਿਊਬਸ ਜਿਹਨਾਂ ਥੋੜ੍ਹੀ ਜਿਹੀਆਂ ਨੈਰੋ ਹੋ ਜਾਂਦੀਆਂ ਹਨ ਤੇ ਕੌਫ ਆਉਣੀ ਸ਼ੁਰੂ ਹੋ ਜਾਂਦੀ ਹੈ ਕਿਉਂਕਿ ਪੂਰਾ ਸਾਹ ਨਹੀਂ ਆਉਂਦਾ ਹੈਗਾ ਤੇ ਇੱਕ ਨਿਸ਼ਾਨੀ ਆ ਇਹ। ਹਾਂਜੀ ਤੇ ਅਸਥਮਾ ਦੀ ਤੇ ਪਰ ਜ਼ਿਆਦਾ ਹੁੰਦੀ ਹੈ ਐਲਰਜਿਕ ਅਸਥਮਾ ਦੀ। ਕਿਸੇ ਨਾ ਕਿਸੇ ਚੀਜ਼ ਤੋਂ ਤੁਸੀਂ ਜਿਹੜਾ ਸਾਹ ਲੈਂਦੇ ਹਨ ਕੋਈ ਨਾ ਕੋਈ ਚੀਜ਼ ਉਹ 'ਚ ਤੁਸੀਂ ਐਲਰਜਿਕ ਹੋ ਤੋਂ, ਜਿੱਦਾਂ ਹਾਊਸ ਡਸਟ ਹੋਇਆ ਨਾ, ਹਾਊਸ ਡਸਟ ਮਾਈਟ ਉਹਨੂੰ ਕਹਿੰਦੇ ਆ, ਬਹੁਤ ਬਰੀਕ ਇੱਕ ਜੀਵ ਆ ਹਾਊਸ ਡਸਟ ਵਿੱਚ ਰਹਿੰਦਾ ਹੈ। ਹਾਂਜੀ ਹਾਊਸ ਡਸਟ ਮਾਈਟ, ਉਹ ਤੋਂ ਐਲਰਜੀ ਹੋ ਜਾਂਦੀ ਆ। ਜਾਂ ਤੁਸੀਂ ਆ ਜਿਹੜੇ ਪਿਲੋਸ ਹੁੰਦੇ ਉਹਦੇ ਵਿੱਚ ਫੰਗ ਨਹੀਂ ਪਾਏ ਹੁੰਦੇ, ਹਾਂਜੀ ਤੁਸੀਂ ਫੈਦਰਸ ਤੋਂ ਐਲਰਜਿਕ ਹੋ ਜਾਂਦੇ ਆ। ਇੱਦਾਂ ਦੀ ਕੋਈ ਨਾ ਕੋਈ ਚੀਜ਼ ਹੋ ਸਕਦੀ ਆ। ਜਾਂ ਪੈਟਸ ਤੁਸੀਂ ਕੋਈ ਰੱਖੇ ਆ ਉਹਨਾਂ ਤੋਂ ਤੁਸੀਂ ਐਲਰਜਿਕ ਹੋ ਜਾਂਦੇ ਆ ਤੇ ਉਹ ਫਿਰ ਸਾਹ ਥੋੜ੍ਹਾ ਜਿਹਾ ਘੁੱਟ ਹੋਣ ਲੱਗ ਪੈਂਦਾ, ਫਿਰ ਕਾਫ ਸ਼ੁਰੂ ਹੋ ਜਾਂਦੀ। ਕਾਰਪੇਟ ਵਗੈਰਾ ਤੋਂ ਵੀ ਹੋ ਜਾਂਦੀ, ਕਾਰਪੇਟ ਤੋਂ ਵੀ, ਕਾਰਪੇਟ ਫਾਈਬਰਸ ਤੋਂ ਵੀ ਕਈ ਨੂੰ ਹੋ ਜਾਂਦਾ ਹੈ। ਹਾਂਜੀ ਕਈ ਇਹਨਾਂ ਵਿੱਚ ਕਈ ਕੈਮੀਕਲਸ ਵੀ ਪਾਏ ਹੁੰਦੇ ਆ ਕਾਰਪੇਟਸ ਵਿੱਚ। ਹਾਂਜੀ ਤੇ ਉਹ ਤੁਸੀਂ ਕੈਮੀਕਲਸ ਤੋਂ ਵੀ ਐਲਰਜਿਕ ਹੋ ਸਕਦੇ ਆ। ਡਾਕਟਰ ਜਿਹੜੀ ਕਫ ਹੈਗੀ ਹੈ, ਇਨਫੈਕਸ਼ਨਸ ਹੈਗੀ ਹੈ ਬੰਦੇ ਨੂੰ ਇੱਕ ਦੂਜੇ ਨੂੰ ਲੱਗ ਸਕਦੀ? ਨਹੀਂ ਇੱਕ ਦੂਜੇ ਨੂੰ ਨਹੀਂ ਲੱਗਦੀ ਅਨਲੈਸ ਉਹ ਵਾਇਰਸ ਜਾਂ ਬੈਕਟੀਰੀਅਲ ਹੈਗੀ ਆ। ਹਾਂਜੀ ਤੇ ਜੇ ਐਲਰਜਿਕ ਕਫ ਆ ਉਹ ਤੋਂ ਇੱਕ ਦੂਜੇ ਨੂੰ ਨਹੀਂ ਹੋ ਸਕਦੀ, ਉਹ ਨਹੀਂ ਲੱਗ ਸਕਦੀ। ਪਰ ਜੇ ਤੁਹਾਨੂੰ ਕੋਈ ਇਨਫੈਕਸ਼ਨ ਹੋਏ ਆ ਬੈਕਟੀਰੀਆ ਦਾ ਜਾਂ ਵਾਇਰਸ ਦਾ, ਉਹ ਤੁਸੀਂ ਜਦੋਂ ਖੰਘਦੇ ਆ ਫਿਰ ਥੋੜ੍ਹਾ ਜਿਹਾ ਲਾਭ ਮੂੰਹ ਚੋਂ ਨਿਕਲਦਾ ਆ
ਤੇ ਉਹ ਕੋਈ ਸਾਹ ਲੈ ਲੈਂਦਾ ਹੈ ਜਿੱਦਾਂ ਕਰੋਨਾ ਦਾ ਹੋ ਰਿਹਾ, ਉਹ ਤਾਂ ਹਾਈਲੀ ਇਨਫੈਕਸ਼ਨ ਉਹ ਹਾਈਲੀ ਇਨਫੈਕਸ਼ੀਅਸ ਆ। ਇਦਾਂ ਇਨਫੈਕਸ਼ਨ ਇੱਕ ਦੂਜੇ ਨਾਲ ਹੋ ਸਕਦਾ, ਪਰ ਉੱਦਾਂ ਨਹੀਂ। ਹਾਂਜੀ, ਜਿੱਦਾਂ ਟੀਵੀ ਹੋਵੇ ਆ ਨਾ, ਕਿਸੇ ਨੂੰ ਟੀਵੀ ਦਾ ਖੰਘ ਹੋਵੇ ਤੇ ਉਹ ਖੰਘ ਨਾਲ ਉਹ ਸਲਾਈਵਾ ਦੇ ਨਾਲ ਉਹ ਦੂਸਰੇ ਨੂੰ ਹੋ ਸਕਦੀ ਟੀਵੀ। ਹਾਂਜੀ, ਸੋ ਇਦਾਂ ਦੇ ਕੇਸਿਸ ਵਿੱਚ ਤੁਹਾਨੂੰ ਕੇਅਰਫੁਲ ਹੋਣਾ ਪੈਂਦਾ ਹੈ। ਡਾਕਟਰ ਜੀ ਨੇ ਬਿਗਨਿੰਗ ਹੋਵੇ ਕਬ ਥੋੜੀ ਬਹੁਤੀ ਸ਼ਿਕਾਇਤ ਰਹਿੰਦੀ ਹੋਵੇ ਜੀਪੀ ਨਾਲ ਜਾਣ ਨਾਲੋਂ ਜਾਂ ਕਿਤੇ ਵੀ ਕੁਝ ਕਰਨ ਨਾਲੋਂ, ਉਹ ਆਪ ਪਹਿਲਾਂ ਕੀ ਕਰ ਸਕਦਾ ਬੰਦਾ ਟੂ ਮੇਕ ਸ਼ੋਰ ਕਿ ਉਹਦਾ ਸਿਸਟਮ ਠੀਕ ਰਹਿੰਦਾ? ਹਾਂਜੀ, ਸੋ ਜੇ ਤੁਹਾਨੂੰ ਮਾੜੀ ਮੋਟੀ ਕਾਫ ਹੁੰਦੀ ਹੈ, ਤੁਸੀਂ ਹਨੀ ਐਂਡ ਲੈਮਨ ਲੈ ਸਕਦੇ ਹੋ। ਹਨੀ ਐਂਡ ਲੈਮਨ, ਹਾਂਜੀ, ਹਨੀ ਐਂਡ ਲੈਮਨ ਦੈਟਸ ਗੁੱਡ ਫॉर ਇਟ। ਤੇ ਜੇ ਤੁਹਾਨੂੰ ਰੇਸ਼ਾ ਰੁਕੀ ਆ ਤਾਂ ਤੁਸੀਂ ਸਟੀਮ ਲੈ ਸਕਦੇ ਹੋ। ਹਾਂਜੀ, ਸੋ ਸਟੀਮ ਪਾਣੀ ਗਰਮ ਕਰਕੇ ਤੇ ਟਾਵਲ ਸਿਰ ਦੇ ਉੱਤੇ ਰੱਖ ਕੇ ਉਹ ਥੋੜੀ ਸਟੀਮ ਇਨਹੇਲ ਕਰਨੀ, ਉਹਦੇ ਨਾਲ ਰੇਸ਼ਾ ਜਿਹੜੀ ਆ ਉਹ ਪਤਲੀ ਹੋ ਜਾਂਦੀ ਆ। ਹਾਂਜੀ, ਜੇ ਸਟੀਮ ਨਹੀਂ ਲੈਣੀ ਹੈਗੀ ਤਾਂ ਤੁਸੀਂ ਸੌਂਫ ਕਾੜ ਕੇ ਪੀ ਲਓ। ਹਾਂਜੀ, ਸੌਂਫ ਕਾੜਨੇ ਦੇ ਨਾਲ ਵੀ ਉਹ ਰੇਸ਼ਾ ਪਤਲੀ ਹੋ ਜਾਂਦੀ ਹੈ। ਤੇ ਫਿਰ ਆਪਣੇ ਆਮ ਦੁਕਾਨਾਂ ਵਿੱਚੋਂ ਬਿਨਕਸ਼ੇ ਮਿਲਦੇ ਆ। ਹਾਂਜੀ, ਉਹ ਥੋੜ੍ਹੇ ਜਿਹੇ ਹਰਬਸ ਬਣਾਏ ਹੁੰਦੇ, ਮਿਕਸ ਕੀਤੇ ਉਹ ਤੁਸੀਂ ਪਾਣੀ ਵਿੱਚ ਵਾੜ ਲਓ ਤੇ ਉਹ ਬਿਨਕਸ਼ਾ ਪੀ ਲਓ ਤੇ ਉਹਦਾ ਵੀ ਕਾਫੀ ਫਾਇਦਾ ਹੋ ਜਾਂਦਾ ਹੈ। ਪਰ ਅਗੇਨ ਹਰ ਚੀਜ਼ ਜਦੋਂ ਅਸੀਂ ਬੇਸ਼ੱਕ ਕਹਿੰਦੇ ਹੁੰਦੇ ਹੋ ਜੋ ਵੀ ਗੱਲਾਂ ਕਰਦੇ ਹੋ ਤੁਸੀਂ ਐਕਸੈਸਿਵ ਕਰਨਾ ਸ਼ੁਰੂ ਕਰ ਦਿਓ ਵੀ ਤਾਂ ਨੁਕਸਾਨ ਕਰੇਗੀ ਨਾ ਫਿਰ ਉਹ। ਹਾਂਜੀ ਕੁਝ ਜ਼ਿਆਦਾ ਮੈਂ ਇੱਕ ਦੋ ਦਫਾ ਜੇ ਦਿਨ 'ਚ ਕੁਝ ਕਰਨਾ ਤੁਸੀਂ ਕੋ ਮੈਂ ਤਾਂ 2-2 ਘੰਟੇ ਬਾਅਦ ਕਰੀ ਜਾਵਾਂ, ਹਾਂਜੀ ਉਹ ਤਾਂ ਨੁਕਸਾਨ ਹੀ ਪਹੁੰਚਾਏਗੀ ਫਿਰ। ਹਾਂਜੀ, ਕੋਈ ਵੀ ਚੀਜ਼ ਹੈ ਤੁਸੀਂ ਜ਼ਿਆਦਾ ਇਸਤੇਮਾਲ ਕਰੋ। ਕੱਲ ਨੂੰ ਕਹਿ ਦੇਣਗੇ ਡਾਕਟਰ ਰਾਜ ਨੇ ਕਿਹਾ ਸੀਗਾ ਤੁਸੀਂ ਏਦਾਂ ਕਰੋ, ਮੇਰਾ ਨਾਮ ਲਾਓ। ਮੇਰਾ ਨਾਮ ਨਹੀਂ, ਤਾਂ ਹੀ ਤਾਂ ਮੈਂ ਕਲੀਅਰ ਕਰਦਾ। ਨਹੀਂ, ਫਾਇਦਾ ਜ਼ਰੂਰ ਹੈਗਾ, ਲੇਕਿਨ ਹਰ ਚੀਜ਼ ਦੀ ਲਿਮਿਟ ਹੁੰਦੀ ਹੈ ਕਿ ਤੁਸੀਂ ਕਿੰਨੀ ਦਫਾ ਲੈ ਸਕਦੇ ਹੋ। ਆਪਾਂ ਉਹਦੀ ਗਾਰਲਿਕ ਜਿੰਜਰ ਦੀ ਗੱਲ ਕਰਦੇ ਸੀ ਲੋਕਡਾਊਨ ਦੇ ਵਿੱਚ, ਲੋਕਾਂ ਨੂੰ ਕਿੰਨਾ ਨੁਕਸਾਨ ਪਹੁੰਚਾਇਆ ਉਹ ਚੀਜ਼ ਕਿੰਨਾ ਨੇ। ਨੁਕਸਾਨ ਹੋਇਆ ਉਹਨੂੰ। ਹਾਂਜੀ, ਉਹ ਕਿਤੇ ਕਹਿਤਾ ਵੀ YouTube ਤੇ ਵੀ ਤੁਸੀਂ ਲਸਣ ਤਾਂ ਅਦਰਕ ਵਰਤੋ ਨਾ ਕਰੋਨਾ ਲਈ, ਤਾਂ ਲੋਕੀ ਉਹ ਪੀ ਗਏ, ਖਾਈ ਗਏ ਤੇ ਉਹਨਾਂ ਨੂੰ ਗਰਮੀ ਪੈ ਗਈ ਬੋਡੀ ਵਿੱਚ। ਹਾਂਜੀ, ਬੱਚੇ ਲੋਕਾਂ ਨੇ ਖਾਣਾ ਤਾਂ ਖਾਣਾ, ਲੋਕੀ ਨਾ ਤਕਰੀਬਨ ਵੱਡੀਆਂ ਡਲੀਆਂ ਨਾ ਆਪਣੇ ਸਬਜ਼ੀ 'ਚ ਤੇ ਦਾਲਾਂ ਦੂਲਾਂ 'ਚ ਵੀ ਪਾਉਣ ਲੱਗ ਗਏ। ਹਾਂਜੀ, ਦੈਟਸ ਰਾਈਟ। ਗਰਮੀ ਹੋ ਗਈ, ਫਿਰ ਉਹਨਾਂ ਨੂੰ ਹੀਟ ਬੋਡੀ 'ਚ ਪੈਦਾ ਜ਼ਿਆਦਾ ਹੋ ਗਈ ਤੇ ਕਿਸੇ ਦੇ ਸਟਮਕ ਪ੍ਰੋਬਲਮ ਹੋ ਗਿਆ, ਕਿਸੇ ਦਾ ਦਿਲ ਜ਼ਿਆਦਾ ਧੜਕਣ ਲੱਗ ਪਿਆ, ਕਿਸੇ ਦਾ ਬਲੱਡ ਪ੍ਰੈਸ਼ਰ ਅਪ ਹੋ ਗਿਆ। ਸੋ ਇਦਾਂ ਦੀ ਪ੍ਰੋਬਲਮ ਜ਼ਿਆਦਾ ਬਣਨ ਦੇ ਨਾਲ ਹੋ ਗਿਆ। ਡਾਕਟਰ ਸਾਹਿਬ ਟਾਈਮ ਬੜੀ ਫਾਸਟ ਜਾ ਰਿਹਾ, ਪਲੀਜ਼, ਬਹੁਤ ਅੱਛਾ ਲੱਗਦਾ ਹੈ। ਮੈਂ ਹਮੇਸ਼ਾ ਕਹਿੰਦਾ ਹੁੰਦਾ ਪਲੀਜ਼ ਪ੍ਰੋਗਰਾਮ ਦੇਖਿਆ ਕਰੋ, ਬੜਾ ਇੰਟਰਸਟਿੰਗ, ਬੜਾ ਐਜੂਕੇਸ਼ਨਲ, ਬੜਾ ਕੁਝ ਸਿੱਖਣ ਨੂੰ ਮਿਲਦਾ। ਬਾਕੀ ਜਿਹੜੇ ਤੁਸੀਂ ਫੀਡਬੈਕ ਸਵਾਲ ਪੁੱਛਦੇ ਹੋ ਜਾਂ ਜਿਨ੍ਹਾਂ ਦੇ ਭੈਣ ਜੀ ਦਾ ਕਾਲ ਆਇਆ ਸੀ ਉਹਨਾਂ ਦਾ ਆਪਣਾ ਤੰਦਰੁਸਤ ਹੋਏ ਨੇ ਉਹ, ਯੂ ਨੋ ਇਟ ਫੀਲ ਸੋ ਨਾਈਸ ਕਿ ਜਿਹੜਾ ਸ਼ੋਅ ਦੇਖ ਕੇ ਉਹਨਾਂ ਨੇ ਕਾਲ ਚੈਨਲ 'ਤੇ ਸ਼ੋਅ ਦੇਖ ਕੇ ਡਾਕਟਰ ਜੀ ਨਾਲ ਕੰਸਲਟੇਸ਼ਨ ਕੀਤੀ, ਉਹਨਾਂ ਦਾ ਇਲਾਜ ਫਰਕ ਪੈ ਗਿਆ। ਇਸੇ ਤਰ੍ਹਾਂ ਵਰਡ ਟੂ ਮਾਊਥ ਤੁਸੀਂ ਇੱਕ ਦੂਜੇ ਨੂੰ ਦੱਸਦੇ ਹੋ। ਦਾ ਮੋਸਟ ਵਾਚ ਸ਼ੋਅ ਅਕਾਲ ਚੈਨਲ ਦੇ ਉੱਪਰ, ਅਕਾਲ ਚੈਨਲ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕੁਛ ਇੱਦਾਂ ਦੇ ਕੰਮ ਕਰੇ ਤੁਹਾਡਾ ਭਲਾ ਹੋਵੇ। ਨੈਕਸਟ ਵੀਕ ਸੇਮ ਟਾਈਮ ਫਿਰ ਤੁਹਾਡਾ ਮੁਲਾਕਾਤ ਹੋਏਗੀ। ਫਤਿਹ ਬੁਲਾਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। बोले